ओ चल ये काम भी निपड़िया, लग दे हाथ सारे काम करने जरूरी ने। ले हो गया तेरी रोटी दा, तां रब ने भी ना एक गल दी घाट ही छड़ती, कितने दुध देने वाला सिस्टम तां लाता, आप ही हरा खाने वाला सिस्टम भी लग जाता ना थोड़े, तां साला निजारी ही आ जाता। भला ऐ दस सुख के दिता दी मैनू भी, नाले तैयार व्यार हो के पहला तेन कख पावा, आप ही सियानी बैनी होवे तू आप ही खा लेंदी जाके, कितने तो सुख दे दो, तैयार व्यार हो के भी आ थोड़े गोहे ची जुत्ती खराब करी जानी है। जा परे जी, थोड़ी भी जमा ही हद हुई पी आ। की हो गया होना, ना कोई बंदा देखिया तैयार वैर हो गया डंगरा च फिरदा, अब पहला काम नबेड़ लेने सी थोने, देखा नहीं था बस थोनू देख लिया। बाबे, मैनू ही देखना है, तू मेरी गल सुन ले, तैं तां साग नाल चार नबेड़नी है, ये दुआ च मैनू ऐ दस इनू बेचारी नू कख कौन पाउंदा। ओ इनू पहला पा देना सी थोने। ओए तेरे नाल तो वध चाओ है, मैनू सारे जानदा, नाले बेबे तेरा नहीं इंतजार करदी, मैनू डीकदी है। ओ पता ही आ, ओ मैं कहनी हूं हुण चल भी पो, छोटी होनी पहुंचने वाले होणगे। ओ फिर की हुंदा, चल चल तैयारी तां ओह वी करदी हुणे। पता नहीं के हो जा बंदा है, किन्ना टाइम लाता, कदे भी टाइम सिर तैयार नहीं होएगे। जी आ जाओ हुण, इन्ना भी की चाह होया। सौरे जाना कोई छोटी मोटी गल है, तू ऐ दस पहला कपड़ा मारता। कपड़ा तो मैं चार बार मारता, हाँ दीना तेरा कपड़ा मारिया होया, चल बैठ। कदे कदे ना मैनू ऐ लगदा भी मेरे नालों ज्यादा प्यार तो तुसी गड्डी जी नू करदे आ। ओ बैठ, चंगा पैर झाड़ के बैठ। नाले ना एक गल सुन ले, इहनू गड्डी जी नहीं कहना, इह मेरी राणी सुंदर है, बेइज्जती नहीं करनी। ठीक है जी, साडू भी आ गया हूं मेरा। ओए आ जा हुण, पहले तो अग मचा रखी थी। ओनी है जी, तुसी लेट कराया सारा, हुण चलो, मनु होनी ते ना गड्डी चाणा उन्होंने, अपने तो पहला पहुंच गए होने। सौ लगे तेरे तो ढिड ही दुखी जांदा, भी ओह तेतों पहला पहुंच जाणगे, पहला पहुंच जाणगे, पहला पहुंच जाणगे, निकली तां आपनी भूपणे बणावणा साग नाल रोटी खाई गई उदों तां। हुण गल्ला ना मारी, चलो 2 घंटे जान ते लग जाणगे। लै जान ते लग जाणगे, तेरा बल्ली चेतक जहाज वर्गा देखी हवा नाल जाऊ गल्लां करदा। क्यों मानदी है? तू देखी तो सही, मेरे साले नू ना अज लाऊ काम मैं, जेड़ा कहना थी आमदानी जीजा आमदानी जीजा, टावर देखी फिर तेरे प्राणे दी ऐ देखी है, जदों ना आ जाते ने मैं जाके मारी एंट्री। ਇਹ ਕਿਹੜਾ ਹੈ ਕੋਈ? ਓ ਸਾਡੂਆ ਰੇਤਾ ਪੈ ਗਿਆ ਓਏ। ਆਹੋ ਭਾਈ ਭਵੇਂ ਵੀ ਕਿਉਂ ਨਾ, ਤੇਰੇ ਕੋਲੇ ਕਿਹੜਾ ਸ਼ੀਸ਼ਾ ਹੈ, ਸਾਡੇ ਕੋਲੇ ਤਾਂ ਸ਼ੀਸ਼ਾ ਹੈ। ਇਹ ਚੀਜ਼ ਦੇ ਰਾਣੀ ਸੁੰਦਰਾਂ ਦੇ ਫਾਇਦੇ ਬਹੁਤ ਨੇ। ਇਹ ਤਾਂ ਸਾਡੂ ਨਹੀਂ ਨੇ, ਐ ਕਰ ਇਹਨਾਂ ਨਾਲ ਹੀ ਬਹਿ ਜਾ ਤੂੰ, ਆਉਣਾ। ਠੀਕ ਹੈ ਜੀ, ਬੈਗ ਤੁਸੀਂ ਲੈ ਆਇਓ। ਹਾਂ ਹਾਂ ਬੈਗ। ओ चल कोई नहीं, आ जा आ जा, इतनी आ जा, अगले ले पे गड्डी है। ले तू ऐ मुंगा तो कर लिया कुछ नहीं जी। ओ ले बह जा गड्डी दे मुल दे बराबर दी है, बह जा। आपा ही नहीं पता उन्हें ना पहला भाग जी, देखी शॉर्टकट चलांगे। ठीक है जी, रुक जांदे ना जी, मेला ते जीती दी ने अपने नाल बैठना सी, ਬਿਠਾ ਲੈਂਦੇ ਵਿਚਾਰੀ ਨੂੰ। ਉਹ ਪਤਾ ਲੱਗ ਗਿਆ ਸੀ ਮੈਨੂੰ ਵੀ ਜੀਤੀ ਹੈ, ਓਏ ਓਏ ਮੈਂ ਲਿਬੜੀ ਹੋਈ ਹੈ, ਗੋਹੇ ਨਾਲ ਪੈਰ ਲਿਬੜੇ ਹੋਣਗੇ ਉਹਦੇ, ਆਪਣੀ ਗੱਡੀ ਦੇਖ ਕੇ ਨਹੀਂ ਸਾਫ ਹੈ।
सारी लपेट देनी सी उन्हें। वो नाले आप रोड के चलने वाले बंदे हैं, उन्होंने तो पैसा जी आना गा। तेन कहा तो है आ शॉर्टकट के बिजली का पहला पहुंचा आप देख ली शर्त ला के कहना मैं हरे आई नहीं होने वो कोई ना जी जाके देख रहे आप मन क्या कहा थी ना फिर भी बड़ा प्राणा मैं मार बेबे नु आके बेबे नहीं मैं मर जा नहीं मेरा पुत्ता आ गया ले ओ सत श्री अकाल बेबे पक्का झूठ लू पिया बजा के पुत तू तो हम सारा कर लग जाने चाह पानी तो पी लिया कर खड़ जा पहला चाह पानी पुछते होंगे ने आज पुत मैनू कट तेरा बद मोह हो गया तेन ठीक नहीं सी करती होर पुत बीबी हां पुत छिंदी नहीं आई हले बस आउंदी होणगे ओ भी हुण आ जांदे ने मेरे सहुरिआं तों ना आ सड़क नहीं बनाई जांदी इन्नी टोटा औखा हो जांदा इत्थे गड्डी लिबड़ जांदी है नाले साडू देखदे आ पहुंचे कि ना खोलो गेट ओए प्राणा आ गया टहर तो आ जीजे दी है ले आ गया मैं लगता छोटा जीजा चल टाइम लाता ओ ससरी काल जीजा जी ओए परा हो जा मैं उत्ते चाड़ दूं ठीक है पैरी पूरी आवाज भी हुंदा है कर परिवार सारा कुछ ठीक ठाक वधिया हां जी वधिया रेडी हो गए भाई फिर ता ना ओ दो पैर घट तुरना पर तुरना मड़क दे नाल चलो पुत्त तुसी बैठो कोई ना मैं ले आउनी आ चाह बना के मैं चलती हां तेरे नाल अब बैठ जा भी रह जा अरे पूछ ली क्रीम वाले बिस्कुट आए गए ने ओए जा देख बिस्कुट आए गए ने देख ले जीजे देख क्रीम वाले हुण बदलवी पत्ती जी ना तेजाब जा बन जांदा
हाँ भाई बिस्कुट लेना है? ना जी वही कर रहे। चलो फिर हाँ देखी तो मैं ढेरी करी है सन्नीर लाई पी है पूजिए दी। ते जरूरी तो नहीं तुसी भुजिया ही खाना, आ थोड़ी पसंद वाले क्रीम वाले बिस्किट हैगे ता है। वैसे अज तो जी सिरा ही लग गया। मैं अज जो गड्डी आई सी अपनी जो हारन मारिया ते इत्थे जो आप अंदर आए है ना सारिया के मुंह ही हक्के बक्के रह गए। और रहनगे नहीं ये कड़ा छोटी मोटी चीज है। चल भावे वो वड्डी आ मेरे तो पर टौर तो ज्यादा मेरी बनी आ। कुछ घर वाली की नहीं है ये ता है। वो नाले उन्हों कह दी कपड़ा पा दू गड्डी धुप्पे खड़ी है। कह दूंगी जी। हाँ जान तो प्यारी है मैनू ये तू ना गुस्सा कर दी। ਤੁਸੀਂ ਉਰੇ ਕੀ ਕਰੀ ਜਾਂਦੇ ਹੋ ਖੜੇ? ਉਹ ਮੈਂ ਤਾਂ ਉਹੀ ਸੋਚੀ ਜੇ ਜਾਂਦਾ ਸੀ ਬਸ। ਮੈਂ ਕਹਿੰਦੇ ਸੀ ਨੀਚੇ ਆ ਜਾਂਦੇ ਨਾਲ ਚਾਹ ਪੀ ਲੈਂਦੇ ਨਾਲ ਕੁਝ ਖਾ ਲੈਂਦੇ। ਓਏ ਤੁਸੀਂ ਉਹਨੂੰ ਖਵਾ ਦਿਓ ਬਿਸਕੁਟ, ਮੈਂ ਤਾਂ ਪੁਰਾਣਾ ਹੋ ਗਿਆ ਹੁਣ। ਓਹੋ ਤੁਹਾਡੇ ਨਾਲ ਮੈਂ ਵੀ ਤਾਂ ਪੁਰਾਣੀ ਹੋ ਗਈ। ਕੁਝ ਨਹੀਂ ਲਾ ਤੂੰ ਤਾਂ ਇਸ ਘਰ ਦੀ ਕੁੜੀ ਹੈ ਜੀ। ਤੁਸੀਂ ਵੀ ਨਾ ਹੇਠ ਉੱਤਾ ਕਰਕੇ ਗੱਡੀ ਲੈ ਹੀ ਲੈਂਦੇ, ਅੱਜ ਲੱਸੀ ਹੋ ਗਈ ਦੇਖ ਲਓ ਆਪਣੀ। ਇਹ ਕਾਹਦੀ ਲੱਸੀ ਹੈ? ਇਹ ਲੱਸੀ 'ਚ ਕਾਹਤੋਂ ਗੁਣਲੀ ਤਾਂ ਗੱਲ ਭੁੱਲ ਲੈ। ਇਹ ਤਾਂ ਸਾਧਨ ਚਾਹੀਦਾ ਹੁੰਦਾ ਚਾਹੇ ਕੁਛ ਮਰਜ਼ੀ ਹੋਵੇ, ਨਾਲੇ ਪਹਿਲਾਂ ਤਾਂ ਆਪ ਹੀ ਆਇਆ। ਉਹ ਤਾਂ ਠੀਕ ਹੈ ਜੀ ਪਰ ਮੈਨੂੰ ਨਹੀਂ ਚੰਗਾ ਲੱਗਿਆ। ਤੈਨੂੰ ਗੱਡੀਆਂ ਦਾ ਘੱਟ ਹੈ, ਦੱਸ ਕਿਹੜੀ ਗੱਡੀ ਚਾਹੀਦੀ ਹੈ? ਕੁਛ ਨਹੀਂ ਚਾਹੀਦਾ। ਉਹੀ ਫਿਕਰ ਲਈ ਜਾਣਾ, ਨਾਲੇ ਗੱਡੀ ਕਾਹਦੀ ਲਈ ਹੈ? ਨੀਲੇ ਰੰਗ ਦੀ, ਨੀਲੇ ਰੰਗ ਦੀ ਵੀ ਕੋਈ ਗੱਡੀ ਹੁੰਦੀ ਹੈ ਨਾਲੇ? ਚਲੋ ਬਸ ਕਰੋ, ਜੋੜਾ ਨੂੰ ਸੁਣ ਕੇ ਨਾ ਬੋਰ ਪੈਣ ਗਏ। ਆਹੋ ਚਲ ਅੱਛਾ ਮੇਰੇ ਵਾਸਤੇ ਲਈ ਦੀ। ਹੋਰ ਕਿਹਦੇ ਵਾਸਤੇ ਲਿਆਣੀ? ਤੁਹਾਡੇ ਵਾਸਤੇ ਲਈ ਸੀ ਜੀ। ਮੈਂ ਕਹਿੰਦੀ ਹਾਂ ਆ ਜਾਓ ਥੱਲੇ। ਉਹ ਕੋਈ ਨਹੀਂ ਇੱਥੇ ਮੈਂ ਹਰਿਆਲੀ ਜਗੜਿਆ, ਖੇਤਾਂ ਵਾਲੇ ਜਣੇ ਹੋਰ ਆ, ਖੇਤ ਹੀ ਦੇਖਦੇ ਆ ਬਸ। ਜਾ ਜਾ ਤੂੰ। ਚੰਗਾ ਮੈਂ ਜਾਣੀ ਆ। ਆ ਜਾ ਤੁਸੀਂ। ਆਹ ਫੀਲ ਤਾਂ ਕਰ ਗਈ ਇਹ, ਫੀਲ ਹੋਵੇ ਵੀ ਕਿਉਂ ਨਾ, ਕਿਉਂਕਿ ਟੱਕਰ ਇਕੱਲੇ ਸਾਡੂਆਂ ਦੀ ਨਹੀਂ ਭੈਣਾਂ ਦੀ ਵੀ ਹੈ। ਦੇਖੀ ਚੱਲ ਮਰਦਾਨਿਆ ਰੰਗ ਕਰਤਾਰ ਦੇ। ਉਹ ਕਿਉਂ ਹਰਮਣਾ? ਹਾਂ ਬਾਈ ਠੀਕ ਹੈ ਠੀਕ ਹੈ ਠੀਕ ਹੈ। ਹਾਂ ਹਾਂ ਸਵੇਰੇ ਕਿਵੇਂ ਭੱਜੇ ਫਿਰਦਾ ਸੀ? ਉਹਦਾ ਕਾਨੂੰ ਯਾਰ ਮੈਂ ਦੁਕਾਨ ਤੋਂ ਬਿਸਕੁਟ ਪੂਜੇ ਲੈਣ ਗਿਆ ਸੀਗਾ। ਕੀ ਗੱਲ ਹੋ ਗਈ? ਪਰਾਉਣੇ ਆ ਰਹੇ ਨੇ ਸਾਡੇ ਵਾਲੇ। ਕਿਹੜਾ ਵੱਡਾ ਜਾਂ ਛੋਟਾ? ਦੋ ਆ ਰਹੇ ਨੇ, ਵੱਡਾ ਵੀ ਆ ਰਿਹਾ। ਅੱਛਾ ਉਹ ਤੜਕੇ ਨੀਲੀ ਮਰੂਤੀ ਛੋਟੀ ਦੀ ਸੀ ਫਿਰ? ਹਾਂ ਫਿਰ ਸਾਡੇ ਵਾਲੇ ਛੋਟੇ ਪਰਾਉਣੇ ਦੀ ਸੀ ਨੀਲੀ ਮਰੂਤੀ। ਦੋ ਆ ਰਹੇ ਨੇ ਫਿਰ? ਹਾਂ ਦੋ ਆ ਰਹੇ ਨੇ, ਵੱਡਾ ਵੀ ਆ ਰਿਹਾ। ਉਹ ਤਾਂ ਪਤੰਦਰਾਂ ਦੀ ਗਰਾਰੀ ਵੀ ਬਹੁਤ ਫਸਦੀ ਹੈ। ਹੋ ਤਾਂ ਬਾਈ ਹੁਣ ਹੱਥ ਨਹੀਂ ਪਤਾ ਲੱਗੂ। ਹੱਥ ਨੇ ਕਿਵੇਂ? ਹੋਰ ਬਾਈ ਜਦੋਂ ਆਪਸ ਚ ਬਣਦੀ ਨਹੀਂ ਹੁੰਦੀ ਉਹ ਤਾਂ ਫਿਰ ਸਹੁਰੇ ਆ ਕੀ ਗਰਾਰੀਆਂ ਅੜਦੀਆਂ ਨੇ ਪੈਗ ਵੇਲੇ। ਸਹੀ ਗੱਲ ਹੈ। ਹਾਂ ਉਹਦਾ ਹੱਥ ਨਹੀਂ ਪਤਾ ਲੱਗੂ ਫਿਰ। ਓ ਬੀਬੀ ਤੂੰ ਸੈਡ ਹੋ ਜਾ, ਮੈਨੂੰ ਮਾਰ ਦੇਣ ਦੇ ਭਾਂਡੇ। ਲੈ ਭਾਂਡੇ ਤੂੰ ਹੁਣ ਤਾਂ ਤੂੰ ਆਈ ਹੈ, ਅੱਜ ਤਾਂ ਮੈਂ ਮਾਰ ਦੂੰਗੀ ਪੁੱਤ ਤੇਰੀ ਉਹੀ ਆਦਤ। ਓਹੋ ਫੇਰ ਕੀ ਹੋਇਆ? ਤੂੰ ਕਿਉਂ ਮੇਰੇ ਹੁੰਦੇ ਫਿਕਰ ਕਰਦੀ ਆ ਕਿਸੇ ਕੰਮ ਦਾ? ਮੈਂ ਆਪੇ ਕਰ ਲੂੰ, ਤੂੰ ਆਰਾਮ ਨਾਲ ਬੈਠ ਅੱਜ। ਤੂੰ ਤਾਂ ਪੁੱਤ ਤੇਰੇ ਹੁੰਦੇ ਤਾਂ ਮੈਂ ਮੌਜੂ ਹੀ ਕਰੀ, ਹੁਣ ਤਾਂ ਮੇਰੇ ਗਿੱਟੇ ਗੋਡੇ ਰਹਿ ਜਾਂਦੇ, ਮੈਂ ਤਾਂ ਥੱਕ ਜਾਂਦੀ ਆ ਕੰਮ ਕਰਦੀ। ਉਹ ਕਹਾਵਤ ਯਾਦ ਆ ਜਾਂਦੀ ਹੈ ਸਿਆਣਿਆਂ ਦੇ ਆਖਣ ਵਾਂਗੂ ਕਿ ਧੀਆਂ ਦੀ ਮਾਂ ਰਾਣੀ ਬੁੜੇਪੇ ਭਰਦੀ ਪਾਣੀ। ਹੁਣ ਮੈਂ ਔਖੀ ਹੁੰਦੀ ਆ ਕੰਮ ਕਰਦੀ ਜਦ ਤੂੰ ਮੈਨੂੰ ਕਰਨ ਨਹੀਂ ਦਿੰਦੀ। ਚੱਲ ਕੋਈ ਨਾ ਕੋਈ ਨਾ, ਧਿਆਨ ਰੱਖਿਆ ਕਰ ਮੰਮੀ ਆਪ ਦਾ ਵੀ। ਕੋਈ ਨਾ ਪੁੱਤ। ਤੂੰ ਮੈਡਮ ਜੀ ਕੀ ਕਰਦੀ ਹੈਗੀ? ਮੈਂ ਕੀ ਕਰਨਾ? ਆਹੋ ਇਹਨੇ ਤਾਂ ਕੀ ਕਰਨਾ, ਇਹਨੇ ਤਾਂ ਪਹਿਲਾਂ ਨਹੀਂ ਕਰਿਆ ਕਰਨ ਮੇਰੇ ਪੁੱਤ, ਤੇਰੇ ਸਿਰ ਤੇ ਮੌਜਾਂ ਲੈਤੀਆਂ ਨੇ, ਹੁਣ ਕੀ ਕਰੂ ਇਹ। ਮੈਂ ਨਹੀਂ ਕਰਦੀ ਮੰਮੀ ਕੰਮ ਕੁੰਮ, ਸਾਡੇ ਤਾਂ ਉੱਥੇ ਵੀ ਸਾਰੇ ਨੌਕਰੀ ਕਰਦੇ ਆ। ਉੱਥੇ ਤੂੰ ਕਰਦੀ ਨਹੀਂ ਕੰਮ? ਨਾ। ਲੈ ਦੱਸ ਮਾੜਾ ਮੋਟਾ ਤਾਂ ਪੁੱਤ ਕਰ ਲਈਦਾ ਹੁੰਦਾ। ਲੈ ਮੰਮੀ ਕੁਮਾਲ ਕਰੀ ਜਾਂਦੀ ਆ, ਕੰਮ ਕਰਨ ਨਾਲ ਸਾਰੇ ਨਹੁੰ ਟੁੱਟ ਜਾਂਦੇ, ਨਾਲੇ ਵੇਖ ਨੇਲ ਪੇਂਟ ਵੀ ਉੱਤਰ ਜਾਂਦੀ ਆ। ਮੰਮੀ ਮੈਂ ਤਾਂ ਕਦੇ ਲਾਈ ਨਹੀਂ ਸੁੱਖ ਨਾਲ। ਤੂੰ ਤਾਂ ਪੁੱਤ ਪਹਿਲਾਂ ਵੀ ਨਹੀਂ ਲਾਈ ਸੀ ਕਦੇ। ਭੈਣੇ ਤੂੰ ਤਾਂ ਲਾ ਕੇ ਕਰਨੀ ਵੀ ਗਈ ਆ, ਤੇਰੇ ਤਾਂ ਅੱਧਾ ਦਿਨ ਵੀ ਨਹੀਂ ਰਹਿਣੀ। ਕਿਉਂ ਬੁੜੇ ਐ ਕੀ ਮੇਰੀ ਧੀ ਦੇ ਨਾਂ ਹੱਥੋਂ ਤਿਲਕਦੀ ਹੈ? ਇਹਦੇ ਵੀ ਬਥੇਰੇ ਸੋਹਣੇ ਨਾਂ ਨੇਗੇ। ਇਹਨੇ ਫਿਰ ਮੰਮੀ
गोए का कम कुम करना हुंदा ना, गोए च कित्थे नेल पेंट खड़दी आ। ले ले दस फिर की हो गया, गोहा कूड़ा तां कम धंधा करन वालिआं दे घरे हुंदा, मेरी ती बथेरी करम वाली है। ओ मम्मी बस कर, इह तां बोली आ जो दिल चांदा कह जांदी आ। ना पुत, कम तां करम वालिआं दे घरे हुंदे नेगे। चल चंगा मां, इहदे करम इहनूं ही मुबारक। मम्मी कदे कदे ना इनू देख के मेनू ऐ लगदा वी इह किन्नी ऐश च जिंदगी जी रही है ते मैं। ना पुत, दिल हौला क्यों करदी है, तू तां आप करम वाली है, सुख नाल 4 बजे उठदी है। करम वाले हुंदे ने जिहड़े सुनेहा उठदे ने, हैं कम धंधा बथेरा करदी है, आपदे हथ मत्थे आ सारा कुछ तेरे, तू क्यों नहीं करम वाली हैगी। पर मम्मी मेरे तां छोटी होण तों बाद वी ना उह जिंदगी किन्नी ऐश नाल जी रही है ते मैं। चल छड्ड पर, वैसे तेरी गल भी ठीक है, पर उन्होंने अज तक मैनू कोई कमी नहीं आ दित्ती, बहुत खुश रखते ने मैनू। ना पुत, मैं तो आप यही कहनी हाँ, देख आ टौरां टप्पियां च नहीं स्वर्ग होंदा, स्वर्ग तो यही हुंदा जिहड़ा तुसी प्रेम नाल रहिंदे हो। हाले छोटे प्रौहणे दा सुभाअ कौड़ा है, ये तो मेरा जमाई भी सुख नाल वाली भोले सुभाअ दा है, वड्डा तां किन्ने प्यार नाल रखदा है तैनू। वो तो हैगा मम्मी। हाँ चल चंगा, मैं भांडे मांजदी हां, तू आराम कर। ठीक है पुत, चंगा। आई गया फिर तू भी, मैं तो तड़के का पूछी जाता थी भी वह कितने है कितने है। आपने वाला हरमन कहता आऊगा, कहता मैं खेत तो मिल गया थी, मैं तो डीकी जाता सी। एदे नाल तां तेरी पहली मुलाकात, तू ये है मेरा छोटा साडू। तू भी की याद रखेगा, तैं कड़ा कदे देखी होनी है, अंग्रेजी है अंग्रेजी। ਤੁਹਾਡਾ ਕੋਈ ਕੰਮ ਨੀ, ਉਧਰ ਹੀ ਰਹੋ, ਉਹਦੀਆਂ ਦੇ ਸਲਾਦ ਨੂੰ ਚੱਕੀ ਪੂਜਿਆ ਹੈ। ਮੇਰੀ ਗੱਲ ਸੁਣਾ, ਹੋਰ ਫਿਰ ਕਿਹੜੀ ਪੀਊਂਗੇ? ਸੁਣਤਾ ਲੈ, ਪੁਦੀਨਾ, ਇਹਦੂ ਬਾਅਦ ਜਾਮਣਾ, ਮਰੂਦ, ਮਰੂਦ, ਬਦਾਮ, ਸੌਂਫ, ਛੋਟੀ ਲਾਚੀ, ਸਾਰਾ ਕੁਛ ਪਾ ਕੇ ਗੁੜ ਵੀ ਗੰਨੇ ਦਾ ਘਰ ਦਾ ਬਣਾਇਆ ਹੋਇਆ ਪਾਇਆ। साडू हल गया था पहली होए, साडू डर गया मेरी भी सुन लो, तू तो यही करी जाऊगा गुड्डी वाला, और एडा जिगरा ऐ ऐ बैठू गुड्डी जो मेरे सदे दे, इहनू देख के डर गया। जे हिम्मत है परौणा साहब लावर दोवेगा पा, फिर यार लै भाई ये अणख दी गल है, हुण फिर पा तेरा ग्लास, तुसी लावर साहब गरारी दा साडी है चक भाई। ए आ बड्डा ही वादा होए, नहीं तू अंग्रेजी ना ना पा तू ਲੈ ਬਾਈ ਖੜ ਦੂ ਖੜ ਚੜ ਦਿਆ ਤਾਂ ਲੈ, ਇੱਕ ਦੋ ਤਿੰਨ ਖਿੱਚ ਦੂ ਕਰ ਪਹਿਲਾਂ ਕਿਹਨੇ ਲਾਇਆ ਕੌਣ ਲਾ ਸਕਦਾ ਦੇਖੋ ਜਿੱਤ ਸਕਦਾ
ਜਿੱਤ ਸਕਦਾ ਜਿੱਤ ਸਕਦਾ ਲਓ ਪਰ ਮੂੰਹ ਨੂੰ ਤਾਂ ਮੈਂ ਲਾ ਲਿਆ ਇੱਕ ਦੋ ਤਿੰਨ ਉਹ ਦੇਖੋ ਜੀ ਇੱਕ ਹੋਰ ਫੜਾ ਜਾਓ ਤੇ ਤੁਹਾਡੇ ਇੱਕ ਹੁੰਦੇ ਇੱਕ ਦੋ ਲਾਊਗਾ ਉਹ ਫੜਾ ਦੋ ਫੜਾ ਦੋ ਇਹੀ ਨਹੀਂ ਪੀਤਾ ਜਾਂਦਾ ਤੁਹਾਡੇ ਇੱਕ ਹੁੰਦੇ ਹੁੰਦੇ ਮਾਰੋ ਜੀ ਉਹ ਤਾਂ ਹਜੇ ਕੁੱਤੇ ਨਹੀਂ ਲਾਇਆ ਗਿਆ ਓਏ ਇਹਦਾ ਜਿਗਰਾ ਕਿੱਥੇ ਹੈ ਜਿਗਰਾ ਚਾਹੀਦਾ ਜਿਗਰਾ ਪੱਥਰ ਜਿੱਦਾਂ ਜਿਗਰਾ ਇੱਦਾਂ ਇੱਦਾਂ ਪਹਾੜ ਜਿੱਦਾਂ ਲਾਜੂ ਜੀ ਖਿੱਚ ਜਾਓ ਖਿੱਚ ਜਾਓ ਉਹ ਫਿਰ ਕਿੱਥੇ ਸਰੋ ਗਈ ਇੱਕ ਦੋ ਹਉ ਮਾਰਿਆ ਫਿਰ ਹਾਏ ਹਾਏ ਕੀ ਬੇਇੱਜ਼ਤੀ ਕਰਵਾਈ ਜਾਂਦੇ ਆ ਮੇਰੀ ਦੇਖੀ ਮੈਨੂੰ ਪਤਾ ਹੁੰਦਾ ਨਾ ਮੈਂ ਤੈਨੂੰ ਲੈ ਕੇ ਹੀ ਨਾ ਆਉਂਦੀ ਭੈਣੇ ਆ ਤੇਰੇ ਵਾਲਾ ਤਾਂ ਫਿਰ ਵੀ ਵਧੀਆ ਬੈਠਾ ਏ ਦੇਸੀ ਬੰਦੇ ਨੇ ਤੇ ਇਹਨਾਂ ਉੱਤੇ ਨਾ ਦੇਸੀ ਸ਼ਰਾਬ ਕੋਈ ਅਸਰ ਨਹੀਂ ਕਰਦੀ ਮੰਮੀ ਉਹ ਦੇਖੋ ਕੀ ਕਰੀ ਜਾਂਦੇ ਆ ਕੀ ਦੇਖਾਂ ਭਾਈ ਮੈਂ ਹੁਣ ਤੁਹਾਡੀਆਂ ਵੱਡੇ ਘਰਾਂ ਦੀਆਂ ਵੱਡੀਆਂ ਮਿਰਚਾਂ ਸਾਂਭ ਲਓ ਹੁਣ ਆਪਦਿਆਂ ਨੂੰ ਆ ਜਾ ਪੁੱਤ ਕੰਮ ਕਰੀਏ ਚੱਲ ਭੈਣੇ ਤੂੰ ਦੇਖ ਆਪਦੇ ਵਾਲੇ ਨਾਲੇ ਭੈਣੇ ਐਡੀ ਵੀ ਕੋਈ ਗੱਲ ਨਹੀਂ ਇਹਨਾਂ ਨੇ ਕਦੇ ਦੇਸੀ ਜੀ ਪੀਤੀ ਨਹੀਂ ਗੀ ਇਹ ਤਾਂ ਹਮੇਸ਼ਾ ਅੰਗਰੇਜ਼ੀ ਦਾਰੀ ਪੀਂਦੇ ਆ ਨਾਲੇ ਪਤਾ ਨਹੀਂ ਇਹਦੇ 'ਚ ਕੀ ਗੋਲੀਆਂ ਗਾਲੀਆਂ ਮਲਾਈਆਂ ਹੋਣੀਆਂ ਸਵਾਹ ਸੱਪਾ ਨਾ ਨਾ ਭੈਣੇ ਦੇਸੀ ਦਾਰੂ ਤਾਂ ਨਾ ਗੁੜਦੀ ਬਣਦੀ ਆ ਔਰ ਤੁਹਾਡੇ ਵਾਲੀ ਅੰਗਰੇਜ਼ੀ 'ਚ ਹੀ ਪਾਈਆਂ ਹੋਣਗੀਆਂ ਗੋਲੀਆਂ ਗੱਪੇ ਤਾਂ ਗੱਲਾਂ ਮਾਰਦੀ ਆ ਨਾਲੇ ਇਹਨੂੰ ਤਾਂ ਮੈਂ ਸੁਬਹ ਪੁੱਛੂ ਵੱਡੇ ਸਰਦਾਰ ਨੂੰ ਬਣ ਕੇ ਟੀਟੀ ਬੈਠਾ ਇੱਥੇ ਜਾਂਦੀ ਨਹੀਂ ਮੇਰੇ ਸਾਏ ਦੀ ਇੱਥੇ ਕੀ ਕਰਦੀ ਹੈ ਉਹ ਬਗ ਜਾ ਭਾਈ ਹੁਣ ਤਾਂ ਇਹਨੂੰ ਪਤਾ ਹੀ ਲੱਗਦਾ ਕੁਛ ਮੇਰੇ ਪਾ ਓਏ ਜਾਦੇ ਹੁਗੀ ਜੀ ਉਹ ਨਾ ਨਾ ਪਰ ਉਹ ਐਡਾ ਦਾ ਜਿਗਰਾ ਉਹਦਾ ਇਹ ਕੀ ਦਾਬਦਾ ਲਾ ਦੇ ਲਾ ਭਗਾ ਕੇ ਮਾਰੇ ਨੂੰ ਗਰਮੀ ਆਉਂਦੀ ਹੂੰ ਤੁਹਾਡੀ ਮੂਡ ਦੀ ਗੱਲ ਆ ਸਾਬੂਆ ਬਲਕਾਰਾ ਮਾਰ ਦੇ ਇੱਕੋ ਦੇਸੀ ਜਗਾੜ ਅਸੀਂ ਮੈਂ ਤੈਨੂੰ ਬੁਲਾਇਆ ਸੀ ਮੈਨੂੰ ਪਤਾ ਸੀ ਇਹ ਨਾ ਬਾਹਲੀ ਆਕੜਦਾ ਤੂੰ ਹੈਨਾ ਆਪਣੇ ਲਵੇ ਨਾ ਨਾ ਆਪਣੇ ਲਵੇ ਨੀ ਇਹ ਤਾਂ ਤੇਰੇ ਲਵੇ ਆ ਗਈ ਮੇਨ ਗੱਲ ਪਤਾ ਕੀ ਹੈ ਗੱਲ ਤਾਂ ਸਿਰਫ ਇੰਨੀ ਕੀ ਨਹੀਂ ਤੈਨੂੰ ਪਤਾ ਮੈਂ ਅੜੀ ਉੜੀ ਵਾਲਾ ਤਾਂ ਬੰਦਾ ਹੈ ਹੀ ਨੀ ਇਹ ਬੰਦਾ ਥੋੜੀ ਜਿਹੀ ਵਧੀਕੀ ਕਰ ਗਿਆ ਅੱਜ ਦੋ ਤਿੰਨ ਗੱਲਾਂ ਮੈਨੂੰ ਬੋਲ ਗਿਆ ਫਿਰ ਜੀ ਦੇਖੋ ਤੁਸੀਂ ਤਾਂ ਕਹਿੰਦੇ ਆਪਣੇ ਪੁਰਾਣੇ ਪਰਾਉਣੇ ਨਵੇਂ ਜੀ ਨੂੰ ਆਪਾਂ ਕਿਵੇਂ ਤੁਹਾਡੇ ਸਿਰ ਚੜ੍ਹ ਦੇ ਦਾਂਗੇ ਤੁਹਾਡੇ ਨਾਲ ਤਾਂ ਆਪਣੀ ਪੁਰਾਣੀ ਲਿਹਾਜ਼ ਆ ਚੱਲ ਕੁਛ ਨਹੀਂ ਹੁੰਦਾ ਪੈਗ ਪੁੱਗ 'ਚ ਦੇਖਦੇ ਹੁੰਦੇ ਨੇ ਬੰਦੇ ਦੇ ਜਿਗਰੇ ਤਾਂ ਉਹ ਪੈਸੇ ਪੂਸੇ ਤਾਂ ਚੱਲਦੀ ਰਹਿੰਦੀ ਹੁੰਦੀ ਹੈ ਗੱਲ ਚੰਗਾ ਮਤਲਬ ਕਹਿੰਦਾ ਲਾ ਲੈਂਦੇ ਕਿੱਦਾਂ ਨਹੀਂ ਨਹੀਂ ਬਸ ਠੀਕ ਹੈ ਓਕੇ ਦਬੜ ਨਹੀਂ ਹੈਗਾ ਇੰਨੀ ਤੂੰ ਜੇ ਅੱਗੇ ਵੀ ਲੋੜ ਪਵੇ ਪਾਜ ਮਾਰ ਦਿਓ ਕਿਤੇ ਹੁੰਦਾ ਮੈਂ ਚੱਲ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਠੀਕ ਹੈ ਓਕੇ ਓਕੇ ਚੰਗਾ ਜਾ ਬਸ ਹੁਣ ਭੋੜਿਆ ਹੁਣ ਕੀ ਕੱਢਿਆ ਨਾਲੇ ਬੇਇੱਜ਼ਤੀ ਕਰਾ ਲਈ ਨਾਲੇ ਹੁਣ ਤੜਕੇ ਨੂੰ ਦੇਖੀ ਸਿਰ ਫੜ ਕੇ ਬਹਿੰਦਾ ਹਾਏ ਹਾਏ ਓਏ ਸਾਰੇ ਨੇ
ਸਿਰ ਦੁਖਣ ਲੱਗਦਾ। ਲੈ ਪੁੱਤ ਲੱਸੀ ਪੀ ਲੈ। ਲੱਸੀ ਨੂੰ ਮੈਨੂੰ ਕੀ ਹੋਇਆ ਮਾਤਾ? ਠੀਕ ਆ ਮੈਂ। ਆ ਸਿਰ ਸੁਰਜਾ ਠੀਕ ਹੋ ਜੂ ਪੁੱਤ, ਮੈਨੂੰ ਦੱਸਿਆ ਸੀ ਸ਼ਿੰਦੀ ਨੇ ਵੀ ਸਿਰ ਦੁਖੀ ਜਾਂਦਾ ਉਹਦਾ, ਕੋਈ ਨਾ ਖਾਧੀ ਪੀਤੀ ਕਰਕੇ ਹੋ ਜਾਂਦਾ। ਮੈਡਮ ਬੱਟਾ ਪੀ ਲੈ ਮੇਰੇ ਪੁੱਤ, ਇਹ ਤਾਂ ਹੁੰਦੀ ਹੀ ਰਹਿੰਦਾ। ਸ਼ਿੰਦੀ ਦਾ ਪਾਪਾ ਬਥੇਰਾ ਪੀਂਦਾ ਹੁੰਦਾ ਸਾਡੇ ਪਿੰਡ ਜਾ ਕੇ, ਲਲਕਾਰੇ ਵੀ ਮਾਰਦਾ ਸੀ ਮਾਤਾ। ਵਾਧੂ ਵਾਧੂ ਲੈ ਪੁੱਤ, ਤੂੰ ਵੀ ਪੀ ਲੈ। ਉਹ ਵੈਸੇ ਮੈਨੂੰ ਤਾਂ ਲੋੜ ਹੀ ਨਹੀਂ ਦੇਦੀ, ਮੈਂ ਤਾਂ ਠੀਕ ਆ ਮਾਤਾ। ਮੈਨੂੰ ਪਤਾ ਹੈ ਪੁੱਤ ਠੀਕ ਤਾਂ ਰਹਿਣਾ ਤੂੰ, ਪਰ ਤੁਸੀਂ ਦੁੱਧ ਲੱਸੀ ਵੱਧ ਪੀਂਦੇ ਹੋ ਥੋੜਾ ਜਿਹਾ। ਇਹ ਗੱਲ ਤਾਂ ਹੈਗੀ ਆ ਮਾਤਾ। ਹਾਂ ਓਏ ਸਾਡੂ ਆ ਲੱਸੀ ਲੁੱਸੀ ਤਾਂ ਪੀ ਲੈਣੀ ਚਾਹੀਦੀ ਹੈ, ਨਾਲੇ ਪਤਾ ਗੱਲ ਕੀ ਹੈ, ਲੀਵਰ ਖੁਸ਼ਕ ਨਹੀਂ ਹੁੰਦਾ। ਉਹ ਸੱਚ ਇੱਕ ਗੱਲ ਤਾਂ ਦੱਸ, ਖਸਮਾ ਨਹੀਂ ਤਾਂ ਤੂੰ ਅੰਗਰੇਜ਼ੀ ਦੀ ਬੋਤਲ ਫਿਰਦਾ ਸੀ, ਪੈਗ ਤਾਂ ਦੇਸੀ ਦੇ ਤਿੰਨ ਲਾਏ ਨੇ, ਛੋਲੇ ਹੈਂਗ ਆਉਣ ਲੱਗ ਗਿਆ ਖਸਮਾ ਜਿਵੇਂ ਬੋਤਲ ਪੀਤੀ ਹੁੰਦੀ ਆ। ਤੂੰ ਤਾਂ ਕਹਿੰਦਾ ਸੀ ਮੈਨੂੰ ਚੜ੍ਹਦੀ ਨੀ। ਤੀ ਕਰਾਇਆ ਜਿਹੜਾ ਕੁਛ ਕਰਾਇਆ, ਮੈਂ ਕੀ ਕਰਾਇਆ, ਮੈਂ ਤਾਂ ਬੋਤਲ ਦੇਖ ਕੇ ਮੈਨੂੰ ਲੱਗਿਆ ਵੀ ਹਾਂ ਤਾਕੜਾ ਮੇਰਾ ਸਾਡੂ। ਪਰ ਇੱਕ ਗੱਲ ਕਹਾਂ ਤੈਨੂੰ, ਇਹ ਨਾ ਦੇਸੀ ਹੁੰਦੀ ਹੈ, ਇਹ ਮਾੜੇ ਜਿਗਰੇ ਵਾਲਿਆਂ ਦੀ ਪਚਦੀ ਨਹੀਂ। ਮੜ ਜਾ, ਜੇ ਪਹਿਲਾਂ ਕਦੇ ਪੀਤੀ ਨਾ ਹੋਵੇ ਨਾ, ਮੜ ਜਾ ਹਿਸਾਬ ਲਾ ਲੇ ਵੀ ਕਿੰਨੀ ਕੁ ਲੈਣੀ ਹੈ। ਸੋਰੀ ਸੂਰੀ ਆ ਕੇ ਨਹੀਂ ਇਹੋ ਜਿਹੀ ਜਿਹਨੂੰ ਹੱਥ ਪਾਈਦਾ, ਪਤਾ ਕਿਉਂ ਬੇਇੱਜ਼ਤੀ ਹੋ ਜਾਂਦੀ ਹੈ। ਬਾਕੀ ਇੱਕ ਗੱਲ ਹੋਰ, ਤੂੰ ਮੇਰੇ ਤੋਂ ਵੱਧ ਸਿਆਣਾ, ਠੀਕ ਹੈ, ਇੱਜ਼ਤ ਆਪੋ ਆਪਦੀ ਹੁੰਦੀ ਹੈ। ਮੇਰਾ ਸਾਰਾ ਸਕੀਮ ਪਾ ਗਿਆ ਇਹ। ਕਰਵਾਤੀ ਲੱਸੀ ਨਹੀਂ ਟਲੇ ਤੁਸੀਂ, ਕੱਲ ਮੈਂ ਜਿੰਨੀ ਹਵਾ ਚੁੱਟੀ ਫਿਰਦੀ ਸੀ ਨਾ ਤੁਸੀਂ ਓਨੀ ਨੀਵੀਂ ਕਰਤਾ ਮੈਨੂੰ। ਉਹ ਮੈਂ ਕੀ ਕਰਿਆ, ਹਜੇ ਤੁਸੀਂ ਕੁਛ ਕੀਤੇ ਨੀ, ਰਾਤ ਦਾ ਤੁਹਾਨੂੰ ਯਾਦ ਵੀ ਹੈ ਤੁਸੀਂ ਕੀ ਕੀਤਾ, ਕੀ ਕੁਛ ਬੋਲੇ ਸੀਗੇ? ਕੀ ਵਾਲਾ ਕੁਛ ਤਾਂ ਨੀ ਬੋਲਿਆ ਮੈਂ, ਬਥੇਰਾ ਕੁਛ ਬੋਲਿਆ, ਤੁਹਾਨੂੰ ਤਾਂ ਯਾਦ ਹੀ ਨੀ ਗਾ, ਬਥੇਰੀ ਲੱਸੀ ਕਰਵਾਈ ਆ ਤੁਸੀਂ, ਮੇਰੇ ਤੇ ਜਮਾ ਬੇਇੱਜ਼ਤੀ ਕਰਵਾਤੀ ਤੁਸੀਂ। ਕੱਲੀਆਂ ਨਾ ਫੁਕਰੀਆਂ ਮਾਰਨ ਨਾਲ ਨੀ ਟੌਰ ਪਾਉਂਦੀ ਹੁੰਦੀ, ਇੱਜ਼ਤ ਵੀ ਹੋਣੀ ਚਾਹੀਦੀ ਆ। ਇੱਜ਼ਤ ਵਾਲਾ ਦਾ ਖੇਡ ਗਿਆ, ਚੱਲ ਕੋਈ ਨਾ ਭਾਜੀ, ਮੈਂ ਵੀ ਹੁਣ ਦੁੱਗਣੀ ਕਰਕੇ ਮੁੜੂ, ਤੂੰ ਬਸ ਫਿਕਰ ਨਾ ਕਰ। ਹੋਰ ਨਾਲੇ ਜਿਨ੍ਹਾਂ ਨੇ ਨਾ ਚੜ੍ਹਤ ਕਰਨੀ ਸਿੱਖੀ ਹੋਵੇ ਉਹਨਾਂ ਦੀ ਤਾਂ ਚੜ੍ਹਤੀ ਰਹਿੰਦੀ ਹੈ, ਬਸ ਮੈਨੂੰ ਕਿਹਾ ਕਾਇਮ ਹੋਣ ਦੇ। ਦੇਖੀ ਤੂੰ, ਇਹ ਤਾਂ ਕੁਛ ਵੀ ਨੀ, ਜਦੋਂ ਮੈਂ ਵਿਆਹੀ ਵਿਆਹੀ ਆਈ ਸੀ ਸਾਡੇ ਕਦੇ ਕੰਮ ਕਰਿਆ ਨੀ ਸੀ, ਅਸੀਂ ਨੇ ਗੋਹੇ ਦਾ ਬੱਠਲ ਭਰ ਕੇ ਲੈ ਗਈ, ਉੱਥੇ ਜਾਂਦੀ ਜਾਂਦੀ ਡਿੱਗ ਪਈ। ਗੋਹੇ ਦੇ ਬੱਠਲ ਤੋਂ ਮੇਰੇ ਵੀ ਗੱਲ ਯਾਦ ਆ ਗਈ, ਤੇਰੇ ਨਾਲ ਜਾ ਲੈ ਕੀ ਹੋਇਆ ਸੀ? ਕੀ ਜੀ? ਮੈਂ ਭਾਈ ਮੈਨੂੰ ਕਹਿੰਦੀ ਮੈਂ ਤਾਂ ਧਾਰ ਕੱਢੂ, ਮੈਂ ਤਾਂ ਧਾਰ ਕੱਢੂ, ਮੈਂ ਕਹਿਤਾ ਮਹਾ ਜਾ ਚੱਲ, ਹੈਨਾ ਮੌਲੀ ਜੀ ਮੈਂ ਸੀ ਸਾਡੇ, ਉਹਨੂੰ ਸਾਲੀ ਨੂੰ ਮੌਕ ਲੱਗੀ ਹੋ ਰਹਿੰਦੀ ਸੀ, ਜਦੋਂ ਇਹਨੇ ਮੰਨ ਲਿਆ ਥੋੜੇ ਜਿਹੇ ਥਣਾ ਜਿਹਨੂੰ ਮਾਰਿਆ ਝੂਟਾ, ਉਹਨੇ ਮਾਰੀ ਮੌਕ, ਲਿਬੜ ਗਈ ਪੂਛ, ਮੇਰੇ ਸਾਲੇ ਦੀਦੀ ਪੂਛ ਵੀ ਇੱਥੇ ਤੱਕ ਆਉਂਦੀ ਸੀ ਉਹਦੀ ਗਿੱਟਿਆਂ ਤੱਕ, ਕਮਾ ਕੇ ਗਲ ਚ ਮਾਰੀ ਇਹਦੇ ਤਾਂ। ਮਾਤਾ ਇਹ ਦੱਸ ਲੈ ਮੌਕ ਨਾ ਐ ਲੋਟਾਵੇ ਇਹਦੇ। ਬਸ ਕਰੋ ਜੀ, ਚੱਲ ਭਾਜੀ ਇਹ ਤਾਂ ਹੈ ਵੀ ਇਸੇ ਲਾਇਕ ਹੀ, ਨਿੱਕੀ ਹੁੰਦੀ ਵੀ ਮਿੱਟੀ 'ਚ ਖੇਡਦੀ ਰਹਿੰਦੀ ਸੀ। ਨਾਨੀ ਐ ਕਿਉਂ ਕਹਿੰਦੀ ਜਿੰਦਰੀਏ, ਕੰਮ ਵੀ ਸਾਰੇ ਜਾਣਦੀ ਆ ਇਹ, ਤੈਨੂੰ ਰੋਟੀ ਪਕਾਉਣ ਦੇ ਬਿਨਾਂ ਆਉਂਦਾ ਵੀ ਕੁਛ ਨਹੀਂ। ਮੰਮੀ ਸਾਰੇ ਕੰਮ ਸਿੱਖ ਲਿਆ ਮੈਂ, ਉਹ ਤਾਂ ਇਹਨਾਂ ਦੇ ਨੌਕਰ ਲੱਗੇ ਆ ਤਾਂ ਨਹੀਂ ਮੈਂ ਕੰਮ ਕਰਦੀ ਉੱਥੇ। ਓਏ ਚਾਬੀ ਦੀ ਮੜੀ ਜੀ, ਓਏ ਆ ਮੜ ਆ ਸਕੂਟਰ ਦੀ ਲੈ ਜਾ। ਓ ਉਰੇ ਆ ਉਰੇ, ਤੂੰ ਸਾਲਾ ਕਿਹਦਾ, ਦਲਾਵਰ ਸਿੰਘ ਦਾ ਸਾਲਾ ਤੂੰ, ਹੁਣ ਸਕੂਟਰ ਤੇ ਜਾਏਗਾ ਤੂੰ, ਆ ਫੜ ਚਾਬੀ ਗੱਡੀ ਤੇ ਜਾ। ਪਾਜੀ ਤੁਸੀਂ ਚਾਬੀ ਦੇ ਤਾਂ ਦਿੱਤੀ ਇਹਨੂੰ, ਇਹਨੂੰ ਪਤਾ ਵੀ ਆ ਤੁਹਾਨੂੰ ਵੀ ਗੱਡੀ ਚਲਾਉਣੀ ਨਹੀਂ ਆਉਂਦੀ। ਓਏ ਓਏ ਹੈਲੋ, ਉਰੇ ਆ ਉਰੇ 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 ਆ ਉਰੇ, ਲੈ ਜੀ ਗੱਡੀ, ਉਰੇ ਆ ਉਰੇ ਯਾਰ, ਚਾਬੀ ਫੜਾ ਸਕੂਟਰ ਤੇ ਲੈ ਜਾ ਜਾ, ਜੇ ਬੱਜੂ ਵੀ ਕਾਥੇ ਚ ਕੀ ਚੱਕਰ ਪੈਂਦਾ ਉਹਨੂੰ, ਪੁਰਾਣਾ ਤਾਂ ਹੈਗਾ ਉਹ, ਗੱਡੀ ਲੈ ਜਾਂਦਾ ਓਏ, ਤੂੰ ਪਾ ਕੇ ਜਾ ਸਕੂਟਰ ਤੇ ਵਗ ਜਾ। ਹਾਂ ਹਾਂ ਹਰਮਨ ਤੂੰ ਆ ਸਕੂਟਰ ਜਿਹਾ ਹੀ ਲੈ ਜਾ, ਇਹ ਤਾਂ ਕਾਸੇ ਚ ਬੱਜੂ ਕੁਛ ਨਹੀਂ ਹੁੰਦਾਗਾ, ਬਸ ਤੇਰੇ ਸੱਟ ਨਾ ਵੱਜੇ, ਨਾਲੇ ਵੈਸੇ ਵੀ ਪੁਰਾਣਾ ਜਿਹਾ ਹੀ ਆ। ਨਾਨੀ ਐ ਕਿਉਂ ਕਹਿਨੀ, ਐ ਡੁੱਬ ਜਾਣੀ ਏ, ਸੰਦ ਤਾਂ ਸੰਦ ਹੀ ਹੁੰਦਾ, ਨਵਾਂ ਚਾਹੇ ਪੁਰਾਣਾ ਹੈਗਾ। ਓਏ ਹਰਮਨ ਜਾਣਾ ਕਿੱਥੇ ਐ? ਮਾਤਾ ਜੀ ਦੇ ਖੇਤ ਤੱਕ ਜਾ ਕੇ ਆਉਣਾ। ਉਹ ਫਿਰ ਤੰਨੇ ਚੱਲਦੇ ਆ ਆਪਾਂ। ਹਾਂ ਜੀਜਾ ਐ ਕਰਦੇ ਆਪਾਂ। ਹਾਂ ਜੀਜਾ
ਫੇਰ ਵਾਲੀ ਮਰੂਤੀ ਲੈ ਚੱਲਦੇ ਆ। ਚਲੋ ਫਿਰ ਤੁਹਾਨੂੰ ਦਈਏ ਝੂਟੇ, ਤੁਸੀਂ ਕਿਹੜਾ ਕਦੇ ਬੈਠੇ ਹੋ ਗੱਡੀ ਚ? ਚੱਲ ਜਾਇਓ ਪੁੱਤ, ਤੁਸੀਂ ਖੇਤ ਜਾਇਓ। ਆ ਜਾ ਨੀ ਕੁੜੀ, ਆਪਾਂ ਵੀ ਕੰਮ ਕਰੀਏ ਕੋਈ, ਅੰਦਰ ਆ ਜਾ। ਕਰ ਲੈ ਆ ਚੱਕ ਓਏ। ਉਹ ਆ ਗਿਆ ਜੀਜਾ, ਬੈਠ ਬੈਠ, ਗੱਡੀ ਚ ਜਾਣੇ ਆ। ਓ ਹੈਲੋ, ਸੀਟ ਤੇ ਨਾ ਔਕਾਤ ਦੇ ਹਿਸਾਬ ਨਾਲ ਬੈਠੀ ਦਾ, ਇਹ ਤੇ ਬੈਠਣ ਦੀ ਤੇਰੀ ਔਕਾਤ ਨਹੀਂ, ਪਿੱਛੇ ਬਹਿ ਜਾ। ਉਹ ਨਾਲੇ ਇੱਕ ਗੱਲ ਹੋਰ, ਜੁੱਤੀ ਝਾੜ ਕੇ ਆਜੋ ਆਜੋ ਕੇ। ਮੰਮੀ। ਹਾਂ ਪੁੱਤ। ਮੈਂ ਕਹਿੰਦੀ ਸੀ ਦੇਖੀ ਸਾਰਾ ਘਰ ਗੰਦਾ ਹੋਇਆ ਪਿਆ, ਪੈਪ ਲਾ ਕੇ ਮੈਂ ਧੋਈ ਦਿੰਨੀ ਆ ਸਾਰਾ ਘਰ। ਨਹੀਂ ਪੁੱਤ, ਤੁਸੀਂ 2 ਦਿਨ ਦਮ ਲੈਣ ਆਈਆਂ ਹੋ, ਹੈ ਛੁੱਟੀਆਂ ਨੇ ਤਾਂ ਆ ਗਈਆਂ, ਤੁਸੀਂ ਮੌਜ ਕਰੋ, ਬੈਠੋ ਖੜੋ ਤੇ ਮੈਂ ਆਪੀ ਕਰ ਲੂੰਗੀ ਕੰਮ ਤਾਂ। ਨਹੀਂ ਛਿੰਦੀਏ, ਮੰਮੀ ਤੂੰ ਹੀ ਬੋਲੀ ਜਾਂਦੀ ਹੈ, ਐ ਕਰ ਤੂੰ ਝਾੜੂ ਚੱਕ ਔਰ ਜਾਲੇ ਜੇ ਤਾਰ ਦੇ। ਨਾ ਭੈਣੇ, ਮੈਂ ਨਹੀਂ ਕੰਮ ਕੁੰਮ ਕਰਦੀ, ਪਹਿਲਾਂ ਤਾਂ ਸਹੁਰੇ ਖੱਪੀ ਚੱਲੋ, ਹੈ ਪੇਕੀ ਤਾਂ ਐਸ਼ ਕਰਨ ਆਉਂਦੇ ਆਗੇ, ਮੈਂ ਤਾਂ ਆਪਦਾ ਛੁੱਟੀਆਂ ਕੱਟਣ ਆਈ ਆ, ਮੇਰੇ ਤੋਂ ਨਹੀਂ ਕੰਮ ਕੁੰਮ ਹੁੰਦੇ। ਨਹੀਂ ਅੜੀਏ, ਐ ਕਾਹਤੋਂ ਕਰਦੀ ਆ, ਪੇਕਿਆਂ ਦਾ ਘਰ ਧੀਆਂ ਦੇ ਸਾਥ ਨਾਲ ਹੀ ਚੱਲਦਾ ਹੁੰਦਾ, ਨਾਲੇ ਸਹੁਰਿਆਂ ਦਾ ਘਰ ਤਾਂ ਬੇਗਾਨਾ ਹੋ ਵੀ ਸਕਦਾ, ਪਰ ਕਦੇ ਪੇਕਿਆਂ ਦਾ ਘਰ ਨਹੀਂ। ਤੈਨੂੰ ਪਤਾ ਜਦੋਂ ਮੰਮੀ ਨਾਨਕੇ ਘਰ ਜਾਂਦੀ ਹੈ ਨਾ, ਪਤਾ ਕਿੰਨੇ ਚੋਣ ਨਾਲ ਜਾਂਦੀ ਆ। ਕਿਉਂ ਮੰਮੀ? ਲੈ ਹੋਰ ਪੁੱਤ, ਮੇਰੇ ਤਾਂ ਨਾ ਇਹ ਸੁਖਨਾ ਭਰਜਾਈਆਂ ਆ ਰਹੀਆਂ ਨੇ, ਮੈਂ ਤਾਂ ਜਾ ਕੇ ਹੁਣ ਵੀ ਕੰਮ ਆਪ ਸੰਭਾਲ ਲੈਂਦੀ ਹਾਂ ਤੇਰੇ ਨਾਨਕੀ। ਮੈਨੂੰ ਨਹੀਂ ਪਤਾ ਆਪਣੇ ਬੇਗਾਨਿਆਂ ਦਾ, ਨਾਲੇ ਜਦੋਂ ਪੇਕੇ ਘਰੇ ਹੁੰਦੀਆਂ ਸੀ ਉਦੋਂ ਕਰਦੀਆਂ ਸੀ, ਹੁਣ ਵਿਆਹਾਂ ਵਰੀਆਂ ਗਈਆਂ, ਹੁਣ ਤਾਂ ਸਹੁਰਿਆਂ ਦਾ ਕੰਮ ਕਰੋ ਬਸ। ਇਹ ਨਾਲੇ ਐਵੇਂ ਤਾਂ ਨਹੀਂ ਖੱਪਦੇ ਫਿਰਨਾ ਗਾ ਵੀ ਇੱਧਰ ਵੀ ਖੱਪੋ ਉੱਧਰ ਵੀ ਖੱਪੋ। ਨਾਲੇ ਭੈਣੇ, ਤੂੰ ਕਦੇ ਵਿਹਲੀ ਬਹਿ ਕੇ ਨਹੀਂ ਨਾ ਦੇਖਿਆ, ਤੈਨੂੰ ਬੜੀ ਅਚਵੀ ਜਿਹੀ ਲੱਗੀ ਪਈ ਹੋਣੀ ਆ ਕੰਮ ਕਰਨ ਦੀ, ਤੂੰ ਹੀ ਕਰ ਲਾ। ਚੱਲ ਕੋਈ ਨਾ ਮੰਮੀ, ਛੋਟੀ ਆ। ਉਹ ਤਾਂ ਇਹੀ ਤੈਨੂੰ ਮੈਂ ਕਹਿੰਦੀ ਹਾਂ ਵੀ ਚੱਲ ਉਹ ਤਾਂ ਛੋਟੀ, ਉਹਦੀ ਮਸਤੀ ਇਹੀ ਜੀ ਹੈ, ਤੂੰ ਨਾ ਬੋਲਿਆ ਕਰ ਮੇਰੀ ਧੀ, ਤੂੰ ਵੱਡੀ ਹੈ ਨਾਲੇ ਸਿਆਣੀ ਹੈ। ਹਾਂ ਹਾਂ ਮੰਮੀ। ਠੀਕ ਹੈ, ਚੰਗਾ। ਉਦੋਂ ਤਾਂ ਨਾ ਛੋਟੀ ਕਹਿ ਕੇ ਸਰ ਜਾਂਦਾ, ਪਰ ਵੱਡੀ ਦੀ ਵੀ ਕੋਈ ਇੱਜ਼ਤ ਹੁੰਦੀ ਆ। ਤੂੰ ਕਹਿੰਦੀ ਸੀ ਮੰਮੀ ਸੋਚਿਆ ਨਾ ਕਰ, ਇਹੀ ਚੀਜ਼ਾਂ ਨਾ ਮੈਨੂੰ ਸੋਚਣ 'ਤੇ ਮਜਬੂਰ ਕਰਦੀਆਂ ਨੇ। ਚੱਲ ਤੂੰ ਤਾਂ ਕੰਮ ਕਰ ਲਾ, ਉਹਨੇ ਤਾਂ ਕੁਛ ਕਰਨਾ ਨਹੀਂ। ਨੀ ਭੈਣੇ, ਤੂੰ ਕੀ ਸਾਰਾ ਦਿਨ ਫੋਨ 'ਚ ਲੱਗੀ ਰਹਿੰਦੀ ਆ, ਐਂ ਕਰ ਮਾੜੇ ਨਾ ਮੇਥੇ ਚੂਣ ਦੇ। ਭੈਣੇ ਮੈਨੂੰ ਐਂ ਦੱਸ, ਤੁਸੀਂ ਕਦੇ ਫਿਲਮ ਦੇਖਣ ਗਏ ਹੋ? ਫਿਲਮ? ਉਹ ਕਿਹੜੀ ਫਿਲਮ ਦੀਆਂ ਗੱਲਾਂ ਕਰਦੇ ਹੋ ਭੈਣੇ ਤੁਸੀਂ, ਨਜ਼ਾਰੇ ਤਾਂ ਅਸੀਂ ਲੈ ਕੇ ਆਏ ਅੱਜ, ਛੋਟੇ ਜੀਜੇ ਨੇ ਤਾਂ ਸਵਾਦ ਲਿਆਤਾ, ਕੱਲੇ ਹੱਥ ਤੇ ਗੱਡੀ ਮੋੜਦਾ ਕਰੇ। ਹਾਂ ਕਹਿਣ ਨੂੰ ਤਾਂ ਭੈਣੇ ਤੇਰੇ ਵਾਲਾ ਵੱਡਾ ਹੈ, ਪਰ ਗੱਲਬਾਤ ਤਾਂ ਸਰਾ ਨਾ ਛੋਟੇ ਜੀਜੇ 'ਚ ਹੈ। ਕਾਹਨੂੰ ਪੁੱਛਦੀ ਆ, ਇੱਕ ਹੱਥ ਸਟੇਅਰਿੰਗ ਤੇ ਦੂਜਾ ਹੱਥ ਮੁੱਛਾਂ ਤੇ, ਨਾਲੇ ਜਦੋਂ ਵੱਡਾ ਜੀਜਾ ਬੈਠਣ ਲੱਗਿਆ ਗੱਡੀ 'ਚ, ਉਹਨੂੰ ਕਹਿੰਦਾ ਕਾਤ ਨਾਲ ਬੈਠੀ। ਕਾਤ? ਕਾਤ ਕੀ ਹੁੰਦੀ ਆ? ਕਾਤ ਨੀ, ਔਕਾਤ। ਹਾਂ ਜਦੋਂ ਵੱਡਾ ਜੀਜਾ ਮੂਰਲੀ ਸੀਟ ਤੇ ਬੈਠਣ ਲੱਗਿਆ, ਛੋਟਾ ਜੀਜਾ ਪਤਾ ਕੀ ਕਹਿੰਦਾ? ਕਹਿੰਦਾ ਜਾ ਕੇ ਪਿਛਲੀ ਸੀਟ ਤੇ ਬੈਠ, ਉਹ ਵੀ ਜੁੱਤੀ ਝਾੜ ਕੇ। ਨਾਲੇ ਭੈਣੇ ਤੇਰੇ ਵਾਲੇ ਤਾਂ ਬੈਠਣਾ ਵੀ ਨੀ ਆਉਂਦਾ, ਐਂ ਮੂੰਹ ਜਾ ਲਟਕਾ ਕੇ ਬਹਿਜੂ ਬਿੱਲੀ ਜੀ ਬਣ ਕੇ। ਨਾਲੇ ਭੈਣੇ ਗੱਲਾਂ ਦੀਆਂ ਗੱਲਾਂ, ਇੱਕ 'ਚ ਗੱਲ ਮੁੱਕਦੀ ਆ, 100 ਚੋਂ 100 ਵਟਾ ਨੰਬਰ ਤਾਂ ਛੋਟੇ ਜੀਜੇ ਨੂੰ ਨੇ। ਦੇਖੀ ਦੱਸ ਦੋ ਨਾ ਮੈਨੂੰ ਕੀ ਗੱਲ ਆ, ਮੇਰਾ ਸਿਰ ਦੁਖੀ ਜਾਂਦਾ ਗੱਲ ਸੋਚ ਸੋਚ ਕੇ। ਜੇ ਤੈਨੂੰ ਮੈਂ ਗੱਲ ਦੱਸਦੀ ਨਾ, ਆ ਸਿਰ ਸੁਰ ਤਾਂ ਤੇਰਾ ਕਿਤਰੀ ਭੱਜੂ, ਦੰਦ ਜੇ ਗੱਡੀ ਜਾਂਦੇ। ਦੱਸ ਦੋ। ਦੱਸਾਂ ਫਿਰ, ਉਹ ਜਿਹੜੀ ਸਾਡੂ ਨੇ ਭਾਜੀ ਪਾਈ ਤੀ ਨਾ, ਅੱਜ ਦੁੱਗਣੀ ਕਰਕੇ ਮੋੜਤੀ। ਸੱਚੀ? ਇੰਨੀ ਲਾਹ ਵਾਹ ਕਰੀ ਆ ਨਾ, ਵੀ ਬਸ ਕਸਰੀ ਨਹੀਂ ਕੋਈ ਰਹੀ। ਸ਼ਾਬਾਸ਼ ਸ਼ਾਬਾਸ਼, ਲਵੀ ਤੂੰ ਮੇਰਾ ਸਾਲਾ ਦੀਗਾ, ਉਹਨੂੰ ਪੁੱਛ ਕੇ ਦੇਖੀ। ਦੱਸਿਆ ਸੀ ਉਹਨੇ,
तेनू पहले ही पता लग गई गल। ओह कहिंदा ना निक्का जीजा दा अत अत कहिंदा भैणे 100/100 नंबर तां तेरे वाले परौणे नहीं आ। कहिंदा वड्डा तां एवें बस महसूस च आए मुंह करके बह जांदा गा। सारियां गल्लां दस के आजी ओ थल्ले दोबारे रिपीट कर दे गल। ओहो कहिंदा सी ओहो वी भैणे 100/100 हौली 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 दस मैं मुछ नूं बना दे मैनूं। ਜਿਹੜੇ ਬੋਲਦੇ ਨੇ ਉਹਨਾਂ ਨੂੰ ਕੁਛ ਜੀਤੀਏ ਇੱਕ ਗੱਲ ਪੱਕੀ ਆ ਆਪਣੇ ਵਾਲਾ ਲੱਗਦਾ ਤਾਂ ਜਵਾਕ ਜਾ ਪਰ ਨਾ ਆਹ ਆਂਡੀਆਂ ਗਵਾਂਡੀਆਂ ਤੋਂ ਪੁੱਛ ਕੇ ਖੇਤੀ ਬਹੁਤ ਸੋਹਣੀ ਕਰੀ ਜਾਂਦਾ। ਕਣਕ ਬਹੁਤ ਸੋਹਣੀ ਖੜੀ ਆ ਓਏ ਸੋਹਣੀ ਖੜੀ ਆ ਮਾੜੀ ਨਹੀਂ ਹੈਗੀ ਤੇ ਮੂੰਹ ਤਾਂ ਐਵੇਂ ਬਣਾ ਲਿਆ ਪਤਾ ਨਹੀਂ ਕੀ ਹੋ ਗਿਆ ਹੁੰਦਾ। ਜੀ ਮੈਨੂੰ ਐਂ ਦੱਸੋ ਤੁਹਾਡੇ 'ਚ ਅਣਖ ਹੈਗੀ ਆ ਜਾਂ ਨਹੀਂ? ਕਿਉਂ ਕੀ ਹੋ ਗਿਆ? ਹਾਲੇ ਕਹਿੰਦੇ ਹੋਇਆ ਕੀ ਆ ਜਿਵੇਂ ਤੁਹਾਨੂੰ ਤਾਂ ਕੁਛ ਪਤਾ ਹੀ ਨਹੀਂ ਹੈਗਾ। ਯਾਰ ਦੱਸ ਦੇ ਗੱਲ ਕੀ ਆ। ਭਾਜੀ ਨੇ ਨਾ ਤੁਹਾਨੂੰ ਗੱਡੀ 'ਚ ਜੋ ਵੀ ਕੁਛ ਕਿਹਾ ਸੀ ਨਾ ਛੋਟੇ ਨੇ ਸਾਰਾ ਕੁਛ ਆ ਕੇ ਦੱਸਤਾ। ਫਿਰ ਕੀ ਹੋ ਗਿਆ? ਉਹਦੇ ਬੋਲਣ ਦੀ ਆਦਤ ਆ ਉਹ ਬੋਲ ਗਿਆ। ਉਹ ਛੋਟਾ ਉਮਰ 'ਚ ਉਹ ਵੀ ਬਸ ਜਿੰਨੇ ਕੀ ਸੋਚ ਰੱਖਦਾ ਓਨੀਆਂ ਕੁ ਗੱਲਾਂ ਕਹੀ ਜਾਂਦਾ। ਪਰ ਥੋਤੋਂ ਕੁਛ ਕਿਉਂ ਨਹੀਂ ਕਿਹਾ ਗਿਆ? ਚੱਲ ਕਹਿ ਦੂੰਗਾ ਫਿਰ ਕੀ ਹੋ ਜੂਗਾ? ਜੇ ਕਹਿਤਾ ਫਿਰ ਕੀ ਹੋ ਜੂਗਾ? ਇਕੱਲਾ ਰਿਸ਼ਤੇ ਹੀ ਖਰਾਬ ਹੋਊਗਾ ਹੋਰ ਕੀ ਹੋ ਜੂਗਾ? ਮੇਰੀ ਗੱਲ ਸੁਣ ਅੱਜ ਤਾਂ ਆਪਾਂ ਹੱਸਦੇ ਉਹ ਬਾਹਰ 'ਚੋਂ ਆਉਂਦੇ ਹਾਂ ਨਾ ਮਾਂ ਦਾ ਮੂੰਹ ਦੇਖ ਕੇ ਦੇਖੀ ਕਦੇ ਉਹ ਖਿੜ ਜਾਂਦਾ ਚਾ ਉਹਦੇ ਨਾਲ। ਉਹਦੇ ਦੋ ਕੁੜੀਆਂ ਨੇ ਦੋਨੇ ਜਦੋਂ ਅੱਡ ਅੱਡ ਆਇਆ ਕਰਨਗੀਆਂ ਦੋਨੇ ਕੁੜੀਆਂ ਦੇ ਇੱਕ ਦੂਜੇ ਕਣੀ ਨੱਕ ਬੁੱਲ ਕੱਢੂਗੀਆਂ ਫਿਰ ਕੀ ਬਣੂਗਾ? ਫਿਰ ਉਹ ਖੁਸ਼ੀ ਮਿਲ ਜੂਗੀ ਉਹਨੂੰ। ਪਰ ਫਿਰ ਵੀ ਜੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਭੂਤਨੀ ਜੀ ਦੀ। ਤੁਹਾਨੂੰ ਪਤਾ ਇਹਨੂੰ ਨਾ ਆਪਣੇ ਹੱਥਾਂ 'ਚ ਖੜਾਇਆ ਮੈਨੇ ਪਰ ਇਹ ਇੰਨਾ ਬਦਲ ਗਈ ਮੈਨੂੰ ਤਾਂ ਯਕੀਨ ਹੀ ਨਹੀਂ ਹੁੰਦਾ। ਓਏ ਬਦਲੀ ਇਹ ਨਹੀਂ ਬਦਲਿਆ ਤਾਂ ਵਕਤ ਆ। ਇੱਜ਼ਤ ਖਤਮ ਹੋ ਗਈ ਅੱਜ ਕੱਲ੍ਹ। ਬਸ ਇਕੱਲੇ ਨਾ ਬੰਦੇ ਆਪਦੇ ਈਗੋ ਦੇ ਗਵਾਨ 'ਚ ਹੀ ਫਿਰੀ ਜਾਂਦੇ ਨੇ। ਬਸ ਇਕੱਲਾ ਉਹਨਾਂ ਨੂੰ ਇਹੀ ਆ ਵੀ ਜ਼ਿੰਦਗੀ ਤਾਂ ਸਾਡੀ ਹੈ ਜੇ ਸਾਡੇ ਕੋਲ ਪੈਸਾ। ਪਰ ਐਂ ਭੁੱਲ ਗਏ ਉਹ ਵੀ ਪੈਸਾ ਤਾਂ ਹੱਥਾਂ ਦੀ ਮੈਲ ਹੁੰਦਾ। ਵਕਤ ਨੂੰ ਵਕਤ ਦੇਣਾ ਪੈਂਦਾ ਹਰ ਇੱਕ ਮੰਜ਼ਿਲ ਦੇ ਮੁਕਾਮ 'ਤੇ ਪਹੁੰਚਣ ਵਾਸਤੇ। ਠੀਕ ਹੈ ਨਾ? ਨਾਲੇ ਫਿਕਰ ਨਾ ਕਰ ਜੇ ਬਾਹਲੀ ਟੈਨਸ਼ਨ ਆ ਤੈਨੂੰ। ਆਪਾਂ ਮਾਤਾ ਨੂੰ ਮਿਲ ਗਏ ਆਪਾਂ ਚੱਲ ਪੈਂਦੇ ਹਾਂ। ਆਪਾਂ ਨੂੰ ਦੱਸ ਗਈ ਕੋਈ ਸਜ਼ਾ ਲੱਗੀ ਹੋਈ ਹੈ ਵੀ ਨਾਲੇ ਦੂ ਜਾਉਣਾ ਨਾਲੇ ਦਮ ਘੋਟ ਘੋਟ ਕੇ ਆਪਦੀ ਜ਼ਿੰਦਗੀ ਜਾਵਾਂਗੇ ਚੱਲਦੇ ਆਪਦੇ ਘਰੇ ਉਹੀ ਸਵਰਗ ਹੈ। ਉਹ ਤਾਂ ਹੈਗਾ ਜੀ ਮੇਰਾ ਤਾਂ ਆਪੋ ਉਰੇ ਨਾ ਦਮ ਘੁੱਟੀ ਜਾਂਦਾ ਚੱਲਦੇ ਆਪਾਂ। ਬਸ ਚੱਲਦੇ ਹਾਂ ਕੋਈ ਨਹੀਂ ਆਹ ਥੋੜ੍ਹੀ ਜਿਹੀ ਧੁੱਪ ਹੋਰ ਢੜ ਜਾਣ ਦੇ ਮਾਤਾ ਨੂੰ ਨਹੀਂ ਆਇਆ ਹੋਜੂ ਵੀ ਹੁਣ ਖੇਤੋਂ ਆਏ ਤੀ ਪਤਾ ਨਹੀਂ ਕੀ ਹੋ ਗਿਆ ਕਾਹਤੋਂ ਚੱਲ ਪਏ ਹੈਨਾ। ਜੀ ਫਿਰ ਮੈਂ ਕਰਦੀ ਬੈਗ ਪੈਕ ਕਰ ਲੈਂਦੀ। ਆਹੋ ਕਰ ਲੈ ਬੈਗ ਪੈਕ ਨਾਲੇ ਕਿਸੇ ਨੂੰ ਕੁਛ ਕਹਿਣ ਦੀ ਲੋੜ ਨਹੀਂ ਸਮਾਂ ਆਪ ਹੀ ਜਵਾਬ ਦਊਗਾ। ਠੀਕ ਹੈ ਨਾ? ਜਿਵੇਂ ਤੁਸੀਂ ਕਹੋ। ਹਾਂ ਜਾ ਨਹੀਂ ਕਮਲੀਏ ਆਖੇ ਬੋਲਦੇ ਕਾਹਤੋਂ ਨਹੀਂ ਅਣਖ ਨਹੀਂ ਹੈਗੀ ਤੁਹਾਡੇ 'ਚ ਭਲਾ ਇਹਨੂੰ ਪੁੱਛੇ ਕੋਈ ਵੀ ਅਣਖ ਸਿਰਫ ਇਹੀ ਗੱਲਾਂ 'ਚ ਹੀ ਹੁੰਦੀ ਹੈ ਕਿ ਰਿਸ਼ਤੇ ਖਰਾਬ ਕਰ ਲਓ। ਜ਼ਿੰਦਗੀ ਦੀ ਸਭ ਤੋਂ ਸੁਖਮ ਚੀਜ਼ ਹੀ ਤਾਂ ਇਹੀ ਹੈ ਜੇ ਜ਼ਿੰਦਗੀ ਚੱਜ ਦੀ ਜਾਣੀ ਹੈ ਤਾਂ ਵੀ ਰਿਸ਼ਤੇ ਨੇ ਜੇ ਜ਼ਿੰਦਗੀ ਨਰਕ ਬਣਾਉਣੀ ਹੈ ਤਾਂ ਵੀ ਰਿਸ਼ਤੇ ਨੇ। ਮਜ਼ਾਕ ਕਰਨ ਦੀ ਮੈਂ ਕਹਿੰਦੀ ਆ ਤੈਨੂੰ ਦੋ ਦਿਨ ਸਾਨੂੰ ਹੋਏ ਨੇ ਆਇਆ ਨੂੰ ਤੇ ਹੁਣ ਤਾਂ ਮੇਰਾ ਜੀ ਜਾ ਲੱਗਿਆ ਹੈਗਾ। ਓਏ ਮਾਤਾ ਫੇਰ ਆ ਜਾਗੇ ਦੋ ਦਿਨ ਤਾਂ ਸੌਖੇ ਲੰਘੇ। ਆ ਜੀ ਤੂੰ ਕੁੜੀਏ ਬੈਗ ਵੀ ਚੱਕ ਲਈ। ਪਿੱਛੇ ਕੰਮ ਕਰਦਾ ਨੀ ਸਰਦਾ ਜਾਣਾ ਤਾਂ ਦੇਖ ਪਊਗਾ ਹੀ।
ਇਹ ਵੀ ਤੇਰੀ ਗੱਲ ਸਿਆਣੀ ਆ ਪੁੱਤ, ਚੱਲ ਕੰਮ ਕਾਰ ਤਾਂ ਦੇਖਣਾ ਹੀ ਪੈਂਦਾ, ਪਰ ਮੇਰਾ ਤਾਂ ਨਾ ਜੇ ਸੱਚੀ ਪੁੱਛਦਾ ਬਾਹਲੀ ਜੀ ਜਿਹਾ ਲੱਗ ਰਿਹਾ ਸੀਗਾ। ਮਾਤਾ ਜੀ ਤਾਂ ਲਵਾਉਣੀ ਆਈ ਸੀ ਤੇਰਾ, ਹੁਣ ਅਸੀਂ ਕਰਨ ਕੀ ਆਈ ਸੀ? ਕਿਉਂ ਬਾਈ ਬੋਲਦਾ ਕੁਛ, ਚੁੱਪੀ ਹੋ ਰਹੀ ਹੈ? ਬੋਲੀ ਤਾਂ ਜਾਂਦੀ ਆ ਜੀ, ਤੁਸੀਂ ਬੋਲਣ ਦਾ ਮੌਕਾ ਦਿਓ, ਵੈਸੇ ਤਾਂ ਹੀ ਆ। ਚੰਗਾ ਬੋਲ, ਕਹੇ ਕੀ ਮਾਂ ਨੂੰ ਕਹਿਣਾ ਤਾਂ ਜਾਂਦੇ ਹੋਏ? ਕੁਛ ਨੀ ਮਾਂ, ਬਸ ਉਹਦਾ ਧਿਆਨ ਰੱਖੀ, ਠੀਕ ਹੈ ਨਾ? ਪੁੱਤ ਧਿਆਨ ਤਾਂ ਰੱਖਦੀ ਆ ਮੈਂ, ਮੈਂ ਤਾਂ ਬਸ ਤੁਹਾਡੇ ਨਾਲ ਮੇਰਾ ਜੀ ਲੱਗ ਜਾਂਦਾ, ਤਾਂ ਹੀ ਮੈਂ ਕਹਿੰਦੀ ਸੀ ਦੋ ਦਿਨ ਹੋਰ ਲਾ ਲੈਂਦੇ। ਭਾਜੀ ਚੱਲੇ ਤੁਸੀਂ? ਲੈ ਹੋਰ ਭਾਈ, ਕੰਮ ਕਾਰ ਬਹੁਤ ਕਰਨੇ ਨੇ। ਭੈਣੇ ਤੂੰ ਵੀ ਨੀ ਮੈਨੂੰ ਦੱਸਿਆ? ਹਾਂ ਸੱਚ, ਤੁਹਾਡੀਆਂ ਮੱਝਾਂ ਡੀਕਦੀਆਂ ਹੋਣੀਆਂ। ਉਹ ਬੜੀ ਛੇਤੀ ਚੱਲ ਪਿਆ ਸਾਡੂਆ, ਉਹ ਗੁੱਸਾ ਕਿਸੇ ਤਾਂ ਨੀ ਕਰ ਗਿਆ ਕਿਸੇ ਗੱਲ ਦਾ? ਉਹ ਲੈ ਭਾਈ, ਗੁੱਸਾ ਕਿਹਦਾ ਕਰਨਾ ਯਾਰ, ਨਾਲੇ ਗੁੱਸੇ ਵਾਲੀ ਕਿਹੜੀ ਗੱਲ ਹੋਈ ਆ, ਥੋੜਾ ਘਣਾ ਤਾਂ ਚੱਲਦੀ ਰਹਿੰਦੇ ਬਾਈ। ਓਏ ਨਾਲੇ ਇਹਦੀ ਤਾਂ ਤੈਂ ਘਰੇ ਦਾ ਤੈਂ ਵੀ ਗੋਹੇ ਕੂੜੇ 'ਚ ਮੱਤ ਮਾਰੇ ਰੱਖੀ ਹੈ, ਉਹ ਘੱਟੋ ਘੱਟ ਰਾਹਾਂ 'ਚ ਇਹਦੇ ਰੇਤਾ ਤਾਂ ਨਾ ਪਵਾ, ਕੋਈ ਹਲਕੀ ਭਾਰੀ ਗੱਡੀ ਦੇਖ ਲੈ। ਲਊਂਗਾ ਬਾਈ ਯਾਰ, ਬਾਕੀ ਹਜੇ ਤਾਂ ਸਾਡੀ ਇਹੀ ਗੱਡੀ ਹੈ। ਕਿਉਂ ਬਾਈ? ਉਹ ਤਾਂ ਹੈਗਾ ਹੀ ਜੀ, ਅੱਛਾ ਤਾਂ ਇਹਦੀ ਹੱਥ ਪਈ ਹੋਈ ਹੈ ਵੈਸੇ, ਆਣ ਜਾਣ ਸਖਾਲਾ ਲੱਗਦਾ ਨਾਲੇ। ਸਖਾਲਾ ਲੱਗਦਾ। ਭਾਜੀ ਸਾਡੇ ਕੋਲੇ ਵੀ ਆਇਓ ਕਦੇ ਮਿਲਣ। ਆਵਾਂਗੇ, ਕਿਉਂ ਨਹੀਂ ਆਵਾਂਗੇ, ਅਸੀਂ ਦੋਨੇ ਜਣੇ ਆਵਾਂਗੇ। ਜ਼ਰੂਰ ਆਵਾਂਗੇ। ਕਰਕੇ ਬੈਗ ਪੈਕ ਉਵੇਂ ਕਰਕੇ, ਕਿਉਂ ਮਾਤਾ ਚੜਾਈ ਵਿੱਚ ਹੀ ਮਾਂ ਨੂੰ ਵਢਾ ਲਾਂਗੇ। ਭੈਣੇ ਆਉਂਗੇ ਤਾਂ ਸਹੀ, ਪਰ ਆ ਸਕੂਟਰ ਜੇ ਤਾਂ ਨਾ ਆਇਓ। ਕਿਉਂ ਭੈਣੇ? ਸਾਡੀ ਨਾ ਆਂਢ ਗਵਾਂਢ ਚ ਬਹੁਤ ਇੱਜ਼ਤ ਬਣੀ ਹੋਈ ਆ, ਐਵੇਂ ਬੇਇੱਜ਼ਤੀ ਜੀ ਨਾ ਕਰਵਾ ਦਿਓ। ਨਾਲੇ ਮੰਮੀ ਕੀ ਬੇਇੱਜ਼ਤੀ ਹੁੰਦੀ ਆ ਲੈ ਦੱਸ। ਮੰਮੀ ਤੁਸੀਂ ਵੀ ਸਾਡੇ ਕੋਲ ਮਿਲਣ ਆਉਣਾ ਹੈ ਨਾ, ਨਾਲੇ ਤਾਂ ਕੱਪੜੇ ਲੀੜੇ ਵਧੀਆ ਪਾ ਕੇ ਆਇਓ, ਨਾਲੇ ਇਹਨਾਂ ਨਾਲ ਨਾ ਆਇਓ, ਸਾਨੂੰ ਫੋਨ ਲਾ ਦੀ, ਅਸੀਂ ਆਪੇ ਲੈ ਜਾਵਾਂਗੇ। ਵੈਸੇ ਤੂੰ ਤਾਂ ਮੇਰੀ ਕੀ ਗੱਲ ਸੁਣਨੀ ਆ, ਇਹ ਤਾਂ ਜਲੂਸ ਕਢਵਾਉਂਦੀ ਫਿਰਦੀ ਆ, ਨਾਲ ਤੂੰ ਵੀ ਕਢਵਾਏਂਗੀ, ਐਵੇਂ ਦੋਨੇ ਲੰਕਦੀਆਂ ਜੀ ਆਉਂਗੇ ਸਕੂਟਰ ਜੇ ਤੇ। ਛਿੰਦੀ ਬਹੁਤ ਹੋ ਗਿਆ ਤੇਰਾ, ਕੋਦੇ ਦੇਖੀ ਜਾਂਦੇ ਕੋਦੇ ਦੇਖੀ ਜਾਂਦੇ, ਸਾਨੂੰ ਬੋਲੀ ਜਾਂਦੇ ਸਭ ਬੋਲੀ ਜਾਂਦੀਆਂ, ਸ਼ਰਮ ਕਰ ਲੈ, ਤੂੰ ਤਾਂ ਮਾਂ ਵੀ ਨੀ ਬਖਸ਼ੀ। ਪਰ ਤੈਨੂੰ ਕਾਹਦੀ ਸ਼ਰਮਾ, ਨੀ ਜਿਹਨੇ 9 ਮਹੀਨੇ ਆਪਦੇ ਢਿੱਡ ਚ ਪਾ ਲੈਣਾ ਤੈਨੂੰ, ਤੂੰ ਤਾਂ ਉਹਦੀ ਨੀ ਹੋਈ, ਸਾਡੀ ਤਾਂ ਹੋਏਗੀ ਕੀ? ਨਾਲੇ ਤੁਸੀਂ ਕਹਿਣ ਤਾਂ ਤੁਸੀਂ ਸਭ ਤੋਂ ਛੋਟੇ ਹੋ, ਪਰ ਪੈਸੇ ਦੇ ਗੁਮਾਨ ਤੇ ਤੁਸੀਂ ਇੰਨੇ ਡੁੱਬੇ ਪਏ ਹੋ ਨਾ ਵੀ ਤੁਹਾਡੇ ਜਿੱਡਾ ਵੱਡਾ ਤਾਂ ਕੋਈ ਹੈ ਹੀ ਨੀ, ਮੈਂ ਤਾਂ ਸਮਝ ਨੀ ਆਉਂਦੀ ਤੁਸੀਂ ਕਾਹਤੋਂ ਚੁੱਪ ਹੋ। ਉਹ ਇਹਦਾ ਵੀ ਵਕਤ ਹੁੰਦਾ ਹੈ, ਚੁੱਪ ਤੋੜਨ ਦਾ ਵੀ ਕੋਈ ਵਕਤ ਹੁੰਦਾ ਹੈ ਨਾ। ਮੈਨੂੰ ਐਂ ਦੱਸ, ਇਦੋਂ ਪਹਿਲਾਂ ਆਪਾਂ ਇਹਨਾਂ ਦੀ ਬੇਇੱਜ਼ਤੀ ਕਰੀ ਜਾਂਦੇ, ਇਹ ਆਪਣੀ ਬੇਇੱਜ਼ਤੀ ਕਰੀ ਜਾਂਦੇ, ਸਾਡੂ ਵਾਲਾ ਗਮਾਨ ਕਰੀ ਜਾਂਦੇ ਨਾ, ਫੇਰ ਕੀ ਹੋ ਜਾਂਦਾ? ਆ ਨਾਲੇ ਗੱਲ ਸੁਣ, ਤੂੰ ਕਹਿੰਦਾ ਸੀ ਨਾ ਦਿਲ ਦੇਖਣਾ, ਗਰੀਬਾਂ ਦੇ ਪੱਲੇ ਦਾ ਇਕੱਲਾ ਦਿਲ ਏ ਹੁੰਦਾ, ਜਦੋਂ ਮਰਜ਼ੀ ਦੇਖ ਲਈ। ਆ ਗੱਡੀਆਂ ਵਾਲੇ ਨਾ ਬਹੁਤੇ ਪ੍ਰਾਹੁਣੇ ਨੀ ਕਹਾਉਂਦੇ, ਨਾਲੇ ਜਿਹੜੇ ਆ ਸਹੁਰੇ ਘਰੇ ਜਾ ਕੇ ਵੱਡੇ ਪ੍ਰਾਹੁਣੇ ਕਹਾਉਂਦੇ ਨੇ ਨਾ, ਕੌਡੀ ਦੀ ਇੱਜ਼ਤ ਨੀ ਹੁੰਦੀ ਘਰੇ ਉਹਨਾਂ ਦੀ। ਤੇ ਨਾਲੇ ਜਿਹੜੀ ਆ ਤੂੰ ਗੱਲਾਂ ਕਰਦੀ ਸੀ ਨਾ, ਸਾਡੀ ਮਰੂਤੀ ਸਾਡੀ ਮਰੂਤੀ, ਆ ਨੀਲੀ ਜੀ ਮਰੂਤੀ ਦਾ ਨਾ ਚਾਹੇ ਟੋਚਨ ਵਾਲੀ ਖਿੱਚ ਕੇ ਲੈ ਜੂ, ਖਿੱਚ ਕੇ। ਆ ਗੱਲ ਸੁਣੀ, ਲੜਾਈਆਂ ਪੜਾਈਆਂ ਨੂੰ ਨਾ ਇੱਥੇ ਖਤਮ ਕਰਦੀ, ਪ੍ਰਾਹੁਣਾ ਤਾਂ ਵੱਡਾ ਮੈਂ ਹੀ ਰਹੂੰਗਾ, ਜੇ ਬਾਕੀ ਸਾਡਾ ਦਿਲ ਦੇਖਣਾ ਹੋਇਆ ਨਾ ਆਈ ਕਦੇ, ਜ਼ਰੂਰ ਆਈ। ਚੰਗਾ ਮਾਂ, ਸਤਿ ਸ਼੍ਰੀ ਅਕਾਲ। ਚੰਗਾ ਤਾਂ ਮਨ 'ਚ ਨਾ ਰੱਖੀ ਕੋਈ ਵੀ, ਮੇਰਾ ਵੀ ਇਹ ਪਾਈ ਹੋਈ ਹੈ। ਚੰਗਾ ਕੋਈ, ਚੱਲ ਚੰਗਾ, ਕੋਈ ਨਾ ਕੋਈ ਨਾ, ਮਿਲਿਆ ਹੱਥ ਆਵਾਂਗੇ, ਮਿਲਾਂਗੇ ਆਈ ਕਦੇ, ਆਈ ਸਾਲੀਏ। ਚੰਗਾ ਕੋਈ ਨੀ, ਲੱਗ ਜੂਗਾ ਪਤਾ, ਸਿਆਣੀ ਬਣ ਕੇ ਤੈਨੂੰ ਵੀ ਦਿਖਾਉਂਗਾ ਮੈਂ ਵੀ ਪਿੰਡ 'ਚ ਗਰੀਬਾਂ ਦੀ ਵੀ ਇੱਜ਼ਤ ਹੁੰਦੀ ਹੈ। ਦੇਖਾਂਗੇ, ਦੇਖ ਲਈ ਦੇਖ ਲਈ, ਕੋਈ ਨੀ। ਗੱਲ ਸੁਣ ਲੈ, ਜੇ ਅਣਕ ਹੋਈ ਨਾ ਤਾਂ ਆਏਗਾ ਪੱਕਾ, ਜ਼ਰੂਰ ਆਊਂਗਾ ਸਾਧੂਆ, ਕਿਉਂ ਫਿਕਰੇ ਨਾ ਕਰ। ਮੇਰੀ ਗੱਲ ਸੁਣੋ ਜੀ, ਆ ਜਿਹੜਾ ਕੁਛ ਇਹ ਕਰਕੇ ਗਏ ਆ ਨਾ, ਇਹਦਾ ਬਦਲਾ ਤਾਂ ਜ਼ਰੂਰ ਲੈਣਾ ਪੈਣਾ ਇਹਨਾਂ ਤੋਂ। ਕੋਈ ਨਾ, ਜੇ ਹੁਣ ਇਹ ਅੰਖ ਨੂੰ ਵੰਗਾਰ ਹੀ ਗਿਆ ਨਾ, ਜੱਟ ਦਾ ਪੁੱਤ ਮੈਂ ਵੀ ਹਾਂ, ਅਣਖ ਪਗਾਊਂਗਾ, ਚੱਲਾਂਗੇ। ਨਾਲੇ ਜਿਹੜੇ ਹਿਸਾਬ ਨਾਲ ਗੱਲਾਂ ਕਰਕੇ ਗਿਆ ਨਾ, ਦੇਖਾਂਗੇ ਠਾਠ ਬਾਠ ਇਹਦੇ। ਪਰ ਦੇਖਿਓ ਅੱਗੇ ਅੱਗੇ ਹੁੰਦਾ ਕੀ ਹੈ, ਨਾਲੇ ਸਾਧੂਆਂ ਦਾ ਭੇੜ ਤਾਂ ਨਾ ਦੋ ਸਾਨਾਂ ਵਾਲਾ ਭੇੜ ਹੁੰਦਾ, ਇੱਕ ਨੂੰ ਤਾਂ ਢਹਿਣਾ ਹੀ ਪੈਂਦਾ। ਆ ਜਾ ਕਿਰ। ਓਏ ਆ ਜਾ ਹੁਣ, ਲੈ ਆ ਜ਼ਿਆਦਾ ਬੁਰਾ। ਆਉਣੀ ਆ ਜੀ।
ਕਿਹੜੀ ਗੱਲ ਤੇ ਹੱਸੀ ਹੈ? ਪਹਿਲਾਂ ਤੁਸੀਂ ਦੱਸੋ ਤੁਸੀਂ ਕਿਹੜੀ ਗੱਲ ਤੇ ਹੱਸੇ ਹੋ? ਐਂ ਥੋੜੀ ਗੱਲ ਬਣਦੀ ਹੈ, ਐਂ ਕਰ ਇੱਕ ਹੀ ਗੱਲ, ਹਾਂ ਸੱਚ ਗੱਲ ਕਹਿ ਗਿਆ, ਇੱਕ ਇੱਕ ਸ਼ਬਦ ਕਹਿੰਦੇ ਆਪਾਂ ਹਨਾ, ਮੈਂ ਤੂੰ ਤਾਂ ਬਸ ਸਾਹਮਣ ਲੱਗੇ ਜੱਬਲ ਦੀ ਜੱਬਲ ਹੀ ਰਹੇਗੀ, ਮੈਂ ਤਾਂ ਹੱਸਿਆ ਸੀ ਵੀ ਉਹ ਕੱਲ ਸਾਨੂੰ ਚੌੜਾ ਹੋਇਆ ਖੜਾ ਸੀ ਜਦੋਂ ਮੈਂ ਬੋਲਿਆ ਤਾੜ ਤਾੜ ਕਿਉਂ ਕੇ ਖੜ ਗਿਆ, ਬੋਲਿਆ ਪਤਾ ਮੈਂ ਕਿਉਂ? ਪਹਿਲਾਂ ਤਾਂ ਮੈਂ ਚੁੱਪੇ ਸੀ, ਤੈਂ ਬੁਲਾਤਾ ਮੈਨੂੰ, ਤੂੰ ਕਹਿੰਦੀ ਚੁੱਪ ਕਰ ਖੜੇ ਹੋ ਬੋਲਦੇ ਨੀ ਕੁਛ ਹੈ, ਫਿਰ ਬੋਲਣਾ ਪੈ ਗਿਆ ਮੈਨੂੰ। ਹੋਰ ਜੀ ਬਾਲੇ ਚੰਬਲੇ ਫਿਰਦੇ ਸੀਗੇ, ਆ ਛੋਟੀ ਨੂੰ ਦੇਖ ਲੋ ਮੇਰੇ ਹੱਥਾਂ ਚ ਖੇਡੀ ਆ, ਦੇਖਿਓ ਸੀ ਕਿਵੇਂ ਚਬਰ ਚਬਰ ਲੱਗੀ ਸੀ ਬੋਲਣ, ਜਦੋਂ ਮਾਰਿਆ ਨਾ ਉਹਦੇ ਕੰਨ ਤੇ ਟਕਾ ਕੇ ਫਿਰ ਬੁਸ ਬੁਸ ਕਰਦੀ ਨੇ ਮੂੰਹ ਥੱਲੇ ਹੀ ਕਰ ਲਿਆ, ਨਾਲੇ ਬੇਬੇ ਵੀ ਆਪਣੇ ਨਾਲ ਹੀ ਸੀ, ਆਪਣੀ ਤਾਂ ਚੜਾਈ ਹੋ ਗਈ। ਹਾਂ ਨਾਲੇ ਨਾਲੇ ਹੋ ਗਈ ਕਿ ਬੇਬੇ ਤਾਂ ਆਪਣੇ ਨਾਲ ਦੀ ਪਹਿਲੀ ਹੀ ਹੈ ਹਨਾ, ਉਹ ਤਾਂ ਪਹਿਲੀ ਨੱਕ ਬੋਲੀ ਜੇ ਕਰਦੀ ਸੀ, ਮੈਂ ਦੇਖਿਆ ਸੀ ਟੇਡੀ ਜੀ ਨਿਗਾਹ ਨਾਲ ਜਦੋਂ ਉਹ ਫੁਕਰੀ ਜੀ ਮਾਰਦਾ ਸੀ ਨਾ, ਮੇਰੇ ਤਾਂ ਬੇਬੇ ਐਂ ਬਹਿ ਜਾਂਦੀ ਆ ਲਵੇ, ਉਹਦੇ ਤਾਂ ਲਵੇ ਵੀ ਨੀ ਬੈਠੀ, ਮੰਜੇ ਤੇ ਵੀ ਨੀ ਬੈਠੀ। ਨਾਲੇ ਮੇਰੀ ਗੱਲ ਸੁਣ ਬਿਪਤ ਵਾਲੀ ਗੱਲ ਤਾਂ ਇਹ ਹੈ, ਹੁਣ ਚੜ੍ਹਾਈ ਤਾਂ ਜਿਹੜੀ ਹੋਣੀ ਸੀ ਹੋ ਗਈ ਆਪਣੀ, ਪਰ ਬਿਪਤ ਵਾਲੀ ਗੱਲ ਤਾਂ ਇਹ ਹੈ ਵੀ ਉਦੋਂ ਤਾਂ ਮੈਂ ਗੁੱਸੇ 'ਚ ਬਾਹਲਾ ਕੁਛ ਬੋਲਿਆ ਆ ਵੀ ਕਦੇ ਆ ਕੇ ਦੇਖੀ ਗਰੀਬਾਂ ਦੇ ਘਰੇ ਗਰੀਬਾਂ ਦੇ ਦਿਲ ਯੇ ਵੋ, ਪਰ ਮਸਲਾ ਤਾਂ ਉੱਥੇ ਅੜੂ ਵੀ ਆਪਾਂ ਖਰੇ ਉਤਰ ਜਾਂਗੇ। ਹੋਰ ਜੀ ਮੈਂ ਤਾਂ ਅਪਰਾਧ ਦੀ ਇਹੀ ਸੋਚੀ ਜਾਂਦੀ ਸੀ, ਉਹਦੇ ਤਾਂ ਨਖਰੇ ਹੇਠ ਵੀ ਨੀ ਕੁਛ ਆਉਂਦਾ, ਉੱਤਰ ਦੀ ਉਹਦੇ ਨਖਰੇ ਨੂੰ ਚਾਰ ਚੰਦ ਆਪਣੀ ਛਿੰਦੀ ਲਾ ਦਿੰਦੀ ਆ। ਓਏ ਹੋਰ ਯਾਰ ਮੈਂ ਤਾਂ ਆਪਾਂ ਹੀ ਸੋਚੀ ਜਾਂਦਾ ਸੀ। ਉਹ ਕੋਈ ਨਾ ਇੰਨੀ ਟੈਨਸ਼ਨ ਨਾ ਲਓ, ਹਲੇ ਕਿਹੜਾ ਉਹਨਾਂ ਨੇ ਫੋਨ ਕਰਤਾ ਵੀ ਅਸੀਂ ਆ ਰਹੇ ਹਾਂ। ਆਹ ਵੀ ਗੱਲ ਹੈ, ਚੱਲ ਮੈਂ ਪੀਂਦਾ ਚਾਹ ਦੀ ਘੁੱਟ ਤੇ ਇਹਦੇ ਬਾਅਦ ਚੱਲ ਲਾਉਣਾ ਕੱਖ, ਠੀਕ ਹੈ? ਤੂੰ ਆਥਣੇ ਐਂ ਕਰੀ ਸਾਗ ਹੀ ਬਣਾ ਲਈ। ਕੋਈ ਗੱਲ ਨਹੀਂ ਜੀ, ਹੈ ਨਾ ਜੋ ਤੁਸੀਂ ਕਹੋ। ਹਾਂ ਬਸ ਸਾਗ ਬਣਾ ਲਈ। ਚੰਗਾ ਮੈਨੇ ਵੇੜ ਦਾ ਘਰ ਦੇ ਕੰਮ। ਉਹਨਾਂ ਨਾਲ ਜਾ ਕੇ ਗੱਲ ਕਰਦੀ ਆ, ਕੋਠੇ ਤੇ ਜਾ ਕੇ ਖੜੇ ਹੋ ਗਏ ਆ, ਜਮਾਂ ਹੀ ਫਿਕਰ ਨਹੀਂ ਹੈਗੀ ਇਹਨਾਂ ਨੂੰ। ਚੁੱਪ ਕਰਕੇ ਜਾ ਕੇ ਨਾ ਉੱਪਰ ਖੜ ਗਏ ਆ, ਮੈਂ ਕਰਦੀ ਆ ਗੱਲ ਇਹਨਾਂ ਨੂੰ ਨਾ, ਐ ਕਿ ਸਾਡੀ ਜ਼ਮੀਰ ਮਰ ਗਈ ਵੀ ਅਸੀਂ ਚੁੱਪ ਕਰਕੇ ਬਹਿ ਜਾਵਾਂਗੇ। ਜੀ ਸੁਣਦੇ ਹੋ? ਨਾ ਤੁਹਾਡੇ ਚ ਮਾੜੀ ਮੋਟੀ ਕੋਈ ਅਣਖ ਹੈਗੀ ਆ ਕਿ ਨਹੀਂ? ਪਤਾ ਨੀ ਕਿਵੇਂ ਉਹ ਬੇਇੱਜ਼ਤੀ ਨੂੰ ਭੁੱਲ ਗਿਆ, ਮੈਂ ਤਾਂ ਨਾ ਹਜੇ ਵੀ ਸੀਸੇ ਅੱਗੇ ਖੜਦੀ ਆ, ਮੈਨੂੰ ਆਈ ਲੱਗਦਾ ਵੀ ਉਹਦੇ ਥੱਪੜ ਦੇ ਨਿਸ਼ਾਨ ਮੇਰੀ ਗੱਲ ਤੇ ਛਿਪੇ ਹੋਏ ਆ। ਉਹ ਦੋ ਕੜੀ ਦਾ ਬੰਦਾ ਤੁਹਾਨੂੰ ਇੰਨਾ ਕੁਛ ਕਹਿ ਗਿਆ ਤੇ ਤੁਸੀਂ ਅੱਗੋਂ ਚੁੱਪ ਕਰਕੇ ਖੜੇ ਰਹੇ। ਉਹ ਜੀ ਤਾਂ ਮੇਰਾ ਵੀ ਬਥੇਰਾ ਕਰਦਾ ਸੀ ਵੀ ਉਹਦੇ ਵੱਟ ਕੇ ਬਦਲੇ 'ਚ ਚਪੇੜ ਮਾਰਾਂ। ਆਹੋ ਕਰਦਾ ਸੀ ਜੀ, ਪਤਾ ਹੀ ਆ ਮੈਨੂੰ, ਮੇਰੇ ਨਾਲੋਂ ਜ਼ਿਆਦਾ ਬੇਇੱਜ਼ਤੀ ਤਾਂ ਉਹ ਤੁਹਾਡੀ ਕਰਕੇ ਗਏ ਆ, ਤੁਹਾਡੇ ਤੋਂ ਤਾਂ ਉਦੋਂ ਵੀ ਕੁਛ ਨਹੀਂ ਬੋਲਿਆ ਗਿਆ। ਓਏ ਕੋਈ ਨਾ ਘਰੋਂ ਨੀ ਕਾਹਤੋਂ ਹੈ, ਚੱਲਦੇ ਆਪਾਂ ਦੋ ਦਿਨਾਂ ਤੱਕ ਦੇਖਦੇ ਆ ਫਿਰ ਉਹਦੇ ਵੀ ਠਾਠ ਪਾਠ। ਦੋ ਦੋ ਦਿਨਾਂ ਤੱਕ ਨੀ, ਹੁਣੇ ਫੋਨ ਲਾਓ ਉਹਨਾਂ ਨੂੰ, ਉਹਨਾਂ ਨੂੰ ਕਹਿ ਦੋ ਵੀ ਅਸੀਂ ਤਾਂ ਕੱਲ ਨੂੰ ਆਉਣੇ ਆ। ਓਏ ਕੰਮ ਕਾਰ ਕਰਦੇ ਵੀ ਜ਼ਰੂਰੀ ਨੇ, ਹਜੇ ਕੱਲ ਤਾਂ ਆਏਗੇ ਆਪਾਂ। ਨਾ ਹੁਣ ਆਪਣੀ ਇੱਜ਼ਤ ਤੋਂ ਜ਼ਿਆਦਾ ਜ਼ਰੂਰੀ ਕੰਮ ਹੋ ਗਿਆ, ਮੈਨੂੰ ਨੀ ਪਤਾਗਾ, ਹੁਣੇ ਫੋਨ ਲਾਓ ਉਹਨਾਂ ਨੂੰ ਵੀ ਅਸੀਂ ਤਾਂ ਕੱਲ ਨੂੰ ਹੀ ਆਉਣਾਗਾ, ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ। ਚੱਲ ਲਾ ਦੇਣਾ ਫਿਰ। ਓਏ ਹਾਂ ਵੀ ਸਾਡੂ ਆ, ਠੀਕ ਹੈ? ਓਏ ਮੇਰਾ ਤਾਂ ਜੀਏ ਨਹੀਂ ਲੱਗਿਆ ਯਾਰ ਤੁਹਾਡੇ ਬਿਨਾ, ਫਿਰ ਐਂ ਕਰੀ ਕੱਲ ਨੂੰ ਆ ਰਹੇ ਹਾਂ ਅਸੀਂ, ਠੀਕ ਹੈ? ਆਹੋ ਖੁਸ਼ ਹੋ ਜਨਾਬ। ਖੁਸ਼ ਨਹੀਂ ਹਜੇ ਮੈਂ, ਜਦੋਂ ਮੈਂ ਆਪਦੀ ਬੇਇੱਜ਼ਤੀ ਦਾ ਬਦਲਾ ਲੈਣਾ ਖੁਸ਼ ਤਾਂ ਮੈਂ ਉਦੋਂ ਹੀ ਹੋਊਂਗੀ। ਲੈ ਵੀ ਸਾਡੂ ਆ, ਕਰ ਲੈ ਤਿਆਰੀ ਫਿਰ, ਜਿਹੜੀ ਭਾਜੀ ਤੂੰ ਪਾ ਕੇ ਗਿਆ ਸੀ ਨਾ ਉਹਨੂੰ ਮੋੜਨ ਦਾ ਟਾਈਮ ਆ ਗਿਆ। ਅਖੇ ਸਾਲੇ ਕਹਿੰਦੇ ਅਸੀਂ ਆਵਾਂਗੇ, ਸਾਲੇ ਉਹ ਜਿਹੜੀ ਲੜਾਈ ਹੋ ਗਈ ਹੋ ਗਈ ਵੀ ਦੁਬਾਰੇ ਦੱਸ ਉਹਨੂੰ ਸ਼ੁਰੂ ਕਾਹਤੋਂ ਕਰ ਲਿਆ। ਹੋਰ ਤੁਸੀਂ ਟੈਨਸ਼ਨ ਕਾਹਨੂੰ ਲੈਂਦੇ ਹੋ ਜੀ, ਆ ਜਾਣ ਦੋ ਉਹਨਾਂ ਨੂੰ, ਆਪਣੇ ਘਰੇ ਕਿਹੜਾ ਕਿਸੇ ਚੀਜ਼ ਦੀ ਕਮੀ ਆ। ਆਹੋ ਆਪਣੇ ਘਰੇ ਕਿਹੜਾ ਕਿਸੇ ਚੀਜ਼ ਦੀ ਕਮੀ ਹੈ, ਦੱਸੀ ਕੀ ਕੀ ਹੈ ਆਪਣੇ ਘਰੇ? ਮੈਂ ਦੱਸਦੀ ਆ ਜੀ, ਆ ਫੜਿਓ ਮੜਾ ਜਾ, ਆ ਫੜੋ ਤਾਂ। ਹਾਂ ਮੂੰਗੀ ਦੀ ਦਾਲ, ਮਸਰੀ ਦੀ ਦਾਲ, ਮੋਠਾ ਦੀ ਦਾਲ, ਛੋਲੇ ਦੀ ਦਾਲ ਵੀ ਪਈ ਆਪਣੇ। ਫੜੀ ਮਕਲਾਵਾ,
ਹੋਰ ਦਾਲਾਂ ਖਵਾਈ ਜਾਈ ਇਹਨੂੰ। ਨਾ ਦਾਲਾਂ ਕੀ ਮਾੜੀਆਂ ਨੇ ਜੀ। ਓਏ ਘਰੇ ਕੀ ਕੀ ਬਣਿਆ ਸੀਗਾ, ਪਨੀਰ ਭੁਰਜੀ ਤੱਕ ਬਣੀ ਸੀ, ਉਹ ਬੰਦੇ ਨੇ ਫਿਰ ਉੱਥੇ ਵੀ ਨਖਰੇ ਕਰੇ ਸੀ। ਖਵਾਏਂਗੀ ਤੂੰ ਦਾਲਾਂ? ਫਿਰ ਜੀ ਆਪਾਂ ਕੀ ਕਰਾਂਗੇ? ਕਰਾਂਗੇ ਨੀ, ਪੈਸੇ ਚਾਹੀਦੇ ਨੇ ਸਿੱਧਾ ਪੱਤਾ, ਜਿਹੜਾ ਆਪਾਂ ਤਾਂ ਚਿਬੜਾ ਹੀ ਚਟਨੀ ਨਾਲ ਖਾਈ ਜਾਂਦੇ ਹਾਂ, ਜਿਹੜੇ ਸਕਾਈ ਬੈਠੀ ਆ ਉਹਨੂੰ ਨੀ ਖਵਾ ਸਕਦੇ। ਸਾਡੂ ਹੈ ਉਹ ਵੀ ਸਾਡੂ ਉਹ ਹੈ ਜਿਹੜਾ ਵਿਗੜਿਆ ਹੋਇਆ ਹੁੰਦਾ, ਜਿਹੋ ਜਿਹਾ ਸਾਨ ਵਿਗੜ ਗਿਆ ਜਿਹੋ ਜਿਹਾ ਸਾਡੂ ਵਿਗੜ ਗਿਆ, ਇੱਕ ਬਰਾਬਰ ਨੇ, ਨਾ ਨੱਥ ਪਵੇ ਨਾ ਸਾਲਾ ਰੁਕੇ। ਚੱਲ ਦੇਖਦਾ ਮੈਂ ਲਾਉਣਾ ਦਿਮਾਗ। ਦਿਮਾਗ ਲਾ ਕੇ ਕੀ ਹੋਊਗਾ ਜੀ, ਸਿੱਧਾ ਪੱਤਾ ਲਿਆਉਣਾ ਜਾ ਕੇ ਲਿਆਓ, ਪਰ ਉਹਨੂੰ ਪੈਸੇ ਵੀ ਚਾਹੀਦੇ ਨੇ। ਨਾ ਨਾ ਸਿੱਧੇ ਪੱਤੇ ਵਾਲਾ ਤਾਂ ਮੇਰਾ ਸਹੁਰਾ ਲੱਗਦਾ, ਵੀ ਆਈ ਲੈ ਕੇ ਆਜੂ, ਇਹੀ ਤਾਂ ਮੈਂ ਕਹਿਣਾ ਵੀ ਪੈਸੇ ਚਾਹੀਦੇ ਨੇ, ਜਿੰਨੇ ਕੁ ਹੈਗੇ ਸੀ ਪਹਿਲਾਂ ਤਾਂ ਨਵੀਂ ਜੁੱਤੀ ਪੈ ਕੇ ਜਾਊਂਗੇ ਤਾਂ ਵੇਖੀ, ਨਵੀਂ ਜੁੱਤੀ ਦੇ ਪੈਸੇ ਲੱਗ ਗਏ, ਬਾਕੀ ਪਾ ਲੈ ਤੇਲ ਇਹਦਾ। ਫਿਰ ਉਹ ਤਾਂ ਲੱਗਣੇ ਸੀ ਜੀ ਜਿਹੜੇ ਲੱਗਣੇ ਨੇ। ਉਹ ਚੱਲ ਠੀਕ ਹੈ, ਚੰਗਾ ਉਹ ਹੀ ਬੋਲ ਪਿਆ ਮੈਂ ਵੀ। ਚੱਲ ਮੈਂ ਦੇਖਦਾ ਕੀ ਹੱਲ ਹੋ ਸਕਦਾ, ਜਾਂਦਾ ਕਿਸੇ ਪਾਸੇ। ਖਸਮ ਜਦੋਂ ਆਊ ਬਿਪਤਾ ਲੈ ਕੇ ਆਊ। ਜੀ ਮੈਂ ਕਹਿੰਦੀ ਸੀ ਬਹੁਤੀ ਫਿਕਰ ਨਾ ਕਰੋ, ਸਭ ਕੁਛ ਹੋ ਜੂਗਾ। ਹੋ ਜੂਗਾ ਨੀ, ਕਰਨਾ ਪਊਗਾ, ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ। ਚੱਲ ਠੀਕ ਹੈ ਕਰ ਲੈ ਕੰਮ, ਮੈਂ ਜਾ ਕੇ ਆਉਣਾ ਇੱਕ ਮਿੱਤਰ ਲਵੇ। ਜੀ ਆ ਦੇਖਿਓ ਮੈਂ ਸੋਹਣੀ ਲੱਗਦੀ ਆ। ਤੂੰ ਬੰਦੇ ਬੰਦੇ ਬਾਲੀ ਸੋਹਣੀ ਲੱਗੀ ਜਾਂਦੀ ਹੈ, ਕਿਤੇ ਨਜ਼ਰੇ ਨਾ ਲੱਗ ਜੇ ਕੋਈ ਕਾਲਾ ਟਿੱਕਾ ਲਾ ਲੈਂਦੀ, ਕੋਈ ਕੋਈ ਕਾਲਾ ਕੱਪੜਾ ਹੀ ਪਾ ਲੈਂਦੀ, ਉਤੋਂ ਦੀ ਆ ਕੋਟੀ ਏ ਪਾ ਲੈਂਦੀ, ਕਿਤੇ ਨਜ਼ਰ ਲਵਾ ਲੈ। ਨਾ ਨਾ ਜੀ ਨਜ਼ਰ ਨਹੀਂ ਲੱਗਦੀ, ਆ ਦੇਖੋ ਕਾਲੇ ਸੈਂਡਲ ਕਾਹਦੇ ਵਾਸਤੇ ਪਾਏ ਆ, ਇਹ ਨਜ਼ਰ ਵਾਸਤੇ ਹੀ ਪਾਏ ਆ, ਨਾਲੇ ਉੱਥੇ ਕੰਮ ਆਉਣਗੇ। ਮੇਰੀ ਗੱਲ ਸੁਣੋ, ਹੁਣ ਟਾਈਮ ਨਾ ਵੇਸਟ ਕਰੀ ਚੱਲੋ, ਨਾਲੇ ਨਾ ਉਹ ਜਿੰਨੀਆਂ ਮਰਜ਼ੀ ਚਾਲਾਂ ਖੇਡੀ ਜਾਣ, ਆਪਾਂ ਆਪਣੀ ਬਣਾ ਕੇ ਰੱਖਣੀ ਆ, ਆਪਾਂ ਨਹੀਂ ਲੜਾਈ ਕਰਨੀ ਜਮਾਂ ਵੀ। ਮੈਂ ਤਾਂ ਨਹੀਂ ਕੁਛ ਬੋਲਦਾ, ਤੂੰ ਆਪ ਤਾਂ ਦੇਖ ਲੈ। ਮੈਂ ਵੀ ਨਹੀਂ ਬੋਲਦੀ, ਆਪਾਂ ਦਬਣਾ ਨਹੀਂ ਹੈਗਾ ਬਸ, ਚਲੋ ਤੁਸੀਂ ਗੱਡੀ ਕੱਢੋ। ਗੱਡੀ ਤੁਹਾਡੀ ਰਾਣੀ ਸੁੰਦਰਾ? ਰਾਣੀ ਸੁੰਦਰਾ ਕੋਈ ਅੱਜ ਰਾਣੀ ਸੁੰਦਰਾ ਨਹੀਂ ਜਾਂਦੀ ਹੈਗੀ, ਨਾਲੇ ਉਦੋਂ ਉਹਨਾਂ ਨੇ ਨਾ ਰਾਣੀ ਸੁੰਦਰਾ ਦੀ ਵੀ ਬੇਇੱਜ਼ਤੀ ਕਰੀ ਹੈ, ਅੱਜ ਤਾਂ ਗੱਡੀ ਹੋਰ ਜਾਊਗੀ ਨਾਲੇ ਬੰਦਾ ਵੀ। ਹੈਂ ਗੱਡੀ ਵੀ ਹੋਰ ਬੰਦਾ ਵੀ ਹੋਰ? ਹਾਂ ਕੌਣ? ਅੱਛਾ ਉਹੀ। ਹਾਂ ਉਹੀ। ਠੀਕ ਆ ਚੱਲ ਹੁਣ ਤਿਆਰੀ ਕਰ ਲੈ, ਤੈ ਆਉਣ ਵਾਲੀ ਹੋਊ। ਚਲੋ ਆ ਜਾਓ ਫਿਰ। ਹੋਰ ਚੱਲ ਕੇ ਆ ਗਏ ਜੀ ਤੁਸੀਂ। ਇਹਨੂੰ ਕੀ ਕਹਿੰਦੇ ਨੇ ਹੋਰ? ਆਖੇ ਆ ਗਏ ਜੀ ਤੁਸੀਂ, ਹੋ ਗਿਆ ਇੰਤਜ਼ਾਮ ਜੀ? ਆਹੋ ਆ ਆ ਸੰਭਾਲ ਬਣਦਾ ਸੀ, ਆ ਫੜ 10-12 ਹਜ਼ਾਰ ਰੁਪਇਆ ਸਾਂਭ ਕੇ ਰੱਖੀ। ਚਲੋ ਜੀ ਪੈਸੇ ਦਾ ਇੰਤਜ਼ਾਮ ਵੀ ਹੋ ਗਿਆ, ਹੁਣ ਤੁਸੀਂ ਨਾ ਬਿਲਕੁਲ ਟੈਨਸ਼ਨ ਫ੍ਰੀ ਹੋ ਜਾਓ, ਬਸ ਹੁਣ ਤਾਂ ਉਹਨਾਂ ਦੇ ਆਉਣ ਦੇ ਇੰਤਜ਼ਾਰ ਹੈ, ਜਦੋਂ ਮਰਜ਼ੀ ਆ ਜਾਣ। ਆਹੋ ਜਦੋਂ ਮਰਜ਼ੀ ਆ ਜਾਣ। ਚੱਲ ਸਿੱਧਾ ਪੱਤਾ ਮੈਂ ਉਹਨੂੰ ਕਹਿ ਤਾ ਜਵਾਕ ਜੀ ਨੂੰ, ਉਹ ਦੁਕਾਨ ਤੋਂ ਆਪ ਹੀ ਫੜਾ ਜੂਗਾ। ਕੋਈ ਨਾ ਜੀ ਠੀਕ ਹੈ, ਆਪਾਂ ਉਹਨਾਂ ਦੀ ਜੁੱਤੀ ਥੱਲੇ ਨਹੀਂ ਆਉਣਾ, ਚਾਹੇ ਕੁਛ ਵੀ ਹੋ ਜੇ, ਚਾਹੇ ਇਹਦੀ ਮੈਨੂੰ ਕਿੱਡੀ ਮਰਜ਼ੀ ਕੀਮਤ ਚੁਕਾਉਣੀ ਪੈ ਜੇ। ਠੀਕ ਹੈ? ਮਤਲਬ ਤੁਹਾਡਾ ਸਮਝੀ ਨਹੀਂ ਜੀ ਮੈਂ। ਉਹ ਚੱਲ ਮਤਲਬ ਤਾਂ ਆ ਸਮਝਾਉਣਗੇ ਜਿਹੜੇ ਆ ਪਏ ਨੇ, ਸਾਂਭ ਕੇ ਰੱਖ ਦੇ। ਆਹੋ ਸਾਂਭ ਦੇ, ਕਮਲੀ ਹੋਈ ਪਈ ਹੈ ਵੀ। ਮੇਰੇ ਬਾਪ ਦੀ ਨਿਸ਼ਾਨੀ ਹੈ, ਤੇ ਅੱਜ ਇੱਕ ਉਹ ਸਾਡੂ ਨੂੰ ਖੁਸ਼ ਕਰਨ ਵਾਸਤੇ ਮੈਂ ਇਹਦੇ ਵੱਟੇ ਪੈਸੇ ਲੈ ਆਇਆ, ਜੇ ਕਿਤੇ ਕਿਤੇ ਇਹ ਨਾ ਚੁਕਾਏ ਗਏ ਅਗਲਾ ਤਾਂ ਚਾਬੀ ਫੜ ਕੇ ਲੈ ਜੂ।
फिर दस होर चाहे कुछ नहीं कमाया पर बापू वाली कमाई तो सामी हुई है ना। ओहो रस्तान ओके मैं जुगनू हां वधिया सर जी पहुंच गया पहुंच गए। ओ बल्ले भरजाई बड़ा संतरा टाइप बनी फिरदी हां ना हुन मैनू तारीफ समझा के बेइज्जती ओ ना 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 तारीफ ए समझो फिर ठीक है। ओ इक्को इक ता मेरी भरजाई है तू तेरी बेइज्जती थोड़ा करांगे तारीफ ए करांगे भरजाई और फिर चाह पानी नहीं पुछदे ओए खासमा तेरी होर भरजाई भी है जेड़ी वेट करी जांदे तेरी चल के ना फिर छेड़ ला गड्डी चल आ जाए ता मोरनी आ पहला पौंदी जाऊगी चल चाह जूठी पीवा आ जाओ जना एदी मोरनी नी आ पहला बाद च पवा लियो ते रानी सुंदरा ना कोई भजा के ले जे एनू ते जिंदा ला दो ओ तेरे च भी बट्टे घर वाली कोई डीएनए है ही नहीं ओए नौकर चाकर आपी बंद कर देंगे तू बैठ विच ओ चलो चलो जी चलो तू खोल मेरा साधू आ यार मैं मुनी पैर थले चल गिर मेरी बेइज्जती कराएगा तू खोल खोल ओहो जी मैं ता सारे ना वाहेगुरु करदी आई की गल होर चोहारे अरगा ता हैगा इने पैर ब्रेक ते पहुंचदे वी आ ओए आउंदे दी पैर ता बंदा ता पूरे काम दा है उई निका जा लगी जावे मैं खाऊ इने कस दे विच मारे इना निका उनी तिखा है ओए आ जा हुन आ बज के अलार्म मुल्ला दा आ गयो आ गई बस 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 रे आ गया ओए साधुआ आन सारी लग गए आ अंदर ता हो जाओ तू भी बोलनो ना हटी आ जा आ गई ਸਤਿ ਸ਼੍ਰੀ ਅਕਾਲ ਜੀ ਤਾਰਾਂ ਵਾਲੀ ਨੀਵੀਆਂ ਬੰਨ ਰੱਖੀਆਂ ਨੇ ਸਤਿ ਸ਼੍ਰੀ ਅਕਾਲ ਭੈਣ ਸਤਿ ਸ਼੍ਰੀ ਅਕਾਲ ਕਿਵੇਂ ਭੈਣੇ ਵਧੀਆ ਵਧੀਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਆਜੋ ਜੀ ਆਜੋ ਅਸਾਂ ਕਦੋਂ ਦੇ ਡੀਕੀ ਜਾਂਦੇ ਆ ਵੀ ਮੇਰੇ ਸਾਡੂ ਨੇ ਆਉਣਾ ਮੈਨੂੰ ਤਾਂ ਬਾਲਾ ਜਾਤੀ ਅੱਜ ਗੁੱਸੇ ਜਿਹੀ ਨਹੀਂ ਲੱਗਦਾ ਠੀਕ ਲੱਗਦਾ ਹੈਨਾ ਆਜਾ ਬਹਿ ਜਾ ਬਹਿ ਜਾ ਇੱਧਰ ਬੈਠੋ ਤੁਸੀਂ ਓਏ ਜੱਟ ਤਾਂ ਕੁਰਸੀ ਤੇ ਬੈਠੂ ਆਜਾ ਬਾਈ ਬਹਿ ਜਾ ਓਏ ਜਗੂਨਾ जीजा अपनी गल ता होर अज साडे नाल भी रिश्तेदार आया होया नाले आवाज मार के कह दे चाह जी ठंडी ना मत्थे मारे किते ना जी ना खास रिश्तेदार दा ता सानू खास ध्यान रहंदा जमी नी ओ सच ठंडी ना रह जे गर्म कर ली ओ मर जा सेका लवा ले ही ठीक है जी कहता हूं तो ठीक है खास बंदे दा खास ही ध्यान रखियो होना ओ लो जी तुसी जमा ना टेंशन लो जिन्ने मर्जी दिन रह के जायो हां हुण तां असी खास ही दिन रह के जावांगे रहो जी रहो तोड़ा आपदा घर है क्यों भाई क्यों साडू करनी पैंदा चलो ये गल्लां च की रखिया जी मैं चाह चक्के लिया
क्यों देखा फिर जी आगना हजे भी सुलगदी आ कोई ना फिर पांबड़ बनानी है आपा पहला चाह पानी तो पी लिए नाले खावे क्रीम वाले बिस्कुट आहो वे तू दो वादी खाली तेनू असि घरों भी नहीं कुछ खवाया कोई गल नहीं भरजाई तू मेरी टेंशन ना ले भाई हैगा ना नाल हेलो जी क्रीम वाले बिस्कुट भी मैं स्पेशल लिया थी चाह ले लो जी तुसी बैठ के चाह पी लो कोई कोई नहीं बैठ जा तू तुसी बैठो बैठ जा ही बैठ जा हेलो लुई लो जी हेलो लुई ਦੀਦੀ ਤੂੰ ਕਿਵੇਂ ਅੰਦਰ ਜਾ ਕੇ ਖੜ ਗਈ ਆ ਚਾਹ ਪੀ ਲੈਂਦੀ ਸਾਰਿਆਂ ਕੋਲੇ ਬੈਠ ਕੇ ਨਾ ਨਾ ਮੇਰਾ ਨਹੀਂ ਜੀ ਕਰ ਰਿਹਾ ਸੀ ਚਾਹ ਪੀਣ ਦਾ ਪੀ ਲਈ ਸਾਰਿਆਂ ਨੇ ਚਾਹ ਹਾਂ ਚਾਹ ਤਾਂ ਪੀ ਲਈ ਸਾਰਿਆਂ ਨੇ ਤੂੰ ਵੀ ਬੈਠ ਕੇ ਪੀ ਲੈਂਦਾ ਆਰਾਮ ਨਾਲ ਨਾ ਬਸ ਮੇਰੀ ਤਾਂ ਇੱਕ ਘੁੱਟ ਰਹਿ ਗਈ ਸੀ ਮੈਂ ਕਿਹਾ ਚਲ ਮੈਂ ਵੇਖ ਲਾਂ ਕੀ ਕਰੀ ਜਾਂਦੀ ਆ ਚਲ ਵਧੀਆ ਕੀਤਾ ਜਿਹੜਾ ਤੁਸੀਂ ਆ ਗਏ ਆਉਣਾ ਤਾਂ ਸੀ ਗਈ ਜਦੋਂ ਤੁਸੀਂ ਇੰਨੀ ਆਕੜ ਨਾਲ ਕਹਿ ਕੇ ਆਏ ਸੀ ਨਹੀਂ ਅੜੀਏ ਹਲੇ ਤੱਕ ਮੇਰੇ ਨਾਲ ਗੁੱਸੇ ਹੀ ਆ ਬਸ ਕਰ ਹੁਣ ਭੁੱਲ ਜਾ ਤਾਂ ना मैं ता गुस्से गिले सारे मिटाउन आई हां मैनूं ता कोई गुस्सा नहीं नाले भैणे चपेट मार के ना मेरे वधीकी ता तू ही कीती सी माफ कर दे भैणे बस उदन ना गुस्से च मैं ता हाथ चक्किया गया उदन तू भी ना बाला बोल गई सी मैनूं मैं ता किथे कुछ भी नहीं बोलिया सी मैं ता तैनूं बस कर अड़िए तैनूं पता ता हैगा एक औरत ही रिश्तिआं नूं जोड़ के रख सकदी है ते रिश्तिआं नूं तोड़न च वी एक औरत दा ही हाथ हुंदा माँ ने अपन ना रिश्ते जोड़ने सिखाए ने चल चंगा मैं भांडे चक्या वा बारो रोसे गिले तो एक बार दिल च बह जाना वो नहीं छड़ी दे नाले इहदा तो मैं बदला लेके ही छड़ना जिहड़ी तू मेरी बेइज्जती कीती आ माँ ने सिखाया तो हैगा भी कट्ठियां रहना पर यह नहीं कहा माँ ने भी जे वह निक्की है तो उहदे ते हाथ चक दी तू नाले देखी चल मेरा दा लगन दे एक बारी भैणे तू तो मेरे चपेड़ ही मारी सी ना ते तेरे भी मैं जुत्तियां पवा के ही जाणगा भाजी कोलो ओ बई मैनू तो कोई गल दस मसला थोड़ा गंभीर लगता ओ जूनू आ गंभीर दी भी गल सुन ला ओया पिछे जे सी सौरी जाके आए थे अच्छा ओए उत्थे तेरी भरजाई ने कुछ कहता होना फिर पता इन्हें की कीता बहुत हो गया तेरा कोदे देखी जाने कोदे देखी जाने सानू बोली जाने सब बोली जानी शर्म कर ला तू तो मां भी नहीं बख्शी पर तेनू कह दिया शर्मा नी जिने 9 महीने अपने ढिड च पाल लेना तेनू तू तो ओदी नहीं हुई साडी तो होएगी की अच्छा बड़ी भरजाई ने छोटी भरजाई दे थप्पड़ मारया ओ फिर तेरा साडू तो नहीं बोलिया कुसा ओए ओए भी बहुत बात चढ़ के बोलदा सी बोलदा पता की अपनी रानी सुंदरा नू आ लड़ू जे स्कूटर लग गया ना टोचन पा के खिच के ले जू मैं अच्छा आहो ਇਹਦਾ ਤਾਂ ਫਿਰ ਕੁਛ ਨਾ ਕੁਛ ਕਰਨਾ ਪਊ ਉਹ ਲਾ ਦਮਾ ਕਬ ਦਾ ਫਿਰ ਬਲਾ ਪਰਜਾਈ ਨੂੰ ਫਿਰ ਓ ਸਿੰਧੀਏ ਉਰੇ ਆ ਕੀ ਹੋ ਗਿਆ ਜੀ ਉਹ ਲੈ ਪਰਜਾਈ ਐਡੀ ਗੱਲ ਹੋ ਗਈ ਤੈਂ ਮੈਨੂੰ ਦੱਸੀ ਨਹੀਂ ਕਿਹੜੀ ਗੱਲ ਲੈ ਕੁੰਡੀਆਂ ਦੇ ਸਿੰਘ ਫਸ ਗਏ ਹੁਣ ਨਿੱਤਰੂ ਵੜੇਵੇਂ ਖਾਣੀ ਉਹ ਸਿੰਘ ਹੁਣ ਤੂੰ ਕੱਢੇਂਗੀ ਉਹ ਵੀ ਤੋੜ ਕੇ ਪਤਾ ਨਹੀਂ ਦੋ ਮੈਂ ਬਾਜ਼ਾਰ ਤਾਂ ਨਹੀਂ ਪਾਈ ਜਾਂਦੇ ਆ ਉਹ ਦੱਸ ਓਏ ਲੈ ਪਰਜਾਈ ਇੱਧਰ ਕਰ ਹੱਥ ਫੇਰ ਆਏ ਨਹੀਂ ਆਏ ਕਰ ਓਏ ਤੂੰ ਜਿਹੜਾ ਕੋਈ ਦੱਸਣਾ ਆਈ ਦੱਸ ਦੇ ਜਾਂ ਕੰਨ 'ਚ ਦੱਸ ਦੇ ਉਹ ਕਰਤਾ ਸਹੀ ਨੂਣ ਮਿਰਚ ਮਸਾਲਾ ਹਲਦੀ ਘਿਓ ਦੁੱਬੜਾ ਔਰਤੀ ਉਹ ਪੋਰ ਕਿਉਂ ਦਿੱਤੀ ਔਰਤ ਦਾ ਜੰਗ ਦਾ ਮੈਦਾਨ ਸਭ ਤੋਂ ਵੱਡਾ ਰਸੋਈ ਹੁੰਦਾ ਹੈ ਹੁੰਦਾ ਨਾ ਫਿਰ ਸਮਝ ਲੈ ਅੱਛਾ ਮਤਲਬ ਨੂਣ ਮਿਰਚ ਮਸਾਲਾ ਹਲਦੀ ਕਿਉਂ ਅੱਛਾ
ਹੁਣ ਪਤਾ ਲੱਗ ਗਈ ਮੈਨੂੰ ਤੁਹਾਡੀ ਸਕੀਮ। ਵੇ ਜੁਗਨੂਆ, ਤੂੰ ਤਾਂ ਜਿੰਨਾ ਨਿੱਕਾ ਓਨਾ ਹੀ ਤਿੱਖਾ। ਹੋਰ ਫਿਰ ਇਹਨੂੰ ਨਾਲ ਕਾਹਦੇ ਵਾਸਤੇ ਲੈ ਕੇ ਆਇਆ? ਆਹੀ ਤਾਂ ਕੰਮ ਵਾਸਤੇ ਲੈ ਕੇ ਆਇਆ ਇਹਨੂੰ। ਚੱਲ ਠੀਕ ਆ, ਹੁਣ ਬਣੂ ਗੱਲ। ਕੋਈ ਨੀ ਹੈਗਾ, ਹੁਣ ਹੀ ਮੌਕਾ ਸਹੀ। ਲੈ ਮਹਾਰਾਣੀ ਨੇ ਕੀ ਬਣਾਇਆ? ਸਾਗ ਧਰੀ ਬੈਠੀ ਆ। ਖੜ ਜਾ, ਇਹਦਾ ਸਾਗ ਤਾਂ ਮੈਂ ਬਣਾਉਣੀ ਆ। ਨੂਣ ਹੀ ਲੱਗਦਾ। ਹੁਣ ਮਿਰਚਾਂ, ਓਹੋ ਇਹ ਤਾਂ ਸਾਰੀਆਂ ਹੱਥਾਂ ਲੱਗ ਜਾਣਗੀਆਂ, ਇਹ ਤਾਂ ਹੀ ਪਾਉਣੀ। ਚੱਲ ਹਲਦੀ ਤਾਂ ਕੀ ਪਾਉਣੀ, ਲੂਣ ਮਿਰਚੀ ਬਹੁਤ ਆ। ਚੱਲ ਆ ਚੱਕੋ, ਮੈਡਮ ਦਾ ਸਾਗ ਹੋ ਗਿਆ ਤਿਆਰ। ਹੁਣ ਤੂੰ ਨਿਕਲ ਜਾ ਕਿਤੇ, ਆਈ ਨਾ ਜਾਵੇ। ਅਰੇ ਸਾਡੂਆ ਖਾ ਗਰਮ ਗਰਮ ਰੋਟੀਆਂ। ਹੁਣ ਆ ਲੈ ਭਾਈ ਤੇਰੇ ਵਾਸਤੇ ਤੇਰੇ ਜਿੱਡੀ ਪਲੇਟ, ਗੁੱਸਾ ਨਾ ਕਰ ਜੀ। ਆ ਜਾ ਫਿਰ ਬਹਿ ਜਾ ਤੂੰ ਵੀ। ਉਹ ਨਾ ਨਾ ਤੁਸੀਂ ਖਾਓ ਖਾਓ। ਓਏ ਆ ਜਾ ਸਾਡੂ, ਆ ਇਕੱਠੇ ਖਾਣੇ ਆ। ਓਏ ਕਾਹ ਨੂੰ ਬਾਈ, ਖਾ ਲਓ ਤੁਸੀਂ, ਮੈਂ ਤੁਹਾਨੂੰ ਗਰਮ ਗਰਮ ਲਿਆ ਕੇ ਫੜਾ ਦੂੰਗਾ। ਓਏ ਕੋਈ ਨਾ ਖਾ ਲਓ, ਮਸਾ ਤਾਂ ਅਸੀਂ ਆਏ ਆ। ਆਹੋ ਭਾਈ ਕਾਹ ਨੂੰ ਖਾਣਾ ਸਾਡੇ ਨਾਲ, ਮੈਂ ਆਪ ਹੀ ਲਿਆ ਦੂੰਗਾ। ਓਏ ਤੂੰ ਆ ਇੱਥੇ ਯਾਰ, ਤੁਹਾਨੂੰ ਕਿਹਾ ਤੁਸੀਂ ਬੈਠੋ। ਆ ਜੀ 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 ਲਿਆ ਦੂਗੀ ਸਾਲੀ ਮੇਰੀ ਨਾਲੇ ਭੈਣੇ। ਆ ਸਾਗ ਹੋਰ ਲਿਆ ਦੇ ਚੱਲ ਮੈਨੂੰ। ਓਏ ਖੜ ਜਾ ਸਾਡੂ, ਆ ਇਸੇ ਚ ਖਾ ਲਈ ਤੂੰ, ਆ ਪਹਿਲੀ ਬੁਰਕੀ ਖਾਓ ਖਾਓ ਤੁਸੀਂ, ਮੈਂ ਖਵਾਉ ਤੈਨੂੰ ਆਪਦੇ ਹੱਥਾਂ ਨਾਲ। ਕੀ ਹੋ ਗਿਆ ਜੀ, ਠੀਕ ਤਾਂ ਤੁਸੀਂ? ਉਹ ਕੀ ਹੋ ਗਿਆ, ਪਾਣੀ ਪੀ ਲੈ ਪਾਣੀ ਲੈ ਫੜ। ਓਹੋ ਜੀਜਾ ਜੀ, ਅਸੀਂ ਰੋਟੀ ਖਵਾਉਣ ਬਿਠਾਇਆ ਸੀ ਤੁਹਾਨੂੰ। ਅੰਦਰ ਚੱਲ ਖੜ ਜਾ। ਗੱਲ ਕੀ ਹੋ ਗਈ? ਦੱਸਦਾ ਤੈਨੂੰ ਗੱਲ ਕੀ ਹੋ ਗਈ। ਕਿਉਂ ਕਰ ਗਈ ਸਕੀਮ ਕੰਮ? ਜਾਂ ਦੇਖ ਦੇਖ ਜਾ ਕੇ ਮੜਾ ਤਮਾਸਾ ਦਾ ਦੇਖ ਕੇ ਆ, ਲੰਘ ਜਾ। ਨਾ ਆ ਕੀ ਕੀਤਾ ਤੂੰ ਜੀ? ਮੈਂ ਕੀ ਕਰੇ, ਗੱਲ ਤਾਂ ਦੱਸੋ। ਆਹੋ ਐ ਕਰਦੀ ਉਹੀ ਨੂਣ ਮਿਰਚ ਧਰ ਦਿੰਦੀ ਨਾਲੇ ਉਹਨਾਂ ਨੂੰ। ਉਹ ਸਾਗ ਦੇ ਵਿੱਚ ਇੰਨਾ ਨੂਣ ਇੰਨੀ ਮਿਰਚ ਗਾਲ ਰੱਖੀ ਆ, ਜੇ ਨਹੀਂ ਆਉਂਦਾ ਸੀ ਕੁੱਢ ਰਹੇ ਕੁਛ ਹੋਰ ਬਣਾ ਲੈਂਦੀ ਜੀ। ਮੈਂ ਤਾਂ ਸਹੀ ਬਣਾਇਆ ਸੀਗਾ। ਸਹੀ ਬਣਾਇਆ ਜੀ ਮੈਂ? ਤੂੰ ਜਦੋਂ ਨੇ ਮੇਰੇ ਮੂੰਹ ਚ ਬੁਰਕੀ ਪਾਈ ਨਾ ਜੀ, ਐਵੇਂ ਕਿਵੇਂ ਹੋ ਸਕਦਾ? ਮੈਨੂੰ ਤਾਂ ਸਮਝ ਨਹੀਂ ਆ ਰਹੀ। ਐਵੇਂ ਕਿਵੇਂ ਹੋ ਸਕਦਾ? ਜੇ ਲਿਆ ਕੇ ਚਮਚਾ ਤੇਰੇ ਮੂੰਹ ਚ ਪਾਵਾਂ ਫੇਰ ਤਾਂ ਤੈਨੂੰ ਪਤਾ ਲੱਗੇ। ਚੰਗੀ ਲਾਲੀ ਸੁਰਖੀ, ਚੰਗਾ ਭਰ ਲਿਆ ਸੰਧੂਰ, ਇਹ ਜੀ ਨਾਲ ਨੀ ਸੁਪਨ ਹੁੰਦਾ। ਸੁਪਨ ਹੁੰਦਾ ਚੱਜ ਦੀ ਰੋਟੀ ਬਣਾਏ ਨਾਲ, ਚੱਜ ਦੇ ਕੰਮ ਕਰ ਗਰੇ ਨਾਲ। ਜੀ ਅੱਗੇ ਕਦੇ ਲਾਂਭਾ ਆਇਆ ਤੁਹਾਨੂੰ? ਲਾਂਭਾ ਆਇਆ ਅੱਗੇ ਰੋਜ਼ੇ ਮੇਰਾ ਸਾਡੂ ਆਉਂਦਾ, ਜਾਂ ਤੇਰੀ ਭੈਣ ਰੋਜ਼ੇ ਆਉਂਦੀ ਹੈ। ਅੱਜ ਹੀ ਆਈ ਸੀ ਕਰਾ ਕੇ, ਬੇਇੱਜ਼ਤੀ ਭਰਾ ਹੋ ਗਈ ਤੂੰ। ਪਰ ਤੁਸੀਂ ਤਾਂ ਖਾਣੇ ਮੇਰੇ ਹੱਥ ਦੇ ਬਣੀ, ਕਦੋਂ ਗਲਤੀ ਹੋਈ ਹੈ ਮੇਰੇ ਤੋਂ? ਨਾ ਫਿਰ ਸੁਰਤ ਤਾਂ ਕਰਨੀ ਸੀ, ਅੱਜ ਤਾਂ ਤੂੰ ਮਾੜਾ ਮੋਟਾ ਸੰਕੋਚ ਨਾਲ ਵਰਤ ਲੈਂਦੀ। ਇਹਨੂੰ ਇਹਨੂੰ ਖਾਨੇ ਚ ਪਾ ਲੈ, ਵੀ ਬੇਇੱਜ਼ਤੀ ਨਾ ਕਰਾ ਮੇਰੀ, ਸਮਝ ਗਈ? ਨਾਲੇ ਪਹਿਲਾਂ ਪਤਾ ਵੀ ਅਗਲਾ ਬੇਇੱਜ਼ਤੀ ਕਰਨੀ ਹੈ। ਹੁਣ ਮੈਂ ਕੀ ਕਰ ਸਕਦੀ ਹਾਂ ਜੀ? ਕਰ ਸਕਦੀ ਹੈ, ਆਉਂਦੀ ਆ ਤੁਰੀ। ਉੱਥੇ ਬਹਿ ਜਾਂਦੇ ਜੀ ਤੁਸੀਂ ਤਾਂ, ਮੈਂ ਲਿਆਉਣਾ ਸਬਜ਼ੀ ਹੋਰ ਬਣਾਉਣੇ ਆ। ਨਹੀਂ ਕੋਈ ਨਹੀਂ ਬਸ। ਲੈ ਭੈਣੇ ਤੂੰ ਕਿਉਂ ਡੁਸਕਣ ਚ ਲੱਗ ਪਈ? ਫਿਰ ਕੀ ਹੋ ਗਿਆ? ਲੂਣ ਮਿਰਚੀ ਆ ਵੱਧ ਘੱਟ ਪੈ ਹੀ ਜਾਂਦਾ, ਫਿਰ ਕੀ ਹੋ ਗਿਆ? ਭਾਜੀ ਵੀ ਐਵੇਂ ਬੋਲਣ ਲੱਗ ਪਏ, ਨਾਲੇ ਤੈਨੂੰ ਤੇਰਾ ਘਰ ਵਾਲਾ ਹੀ ਬੋਲਿਆ, ਨਾਲੇ ਕਈ ਵਾਰ ਤਾਂ ਬਗਾਨੇ ਵੀ ਬੋਲ ਜਾਂਦੇ ਆ, ਜਿੰਨਾ ਮੂੰਹ ਹੁੰਦਾ ਓਨਾ ਹੀ ਖੋਲਦੇ ਆ।
ਉਹ ਕਿਵੇਂ? ਚੱਲ ਛੱਡ ਭੈਣੇ। ਪਰ ਭੈਣੇ ਮੈਂ ਤਾਂ ਸਾਗ ਨੂੰ ਨਾ ਆਪ ਖਾ ਕੇ ਦੇਖਿਆ ਸੀਗਾ, ਉਦੋਂ ਤਾਂ ਠੀਕ ਸੀ ਲੂਣ ਮਿਰਚ, ਫਿਰ ਕਿਵੇਂ ਵੱਧ ਗਿਆ? ਫਿਰ ਆਪ ਹੀ ਵੱਧ ਗਿਆ ਹੁਣ। ਆਪ ਹੀ ਵੱਧ ਗਿਆ ਨਾ ਮਤਲਬ? ਮਤਲਬ ਕੀ ਭੈਣੇ? ਮਤਲਬ ਸਾਫ ਸਾਫ ਆ, ਕਈ ਵਾਰੀ ਨਾ ਆਪਾਂ ਨੂੰ ਆਪਣੀਆਂ ਗਲਤੀਆਂ ਕੀਤੇ ਦੀ ਸਜ਼ਾ ਥੋੜੇ ਦਿਨਾਂ ਬਾਅਦ ਹੀ ਮਿਲਦੀ ਆ। ਥੋੜੇ ਦਿਨਾਂ ਬਾਅਦ? ਮੈਨੂੰ ਸਮਝ ਨਹੀਂ ਆ ਰਹੀ ਤੂੰ ਕੀ ਗੱਲਾਂ ਕਰੀ ਜਾਂਦੀ, ਕੀ ਬੁਝਾਰਤਾਂ ਪਾ ਰਹੀ ਆ। ਮੇਰੇ ਤੋਂ ਤਾਂ ਵੱਡੀ ਆ ਭੈਣੇ ਤੂੰ, ਇੰਨੀ ਕੁ ਸਮਝਦਾਰ ਤਾਂ ਆਪ ਹੀ ਆ। ਦਿਮਾਗ ਲਾ ਲਈ ਭੈਣੇ? ਇਹਦਾ ਮਤਲਬ ਸਾਗ ਚ ਲੂਣ ਮਿਰਚ ਇਹਨੇ ਮਿਲਾਇਆ ਸੀ? ਕਰਦੇ ਨਾਲ ਜਾ ਕੇ ਗੱਲ। ਛਿੰਦੀ ਸਾਗ ਚ ਲੂਣ ਮਿਰਚ ਤੂੰ ਹੀ ਪਾਇਆ ਸੀ ਨਾ? ਨਾ ਭੈਣੇ, ਮੈਂ ਕਿਉਂ ਪਾਉਣਾ? ਇੰਨੀ ਸਾਊ ਬਣ ਕੇ ਤਾਂ ਦਿਖਾਣਾ, ਇੰਨੀ ਸਾਊ ਤੂੰ ਹੈ ਨੀ ਜਿੰਨੀ ਬਣ ਕੇ ਦਿਖਾਨੀ ਆ। ਠੀਕ ਆ, ਠੀਕ ਹੈ ਕੀ ਮਤਲਬ? ਬੋਲਾ ਹੋਰ ਬੋਲਾ। ਜਿਹੜੇ ਤੂੰ ਬੁਝਾਰਤਾਂ ਜੀ ਪਾਨੀ ਆ ਨਾ, ਸਭ ਸਮਝ ਆ ਗਿਆ ਹੁਣ ਮੈਨੂੰ ਕੀ ਕੀ ਮੈਨੂੰ ਰਸੋਈ ਚ ਕਹਿ ਕੇ ਆਈ ਸੀ। ਨੀ ਤੈਨੂੰ ਜਮਾ ਹੀ ਸੰਗ ਸ਼ਰਮ ਨੀ ਆਉਂਦੀ ਘਰ ਚ ਆ ਕੇ ਲੜਾਈ ਪਵਾਉਂਦੀ ਨੂੰ? ਆਹੀ ਕੁਛ ਕਰਨਾ ਸੀ ਉਰੇ? ਮੈਂ ਤੁਹਾਡੀ ਕੀ ਲੜਾਈ ਪਵਾਤੀ? ਤੂੰ ਪਵਾਈ ਨੀ, ਕਸਰ ਵੀ ਕੀ ਛੱਡੀ ਆ? ਨੀ ਉਹਨਾਂ ਨੇ ਅੱਜ ਤੱਕ ਮੈਨੂੰ ਕਦੇ ਕੁਛ ਕਿਹਾ ਨੀ ਹੈਗਾ, ਆ ਤੇਰੇ ਕਰਕੇ ਇਹ ਕੁਛ ਹੋਇਆ, ਤੇਰੇ ਕਰਕੇ। ਭੈਣੇ ਉਂਗਲ ਜੀ ਨੇ ਥੱਲੇ ਕਰਕੇ ਗੱਲ ਕਰ। ਹਾਂ ਫਿਰ ਤੂੰ ਕੀ ਕਰ ਲੇਂਗੀ? ਮੈਂ ਪਾਇਆ ਸੀ ਲੂਣ ਮਿਰਚ, ਮੈਂ ਹੀ ਕਰਵਾਉਣੀ ਸੀ ਤੇਰੀ ਬੇਇੱਜ਼ਤੀ। ਨੀ ਮੈਨੂੰ ਤਾਂ ਯਕੀਨ ਨਹੀਂ ਆਉਂਦਾ ਤੂੰ ਮੇਰੀ ਭੈਣ ਹੋ ਕੇ ਮੇਰੇ ਨਾਲ ਇਹ ਕੁਛ ਕਰ ਰਹੀ ਆ। ਯਕੀਨ ਕਰ ਲਾ ਫਿਰ, ਤੇਰੇ ਘਰ ਵਾਲੇ ਨੇ ਸਾਰਿਆਂ ਦੇ ਸਾਹਮਣੇ ਤੇਰੇ ਥੱਪੜ ਤਾਂ ਨਹੀਂ ਮਾਰਿਆ ਨਾ? ਤੇ ਤੂੰ ਤੂੰ ਤਾਂ ਮੇਰੇ ਥੱਪੜ ਮਾਰਿਆ ਸੀ, ਨੀ ਕੋਈ ਕਸਰ ਵੀ ਨਹੀਂ ਛੱਡੀ। ਬਸ ਮੈਂ ਆਪਦਾ ਜਿਹੜਾ ਬਦਲਾ ਲੈਣ ਆਈ ਸੀ ਉਹ ਮੈਂ ਆਪਦਾ ਪੂਰਾ ਕਰ ਲਿਆ। ਬਦਲਾ? ਉੱਥੇ ਤੇਰੀ ਗਲਤੀ ਸੀ, ਤੇਰੇ ਤਾਂ ਥੱਪੜ ਪਿਆ ਸੀ, ਪਰ ਇਹਦਾ ਮਤਲਬ ਐ ਨੀ ਵੀ ਤੂੰ ਉਰੇ ਆ ਕੇ ਮੇਰਾ ਘਰ ਉਜਾੜੇਂਗੀ। ਉਰੇ ਨਾ ਮੈਂ ਕੋਈ ਮਿਲਣ ਮੁਲਣ ਨਹੀਂ ਆਈ ਸੀ, ਠੀਕ ਆ ਨਾ? ਜਿਹੜੀ ਸਕੀਮ ਮੈਂ ਆਪਦੀ ਲਾ ਕੇ ਆਈ ਸੀ ਮੈਂ ਉਹੀ ਕੀਤੀ ਆ। ਨੀਆ ਹੱਥ ਬੰਨੇ, ਬਹੁਤ ਹੋ ਗਏ ਤੇਰੀ ਸਕੀਮਾਂ, ਜੇ ਰਹਿਣਾ ਨਾ ਉਰੇ ਸ਼ਾਂਤੀ ਨਾਲ ਰਹਿ ਲਓ। ਇੱਥੇ ਰਹਿਣ ਕੌਣ ਆਇਆ ਭੈਣੇ? ਅਸੀਂ ਤਾਂ ਕੱਲ ਨੂੰ ਹੀ ਵਗ ਜਾਣਾ। ਆ ਬੰਨੇ ਤੇਰੇ ਮੂਹਰੇ ਵੀ ਹੱਥ, ਜਾ ਐਵੇਂ ਨਾ ਮੇਰਾ ਸਿਰ ਖਾਈ ਚੱਲ। ਕੀ ਸਮਝਾਵਾਂ ਤੈਨੂੰ ਮੈਂ ਸਮਝਾਉਣ ਨੂੰ, ਤੂੰ ਆਈ ਵੱਡੀ। ਇਹ ਤਾਂ ਭੈਣੇ ਵਾਰੀ ਤੇਰੀ ਸੀ, ਹਜੇ ਤਾਂ ਤੇਰੇ ਘਰ ਵਾਲੇ ਦੀ ਬਾਕੀ ਆ, ਦੇਖੀ ਚੱਲ ਉਹਦੇ ਨਾਲ ਕੀ ਬਣਦਾ ਹੁਣ। ਉਹ ਵੀ ਮੈਨੂੰ ਬੋਲਦਾ ਸੀ ਨਾ ਵੱਧ ਚੜ ਕੇ, ਉਹਨੂੰ ਵੀ ਸਬਕ ਸਿਖਾਉਣਾ ਏ। ਉਹ ਲੈ ਵੀ ਸਾਡੂ ਆ, ਸੌਰੀ ਤਾਂ ਆਪਾਂ ਪੀਤੀ ਸੀ ਦੇਸੀ, ਹੁਣ ਵੀ ਦੇਸੀ ਉਹ ਪੀਵਾਂਗੇ ਬਾਈ। ਨਾ ਨਾ ਨਾ, ਅੱਜ ਦੇਖ ਮੈਂ ਤੇਰੇ ਕੋਲੇ ਆਇਆ, ਹਾਂ ਚੱਲੂ ਮੇਰੀ। ਓਏ ਬਾਈ ਅੰਗਰੇਜ਼ੀ ਪੀਵਾਂਗੇ ਅੰਗਰੇਜ਼ੀ। ਓਏ ਅੰਗਰੇਜ਼ੀ ਅੰਗਰੂਜੀ ਦਾ ਕੀ ਪੀਣਾ, ਇਹ ਤਾਂ ਖਬਰ ਹੈ ਕੀ ਪਾਇਆ ਹੁੰਦਾ। ਓਏ ਨਾਲੇ ਮੈਂ ਤਾਂ ਤੈਨੂੰ ਪਤਾ ਹੈ ਸੌਂਫ ਹਨਾ, ਲਾਚੀਆਂ, ਜਾਮਣ, ਅਮਰੂਦ, ਪਤਾ ਨਹੀਂ ਕੀ ਕੀ ਕੁਛ ਪਾਇਆ, ਅੰਗੂਰ, ਬੜਾ ਕੁਛ ਪਾਇਆ। ਮੈਨੂੰ ਲੱਗਦਾ ਸਾਧੂ ਡਰ ਗਿਆ। ਓਏ ਡਰ, ਉਹ ਕਟਸਾਲੀ ਤੋਂ ਡਰਦਾ? ਓਏ ਡਰਦਾ ਡਰਦਾ ਕਾਹਨੂੰ ਹੈ, ਡਰਦਾ ਤੂੰ ਗਿਆ ਕਿਤੇ ਅੱਜ ਪਹਿਲਾਂ ਵਾਂਗੂ ਨਾ ਟੈਟ ਹੋ ਜੇ। ਓਏ ਜਮਾ ਵੀ ਨਹੀਂ, ਲੈ ਆਪਾਂ ਉਹਨੂੰ ਬੁਲਾ ਹੀ ਲੈਨੇ ਆ। ਓਏ ਸਾਲੀ ਸਾਹਿਬਾ। ਹਾਂਜੀ ਵੀਰ ਜੀ। ਓ ਯਾਰ ਤੇਰਾ ਸ਼ੇਰ ਡਰ ਗਿਆ, ਕਹਿੰਦਾ ਮੈਂ ਨਹੀਂ ਅੰਗਰੇਜ਼ੀ ਪੀਂਦਾ। ਓ ਡਰ ਡਰ ਕਾਹਨੂੰ ਗਿਆ, ਮੇਰੀ ਗੱਲ ਸੁਣ। ਮੈਂ ਕਿਹਾ ਵੀ ਇਹ ਤਾਂ ਖਬਰ ਕਾਹਦੀ ਤਿਆਰ ਹੁੰਦੀ ਹੈ ਵੀ ਆਪਾਂ ਤਾਂ ਦੇਸੀ ਓ ਪੀਵਾਂਗੇ। ਹਾਂ ਹਾਂ ਦੇਸੀ ਲਿਆ, ਦੇਸੀ ਓ ਠੀਕ ਹੈ। ਓ ਬਾਈ ਡਰ ਗਿਆ ਤੂੰ। ਓ ਲੈ ਮੰਨਦਾ ਨਹੀਂ। ਓ ਜੱਡਾ ਮੈਂ ਪੈਗ ਲਾਉਣਾ ਨਾ ਉਡਾ ਤਾਂ ਤੇਰਾ ਪਤੰਦਰਾ ਕੱਦ ਹੈ। ਤੇ ਡਰਦਾ ਕਿਉਂ ਆ ਯਾਰ? ਸ਼ਰਤ ਲਾ ਚੱਲ ਚੰਗਾ ਲੱਗੀ ਸੂਟ ਸੂਟ ਦੀ ਸ਼ਰਤ ਫਿਰ ਪਤਾ ਲੱਗ ਜੂ ਹੁਣ ਫਿਰ ਦੇਸੀਆਂ ਨੂੰ ਅੰਗਰੇਜ਼ੀ ਭਾਜੀ ਆ ਕਿ ਨਾ। ਦਾਲੀਆ ਦਾ ਤਾਂ ਤੂੰ ਸਾਡਾ ਜਿਗਰਾ ਨਹੀਂ ਜਾਣਦੀ। ਆਰੇ ਤੇਰੀ ਜੀਜਾ ਜਾਮ ਜਾਮਣਾ ਜੂਣਾ ਵਾਲੀ ਦਰ ਤਾਂ ਕਿਧਰੇ ਜਾਣੀ ਆ। ਲੈ ਫੜਾ ਚੱਕ ਕੇ ਨਾ ਤੇਰਾ ਵਿਆਹ ਤੀ
ਉਹ ਕਿੱਥੇ ਦੇਖ ਬਾਈ ਰੰਗ ਦੀ ਫਰਕ ਦੇਖ ਲੈ ਨਹੀਂ ਨਹੀਂ ਉਹ ਫਰਕ ਪੀਲਾ ਪਾਣੀ ਘੱਟ ਪੀਣਾ ਹੁੰਦਾ ਮੈਂ ਇਹਦੇ ਨਾਲ ਤੈਨੂੰ ਪਤਾ ਹੀ ਨਹੀਂ ਪੀਣ ਦਾ ਲੈ ਚੰਗਾ ਫਿਰ ਵੱਧ ਪਾਣੀ ਨਾ ਪੀਆ ਹੱਥ ਲਾ ਦੇ ਮੜ ਜਾ ਅਰਦੇ ਸੁੱਚੀ ਚੱਲ ਚੱਲ ਪੀਓ ਖਰਜਾ ਚਿੱਟਾ ਵੀ ਕੱਢਣਾ ਜ਼ਰੂਰੀ ਹੁੰਦਾ ਹੈ ਲੈ ਦੇ ਇਹ ਨਹੀਂ ਉਸ ਕਰਦੀ ਓਹੋ ਆ ਤਾਂ ਆਦਾ ਇਸਨੇ ਬਿਸਨੇ ਨੇ ਰੂੜੀ ਮਾਰਗਾ ਪੀਦਿਆ ਰੂੜੀ ਮਾਰਗਾ ਚਲੋ ਦੇਖ ਲੈ ਬਾ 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 ਓਏ ਦੇਖ ਲੋ ਦੇਖ ਲੋ ਚਲ ਫੜ ਫਿਰ ਪੈਣੇ ਅੱਜ ਨਹੀਂ ਤੇਰੇ ਵਾਲ ਨੂੰ ਸੱਤ ਰਹਿਣੀ ਕੀ ਦੇਖ ਲਾਂਗੇ ਕਿਉਂ ਕਿਨੂੰ ਰਹੂ ਕਿਨੂੰ ਨਹੀਂ ਜਿੰਦੀ ਹੈ ਸਵਾਦ मेनू डर करना लावे पेगा ला मैं आ पाली तू भी की याद रखे आ पाली ले ਆ ਤੇਰੀ ਆ ਹੁਣ ਪਿੱਤੀ ਤਾਂ ਮੇਰੇ ਵਾਲੇ ਨੇ ਵੱਧ ਹੈ ਤੇ ਫੋਨ ਦੀ ਗੱਲ ਹੋਈ ਸੀ ਤੇਰੇ ਵਾਲਾ ਹੀ ਟੈਟ ਹੋਇਆ ਤੇ ਟੂਟ ਨਹੀਂ ਹੁੰਦਾ ਲੈ ਠੀਕ ਹੋ ਹਲਾ ਲੈ ਐ ਨਹੀਂ ਐ ਲਾ ਦਾ ਨਾ ਪਹਿਲਾਂ मर गए जमी जरी ਓਏ ਤੈਨੂੰ ਨਹੀਂ ਚੜੀ ਤੈਨੂੰ ਨਹੀਂ ਰਹਿ ਦੂੰ ਜਾਣਾ ਜਰੀ ਵੇਗਾ ਇੱਕ ਦੋ ਨਾ ਵੱਡਾ ਰਾਜੂ ਇਹ ਵੱਡਾ ਉਹ ਮੈਂ ਤੈਨੂੰ ਕਦੋਂ ਕਿਹਾ ਨਾਰੀ ਕਿਉਂ ਜਾਂਦੇ ਹੋ ਤੈਨੂੰ ਪਹਿਲਾਂ ਕਿਹਾ ਸੀ ਸਾਡੂ ਆ ਝੂਠ ਲੈ ਝੂਠ ਆ बस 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 पैजा ਜਿੱਤ ਗਿਆ ਸੀ ਉਹ ਬਸ ਬਸ ਇਹਦੇ ਲਿਆਓ ਰਜਾਈ ਵਿੱਚ ਦੇ ਪੈ ਜਾ ਚੱਲ ਮੰਗੀ ਚੱਲ ਚੱਲ ਬਸ ਉਹ ਕੋਈ ਨਾ ਕੋਈ ਨਾ ਤੜਕੇ ਬਣਦੀ ਜਿਹੜਾ ਕੁਛ ਬਣਦਾ ਹੁਣ ਤਾਂ ਸੌ ਜਾ ਆ ਜਾ ਜੁਗਨੂ ਆ ਜਾ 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 ਸਾਹ ਜੜੂ ਰਲ ਕੇ ਆਉਦੇ ਲੱਡੂ ਜੇ ਯਾਰ ਨਾਲ ਵਧੀਕੀ ਕਰੀ ਸੀ ਆਪਣੇ ਨਾਲ ਪੱਤ ਪਿਆਈ ਸੀ ਮੈਨੂੰ ਅੱਜ ਫਿਰ ਆਪਾਂ ਕਰਤੀ ਬਈ ਇਹਦੇ ਨਾਲ ਮੋੜੀ ਭਾਜੀ ਹੈ ਪੱਟਾ ਦੇਸੀ ਵਾਲਾ ਇਹ ਪਚਾਉਣੀ ਬਹੁਤ ਔਖੀ ਹੈ ਅੰਗਰੇਜ਼ੀ ਗਾਜ ਬਰੂ ਗਾਜ ਕੌਣ ਦਾ ਹੁਣ ਠੀਕ ਹੋ ਤੁਸੀਂ ਆਹੋ ਠੀਕ ਹਾਂ ਉਹ ਤਾਂ ਭਾਜੀ ਮੁੜ ਗਿਆ ਉਲਟੀ ਗੰਗਾ ਪਹੋਈ ਨੂੰ ਦੁਬਾਰੇ ਵਗਦੀ ਕਰਤੀ ਪਤਾ ਹੀ ਹੋਇਆ ਕੀ ਮੈਨੂੰ ਨਹੀਂ ਪਤਾ ਸੀ ਵੀ ਐਂ ਹੋਊਗਾ ਮੈਂ ਤਾਂ ਮੈਨੂੰ ਤਾਂ ਐਂ ਹੋ ਗਿਆ ਵੀ ਤੇਰੀ ਸ਼ਰਤ ਲੱਗੀ ਹੋਈ ਹੈ ਵੀ ਕਿਤੇ ਬੇਇੱਜ਼ਤੀ ਨਾ ਹੋ ਜੇ ਹੁਣ ਕਿਹੜਾ ਬੇਇੱਜ਼ਤੀ ਹੋਈ ਨਹੀਂ ਉਹ ਚੱਲ ਚੋਗਣੀ ਹੋਈ ਹੈ ਉਸ ਤੋਂ ਤਾਂ ਉਹ ਐਂ ਤਾਂ ਸੋਚ ਲਿਆ ਕਰੀ ਕਿੰਨਾ ਨੇ ਐਂ ਉਹ ਬੰਦਿਆਂ ਨੇ ਇਹਨਾਂ ਦੀ ਆਪਦੀ ਇੱਜ਼ਤ ਨਹੀਂ ਹੈਗੀ ਚੱਲ ਮੇਰੀ ਗੱਲ ਸੁਣ ਇਹ ਤਾਂ ਜਿਹੜਾ ਕੁਛ ਹੋਣਾ ਸੀ ਇਹ ਤਾਂ ਹੋ ਗਿਆ ਠੀਕ ਹੈ ਜਿਹਦੀ ਆਪਾਂ ਅਗਲੇ ਦੀ ਕੀਤੀ ਸੀ ਉਹ ਜੀ ਆਪਣੀ ਕਰ ਗਿਆ ਪਰ ਨਾ ਬੁਰੀ ਗੱਲ ਪਤਾ ਕਿਹੜੀ ਹੋਈ ਕੀ ਗੱਲ ਹੋ ਗਈ ਸੀ ਬੰਦੇ ਤੇ ਵਿਸ਼ਵਾਸ ਸੀਗਾ ਮੈਨੂੰ ਜਿਸ ਦਿਨ ਆਪਾਂ ਸੋਚੀ ਜਾਂਦੇ ਸੀਗੇ ਵੀ ਉਹ ਖਰਚਾ ਕਰਨ ਵਾਸਤੇ ਪੈਸੇ ਪੂਸੇ ਕਿੱਥੋਂ ਆਉਣਗੇ ਪੁੱਛਿਆ ਕੰਮ ਲਈ ਤੈਂ ਵੀ ਨਹੀਂ ਪੈਸੇ ਵੀ ਲਿਆਇਆ ਕਿਵੇਂ ਮੈਂ
मैं तो अपने स्कूटर गिरवी रख के आया थी, ऐ कह के आया थी मैं भी जे मेरे तो दो चार दिन च पैसे ना मुड़े गए भी मैं स्कूटर दी चाबियां भाई थोनू दे दा। थोड़ा दिमाग तो ठीक है, स्कूटर क्यों रख के आए थे तुसी? होर की करता तुसी मैनू तो दस देंदे, तुसी मेरे गहने ले जांदे, स्कूटर रखने की लोड़ सी? बापू जी दी आखरी निशानी सी, हुण तक तो तुसी इन्नी सांभ सांभ रखी सी ते हुण आ की कर बैठे तुसी? ओ मेरी गल सुन, जे मैं तेरे गहने ले जांदा जदों तेनू पेकी लैके जांदा मैं भला मां नू की मूंह दिखाउंदा? ओ अलग गल है, तू पाउंदी पूंदी घट है पर मां नू इन्ना तो हैगा है भी इन्हां दे समय पए ने घरे। नाले कल नू कोई जवाक जला हो गया अपने, इतों बाद जे कुड़ी हो गई उहदा ब्याह भी करांगे। होरी गल करिए, गहने रखे गहने कि मैं रखा होता मैं, चल स्कूटर का की है मैं फिर बना लूंगा, वो अलग गल है भी बापू वाला तो नहीं बनना जी, बाद बाद च देखी जाऊगा, मैं गहने दे दें गल खत्म करो दो। ना ना हूं तो बस तड़के स्कूटर दाबी जा, चल कोई ना जिहड़ा कुछ होना तो होना ही है, कर भी की सकते। बस करो चार्जर, चार्जर लेना आई सी भाजी मैं, स्कूटर गहने करके फिर पैसे लेके आए फिर अपनी खातरदारी च लगे। अच्छा, स्कूटर आले ने किते फोन लाया होना, कहिंदा भी भाई जां तां कल नूं मैनूं पैसे देके जाओ जां आपदा स्कूटर ठल के जाओ, ते हुण ना आ भाजी कही जांदे सी साडे वाली नूं अखे जां तां स्कूटर रख के आना पैना उहदे कोले वी दे के आना पैना उहनूं, ते जां आखे पैसे दा इंतजाम करो, ते वड्डी समझदार नहीं आपदे गहने दे ही जावे जिहड़े मम्मी ने दित्ते आ सानूं, अखे ए लै जा लै। की सोचण लग पे तुसी? ओ कुछ नहीं, फिर सवेरे जाऊगा पक्का। लोकां दा वी सरिया ही पिया ना वी जिन्नी क पुगदी आ उन्नी क फड़ मार लो, ओही तां गल आ ਕਰਜਾ ਚੱਕ ਚੱਕ ਨਾ ਫੋਕੀਆਂ ਟੌਰਾਂ ਚ ਬਸ ਮੈਂ ਐਂ ਕਰਜਾਈ ਹੁੰਦੇ ਆ, ਐਂ ਕਰਜਾਈ ਹੋਈਆਂ ਤੇ ਰੀਸਾਂ ਕਰ ਕਰਕੇ। ਚੱਲ ਕੋਈ ਨਾ, ਓਏ ਹਾਂ ਹਾਂ ਬਾਈ ਉਹ ਕਾਹਦਾ ਯਾਰ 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 ਹਾਲੀ ਤਾਂ ਬਾਈ ਤੂੰ ਕਰ ਨਹੀਂ ਰਿਹਾ, ਚੱਲ ਕੋਈ ਨਹੀਂ ਬਾਈ ਆ ਗਿਆ ਬਾਈ ਮੈਂ, ਸਕੂਟਰ ਦੀ ਚਾਬੀ ਉਹ ਦੇ ਜਾਂਦਾ ਬਾਈ ਤੈਨੂੰ। ਆਹੋ ਚੱਲ ਸ਼ੇਰਾ, ਮੈਨੂੰ ਲੱਗਦਾ ਇੰਨੀ ਕੀ ਸੀ ਮੇਰੇ ਨਾਲ ਤੀ। ਚੱਲ ਮਾਫ ਕਰੀ ਬਾਪੂ। ਲੱਗਦਾ ਸਾਡੂ ਉਤਰੀ ਗਿਆ ਬਾਈ, ਆ ਖੜਿਆ ਸਕੂਟਰ ਯਾਰ, ਮਾਰਕੀਟ ਵੈਲਿਊ ਵੂਲਿਊ ਮੈਂ ਇਹਦੀ ਕੋਈ ਪਵਾਈ ਨਹੀਂ, ਠੀਕ ਹੈ ਪਰ ਮੇਰੀ ਗੱਲ ਸੁਣ ਲੈ ਯਾਰ, ਮੈਂ ਤਾਂ ਲਿਹਾਜ਼ ਦੇ ਵਾਲੇ ਦੀ ਪੈਸੇ ਫੜੇ ਸੀਗੇ, ਮੈਂ ਸਮਝਦਾ ਸੀ ਵੀ ਸਹੁਰੇ ਪਰਿਵਾਰ ਕਣੀਓ ਵੀ ਨਾ ਸਭ ਤੋਂ ਵੱਡਾ ਲਿਹਾਜ਼ੀ ਤੂੰ ਹੈ ਮੇਰਾ, ਪਿੰਡ 'ਚੋਂ ਤਾਂ ਪੈਸੇ ਫੜਨੇ ਕੀ ਤੋ ਸੀ, ਮੈਂ ਐਡੀ ਦੂਰ ਹਿਬੜ ਹਿਬੜ ਕਰਦਾ ਗਿਆ ਤਾਂ ਹੀ ਤੇਰੇ ਤੋਂ ਪੈਸੇ ਫੜ ਕੇ ਲਿਆਏ ਸੀ, ਪਰ ਤੂੰ ਬਾਈ ਕੀ ਕੀਤੀ ਜਮਾਂ ਕੱਚੀਆਂ ਗੱਲਾਂ ਯਾਰ। ਉਹ ਕੱਚੀਆਂ ਗੱਲਾਂ ਨਹੀਂ ਹੈਗੀਆਂ ਜੀ, ਇਹ ਆਪਣੀ ਰਿਸ਼ਤੇਦਾਰੀ ਹੈਗੀ ਸੀ ਉਹ ਅੱਡ ਸੌਂਦੇ ਆ, ਪਰ ਪੈਸੇ ਹਿਸਾਬ ਕਿਤਾਬ 'ਚ ਨਾ ਨਾ ਕੋਈ ਰਿਸ਼ਤੇਦਾਰੀ ਚੱਲਦੀ ਹੈ ਨਾ ਕੋਈ ਲਿਹਾਜ਼ ਚੱਲਦੀ ਹੈ। ਉਹ ਬਾਈ ਆਹ ਨਾ ਸਿਆਣੀਆਂ ਗੱਲਾਂ ਨਾ ਕਰ, ਹਜੇ 2 ਦਿਨ ਰਹਿੰਦੇ ਸੀ, ਹਜੇ ਤਾਂ ਸਾਡੂ ਵੀ ਘਰੇ ਬੈਠਾ ਮੇਰਾ ਆਇਆ, ਤੈਨੂੰ ਦੱਸ ਕੇ ਲਿਆਏ ਤੀ ਨਾਲ ਵੀ ਸਾਡੂ ਨਾਲ ਮੇਰੀ ਆਏ ਆ, ਪੂਰੀ ਟਸ ਰੜੀ ਹੋਈ ਹੈ, ਤੂੰ ਮੇਰੇ ਤੋਂ ਪੈਸੇ ਪਹਿਲੀ ਮੰਗਣ ਆ ਗਿਆ ਬਾਈ। ਪਰ ਮੈਂ ਕੀ ਕਰਾਂ ਯਾਰ, ਇੱਕ ਤਾਂ ਪੈਸੇ ਦਈਏ ਤੈਨੂੰ ਉੱਤੋਂ ਤੂੰ ਐ ਬੋਲਦਾ, ਪਰ ਮੈਂ ਵੀ ਤਾਂ ਕਿਸ ਤੋਂ ਫੜ ਕੇ ਦਿੱਤੀ ਸੀ ਤੈਨੂੰ। ਆਹੋ ਨਾਲੇ ਰਹੀ ਗੱਲ ਆ ਸਕੂਟਰ ਦੀ, ਉਹ ਕਿੰਨੇ ਕੁ ਦਾ ਹੋਣਾ ਇਹ, 10-12 ਹਜ਼ਾਰ ਦਾ ਹੋਣਾ, ਇੰਨੇ ਕੁ ਤਾਂ ਤੈਨੂੰ ਦੇ ਰੱਖੇ ਨੇ। ਆਹੋ ਬਾਈ ਦੇ ਰੱਖੇ ਨੇ,
ਲੈ ਚੱਲ ਹੁਣ ਵਾਧੂ ਰੌਲਾ ਜਿਹਾ ਨਾ ਪਾ ਯਾਰ, ਬਥੇਰਾ ਟਾਈਮ ਹੋ ਗਿਆ ਮੈਨੂੰ ਇੱਥੇ ਖੜੇ, ਤੂੰ ਚਾਬੀ ਦੇ ਮੈਨੂੰ ਲੈ ਕੇ ਜਾਵਾਂ। ਉਹ ਮੈਂ ਤਾਂ ਇਹ ਕਹਿਣਾ ਯਾਰ ਵੀ ਜੇ ਦੋ ਕੁ ਦਿਨ ਖੜ ਜੇ ਮੈਂ ਤੈਨੂੰ ਪੈਸੇ ਦੇ ਦੂੰ ਯਾਰ। ਉਹ ਬਾਈ ਮੈਂ ਅੱਗੇ ਦੇਣੇ ਇਹਨੂੰ ਪੈਸੇ ਜਿੱਥੋਂ ਮੈਂ ਫੜ ਕੇ ਤੈਨੂੰ ਦਿੱਤੇ ਸੀ। ਚੱਲ ਉਹਨੂੰ ਐਂ ਕਹਿ ਦੀ ਫਿਰ ਵੀ ਸਕੂਟਰ ਗਾਹਾਂ ਨਾ ਵਿੱਚ। ਉਹ ਤਾਂ ਯਾਰ ਅਗਲੀ ਦੀ ਮਰਜ਼ੀ, ਹੁਣ ਮੈਂ ਲਾਂਭਾ ਥੋੜ੍ਹੀ ਲੈਣਾ ਕਿਸੇ ਤੋਂ। ਉਹ ਬਾਈ ਤੈਨੂੰ ਨਹੀਂ ਪਤਾ ਮੇਰੇ ਵਾਸਤੇ ਇਕੱਲੀ ਮਸ਼ੀਨਰੀ ਨਹੀਂ ਯਾਰ, ਮੇਰੇ ਵਾਸਤੇ ਤਾਂ ਜ਼ਿਆਦਾ ਨੇ ਇਹ। ਜ਼ਿਆਦਾ ਨੇ ਉਹ ਯਾਰ ਕਿਉਂ ਹੁਣ ਤੂੰ ਮੇਰੇ ਸਾਹਮਣੇ ਬਕ ਬਕ ਜੀ ਕਰੀ ਜਾਂਦਾ ਹੈਂ? ਕੀ ਹੋ ਗਿਆ ਭਲਾ? ਤੂੰ ਜਿਹੜਾ ਹੁਣ ਤੈਨੂੰ ਇਹਨੂੰ ਫੜਾ, ਤੇਰੇ ਤੋਂ ਪੈਸੇ ਲੈਣੇ ਮੈਂ ਜਾਵਾਂ ਤੇ ਅਗਲੇ ਨੂੰ ਦੇਵਾਂ ਪੈਸੇ? ਸਰ ਬਾਈ ਆਹ ਫੜ ਯਾਰ। दो चार सौ बद्दी हू ठीक है, चल ठीक है ਆਪਣੇ ਕਿਹੜੇ ਆਪਣੇ ਪੈਸੇ ਚਾਹੀਦੇ ਤੇ। ਉਹ ਬਾਈ ਕਾਨੂੰ ਯਾਰ ਨਹੀਂ ਨਹੀਂ ਸਾਡੂ ਆ ਐਂ ਕਿਵੇਂ ਲੈ ਜੂ ਯਾਰ ਸਕੂਟਰ ਇਹ ਪੈਸੇ ਆ ਗਏ ਅਹੀ ਜੀ ਲਿਆ ਜਣਾ ਨਾਲੋਂ ਤਾਂ ਆਪਾਂ ਉਹੀ ਚੰਗਿਆਂ। ਚਲੋ ਠੀਕ ਹੈ ਆ ਜਾ ਸਕੂਟਰ ਚੱਲ ਰਿਹਾ, ਸਕੂਟਰ ਤੇ ਚੱਲਦੇ ਆ। ਉਹ ਬਾਈ ਇਹ ਕਿਵੇਂ? ਓਏ ਤੂੰ ਚੱਲ, ਤੈਂ ਹੁਣ ਤੱਕ ਸਾਧੂ ਵਾਲੀ ਅੜੀ ਇਹ ਦੇਖੀ ਹੈ, ਛੋਟੇ ਭਾਈ ਵਾਲਾ ਪਿਆਰ ਤਾਂ ਨਹੀਂ ਦੇਖਿਆ? ਉਹ ਬਾਈ ਯਾਰ ਹੈਂ ਚੱਲ ਮਾਰ ਕਿੱਕ। ਰੋਕ ਦੇ ਹੁਣ ਸਾਡੂ ਇਹਨੂੰ। ਬਾਓ ਬਾਈ ਆਦਤ ਹੈ ਬਾਲਾ ਵੱਡਾ ਆਸਾਨ ਕੀਤਾ ਮੇਰੇ ਤੇ। ਉਹ ਕਿਵੇਂ ਹੈ? ਹਾਂ ਸਕੂਟਰ ਪਤਾ ਕੀ ਹੋਇਆ, ਮੈਂ ਤਾਂ ਦੇਣ ਵਗ ਗਿਆ ਸੀਗਾ ਸਕੂਟਰ ਵੀ, ਕਿਉਂਕਿ ਚੱਲ ਜਿਵੇਂ ਦੇ ਘਰ ਦੇ ਲਾਤੀ ਟਾਈਮ ਤੇ ਬਾਈ ਵਗ ਗਿਆ। ਬਾਈ? ਹਾਂ ਬਾਈ ਨੇ ਜੇਬ ਚੋਂ ਕੱਢ ਕੇ ਪੈਸੇ ਸਾਰੇ ਪੈਸੇ ਫੜਾਤੇ ਉਹਨੂੰ। ਬਾਈ ਨੇ ਪੈਸੇ ਕਿਉਂ, ਇਹਨਾਂ ਤੋਂ ਲੈਂਦੀ ਕੀ ਲੋੜ ਸੀ ਤੁਹਾਨੂੰ? ਫਿਰ ਹੋਰ ਕੀ ਤੋਂ ਲੈਂਦਾ ਇਹ? ਉਹ ਸਕੂਟਰ ਤੁਹਾਡਾ ਮੈਨੂੰ ਪਤਾ ਇਹਨੂੰ ਕਿੰਨਾ ਪਿਆਰਾ ਗਾ, ਹੈਂ ਐਂ ਕਿਵੇਂ ਜਾਣ ਦੇ ਦਿੰਦਾ? ਨਾਲੇ ਜੇ ਸਾਡੇ ਦੋਹਾਂ ਦੀ ਆਪਸ 'ਚ ਕੋਈ ਟਸਰਬਾਜ਼ੀ ਆ, ਤੀਜਾ ਐਵੇਂ ਫਾਇਦਾ ਥੋੜ੍ਹੀ ਚੱਕ ਸਕਦਾ। ਪਰ ਬਾਈ ਫਾਇਦੇ ਚੱਕਣ ਵਾਲੀ ਗੱਲ ਤਾਂ ਅੱਡ ਰਹੀ, ਪਤਾ ਮੈਨੂੰ ਕਿਵੇਂ ਫੀਲ ਹੋਇਆ ਜਦੋਂ ਜਾ ਕੇ ਮੇਰੇ ਲਵੇ ਖੜ ਗਿਆ? ਮੈਨੂੰ ਤਾਂ ਐਂ ਲੱਗਿਆ ਜਿਵੇਂ ਮੇਰਾ ਕੋਈ ਵੱਡਾ ਭਾਈ ਹੁੰਦਾ, ਸਾਧੂ ਨਹੀਂ ਵੱਡਾ ਭਾਈ ਦੇਖਿਆ ਇਹ 'ਚ ਤਾਂ ਮੈਨੂੰ। ਨਾਲੇ ਬਾਈ ਇੱਕ ਗੱਲ ਦੱਸ ਯਾਰ, ਤੈਨੂੰ ਇਹ ਪਤਾ ਕਿਵੇਂ ਲੱਗਿਆ ਵੀ ਐਵੇਂ ਵੀ ਮੈਂ ਗਹਿਣੇ ਗੁਣੇ 'ਚ ਲਈ ਜਾਂ ਸਕੂਟਰ ਲਈ ਜਾਂਦਾ ਯਾਰ? ਉਹ ਇਹ ਤਾਂ ਹੁਣ ਤੁਹਾਨੂੰ ਛਿੰਦੀ ਇਹ ਦੱਸੂਗੀ। ਛਿੰਦੀ ਦੱਸੂ? ਮੈਂ ਗਹਿਣੇ ਕਿਵੇਂ ਜਾਣ ਦੇ ਦਿੰਦੀ? ਮੈਨੂੰ ਨਾ ਉਹ ਟਾਈਮ ਯਾਦ ਆ ਗਿਆ ਸੀ ਜਦੋਂ ਮਾਂ ਨੇ ਆਪਾਂ ਦੋਵਾਂ ਭੈਣਾਂ ਨੂੰ ਗਹਿਣੇ ਦਿੱਤੇ ਸੀਗੇ, ਨਾਲੇ ਧੀਆਂ ਕੋਲੇ ਹੋਰ ਰਹਿ ਵੀ ਕੀ ਜਾਂਦਾ, ਜਿਹੜੀਆਂ ਉਹਨਾਂ ਨੂੰ ਪੇਕੇ ਘਰੋਂ ਚੀਜ਼ਾਂ ਮਿਲੀਆਂ ਹੁੰਦੀਆਂ ਨਾ, ਉਹੀ ਯਾਦਾਂ ਹੁੰਦੀਆਂ ਬਸ। ਭੈਣੇ ਮੈਨੂੰ ਤਾਂ ਵਿਸ਼ਵਾਸ ਹੀ ਨਹੀਂ ਹੋ ਰਿਹਾ ਵੀ ਤੂੰ ਸਾਡੇ ਬਾਰੇ ਇੰਨਾ ਸੋਚਿਆ। ਮੈਨੂੰ ਮਾਫ਼ ਕਰ ਦੀ, ਮੈਂ ਤੇਰੇ ਬਾਰੇ ਨਾ ਬਹੁਤ ਗਲਤ ਸੋਚਦੀ ਰਹੀ। ਉਹ ਸਾਲੀ ਸਾਹਿਬਾ ਗਲਤ ਸੋਚਣਾ ਵੀ ਹੈ, ਉਹ ਆਪਣੀ ਤਸਰਬਾਜ਼ੀ ਇੰਨੀ ਚੱਲਦੀ ਸੀ, ਉਹ ਸਾਡੂਆਂ ਦੀ ਅੜੀ ਤਾਂ ਹੈਗੀ ਸੀ ਪਰ ਸਾਡਾ ਪਿਆਰ ਵੀ ਭਾਈਆਂ ਤੋਂ ਵੱਧ ਕੇ ਆ, ਉਹ ਵੀ ਤਾਂ ਦੇਖਾਉਣੀ ਸੀ। ਹੈਂ ਐਵੇਂ ਕਿਵੇਂ ਸਕੂਟਰ ਲੈ ਜਾਂਦਾ ਕੋਈ? ਨਾਲੇ ਜੇ ਹੁਣ ਮੌਕਾ ਮਿਲੇ ਕਾਟਵਾ ਵਾਂਗੂ ਹੁਣ ਲੜ ਪਈਆਂ, ਹੁਣ ਬੜਾ ਇਹਨਾਂ ਨੂੰ ਪਿਆਰ ਜਾਗ ਰਿਹਾ ਹੈ ਨਾ। ਤੂੰ ਬਸ ਕਰੋ ਜੀ, ਹੁਣ ਨਾ ਲੜਾਈ ਦੀ ਗੱਲਾਂ ਕਰੋ। ਲੜਾਈ ਦੀ ਗੱਲਾਂ ਕਰੋ, ਚੱਲ ਮੇਰੀ ਗੱਲ ਸੁਣੋ, ਲੜਾਈਆਂ ਪੜਾਈਆਂ ਨੂੰ ਕਰੋ ਖਤਮ, ਤੁਸੀਂ ਤਾਂ ਭੈਣਾ ਭੈਣਾ ਹੈਗੇ ਹੋ, ਅੱਜ ਤੋਂ ਅਸੀਂ ਵੀ ਭਾਈ ਭਾਈ ਕਿਉਂ ਭਾਈ ਹੈਨਾ? ਉਹਨੇ ਹੱਥ ਫਿਰ ਜੀ ਮੜੀ ਮੇਰੀ ਗੱਲ ਸੁਣਿਓ ਆਇਓ। ਆਵਾਜ਼ ਹੀ ਖਰਾਬ ਕਰਤਾ, ਚੱਲ ਪਤਾ ਨਹੀਂ ਕੀ ਕਹਿੰਦੀ ਆ। ਨਾ ਕਿਹੜੇ ਭਾਈ ਭਾਈ, ਕਿੱਧਰ ਗਈ ਤੁਹਾਡੀ ਅਣਖ ਤੇ ਕਿੱਧਰ ਗਿਆ ਗੁੱਸਾ? ਇਹ ਪਈ ਪਈ ਆ ਲਿਬੜੀ ਜੀ ਨੇ ਐਵੇਂ ਜੱਫੀ ਪਾਲੀ ਚੱਕ ਕੇ। ਓਏ ਜਿਹੜਾ ਕੁਛ ਵੀ ਕੀਤਾ ਨਾ ਮੈਂ ਬਹੁਤ ਸੋਚ ਸਮਝ ਕੇ ਕੀਤਾ। ਨਾ ਕੀ ਕੀਤਾ? ਕੀਤਾ ਅਹਿਸਾਨ। ਅਹਿਸਾਨ? ਪੈਸੇ ਮੈਂ ਦਿਆ ਆ ਠੀਕ ਹੈ, ਚੰਗੀ ਤੂੰ ਬਣਾਤੀ, ਚੰਗਾ ਮੈਂ ਬਣ ਗਿਆ। ਇਹ ਕੀ ਹੋਇਆ ਹੁਣ ਆਪਣੀ ਜੁੱਤੀ ਥੱਲੇ ਆ ਗਈ, ਚਾਹ ਕੇ ਵੀ ਨਾ ਇਹ ਸਿਰ ਨਹੀਂ ਚੱਕ ਸਕਦੇ ਸਾਰੀ ਉਮਰ।
अच्छा स्कीम तो तुसी भी बढ़िया ही पागे। आहो हुन साडू मेरी जुत्ती थले जदों जी कीता मसल दा आई समझ नाले आ वड्डी भी ये तेरी जुत्ती थले है। हाँ। जी मैं तो यकीन नहीं आ रहा भी अपना स्कूटर आपा ले आए। आपा ले आए आहो ले आए मैं तो उत्थे मुसमुसा जा मुंह करके फड़ाती सी उन्हूं चाबियां वो तो बही टाइम ते आ गया आके पता की कहना कहना ओए तू कौन होने वो कहना स्कूटर लेके जाने वाला। अच्छा हाँ बड़ी जोर नाल बोलिया है ना नाले मैनू भी अखा खलातियां मेरिया भी मैं तो उन्हूं आपका दोस्त समझदा सी चुप करके बग गया ते बाई ने है ना जो मेरे मोडे ते तरिया हाथ मेन तो सौ लगे चौ चढ़ गया मेन तो ऐ लग्या जे बस मेरा वड्डा भाई हुंदा जे सच्ची कहना जे मेरा कोई छोटा भाई हुंदा उहनूं वड्डा भाई बन के मैं भी आई मिलदा ते इह बाई छोटा होने के बावजूद भी ਹੁਣ ਵੱਡੇ ਭਾਈਆਂ ਵਾਂਗੂ ਮਿਲਿਆ ਮੈਨੂੰ ਬਹੁਤ ਖੁਸ਼ੀ ਹੋਈ ਮੈਨੂੰ ਤੇ ਤੁਹਾਨੂੰ ਦੋਨਾਂ ਨੂੰ ਦੇਖ ਕੇ ਚਾਹ ਦੁੱਗਣਾ ਹੋ ਗਿਆ ਉਹ ਤੇਰਾ ਤੇ ਸ਼ਿੰਦੀ ਦਾ ਤਾਂ ਇੱਟ ਕੁੱਤੇ ਵਾਲਾ ਪੈਰ ਸੀ ਤੁਹਾਡੇ ਕਰਕੇ ਤਾਂ ਸਾਡੀ ਲੜਾਈ ਵੱਧ ਹੁੰਦੀ ਸੀ ਅੱਜ ਤੁਸੀਂ ਵੀ ਜੱਪੀਆਂ ਬਾਬਾ ਮਿਲੇ ਜੀ ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ ਜਿਹੜਾ ਬੰਦਾ ਇੰਨੀ ਅਣਖ ਰੱਖ ਕੇ ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਆ ਸਕਦਾ ਘਰੇ ਉਹ ਇੰਨਾ ਸਾਊ ਇੰਨਾ ਸਾਥ ਕਿਵੇਂ ਦੇ ਗਿਆ ਇਹ ਤਾਂ ਮਾਲਕ ਦੀਆਂ ਖੇਡਾਂ ਨੇ ਵਕਤ ਬਦਲ ਲਿਆ ਦੇਰ ਨਹੀਂ ਲੱਗਦੀ ਬਸ ਜੀ ਮੈਨੂੰ ਤਾਂ ਵਿਸ਼ਵਾਸ ਨਹੀਂ ਹੋ ਰਿਹਾ ਵੀ ਛੋਟੀ ਇੰਨਾ ਬਦਲ ਗਈ ਰਾਤ ਆਪਣੀਆਂ ਗੱਲਾਂ ਸੁਣ ਕੇ ਲੈ ਤੂੰ ਕਦੇ ਸੁਣਿਆ ਨਹੀਂ ਮਾਂ ਵੀ ਕਹਿੰਦੀ ਹੋਣੀ ਵੀ ਭੈਣ 'ਚ ਤਾਂ ਇੱਕ ਦੂਜੇ ਦੀ ਜਾਨ ਵੱਸਦੀ ਹੁੰਦੀ ਹੈ ਉਹੀ ਬਸ ਪਿਆਰ ਜਾਗ ਗਿਆ ਉਹਦਾ ਉਹ ਇੰਨਾ ਹੀ ਸ਼ੁਕਰ ਹੈ ਰਾਤ ਆਪਾਂ ਜਦੋਂ ਗੱਲਾਂ ਕਰੀ ਜਾਂਦੇ ਸੀ ਉਹਨੇ ਸੁਣ ਲਈਆਂ ਤੇ ਉਹਨੇ ਜਾ ਕੇ ਬਾਈ ਨੂੰ ਦੱਸਤਾ ਤੇ ਬਾਈ ਦੇਖ ਲੈ ਸਾਡੂ ਸਾਡੂ ਨਹੀਂ ਭਾਈ ਬਣ ਗਿਆ ਹੁਣ ਤਾਂ ਉਹ ਹੁਣ ਤਾਂ ਬਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਸ਼ੁਕਰ ਹੈ ਹੁਣ ਤਾਂ ਆਪਣੀ ਜ਼ਿੰਦਗੀ ਬਹੁਤ ਖੁਸ਼ੀਆਂ ਨਾਲ ਲੰਘੂਗੀ ਕੋਈ ਪਤਾ ਨਹੀਂ ਕੀ ਹੋ ਗਿਆ ਮਾਂ ਨੂੰ ਮੈਨੂੰ ਤਾਂ ਇਹ ਸੀਗਾ ਵੀ ਜੇ ਆਪਣੇ ਲਵੇ ਆ ਜਾਂਦੀ ਚੱਲ ਚਾਰ ਦਿਨ ਰਹਿ ਕੇ ਵਗ ਜਾਂਦੀ ਉਹ ਟੈਨਸ਼ਨ ਤਾਂ ਹੋਣੀ ਹੀ ਹੈ ਓ ਯਾਰ ਇਹਨੂੰ ਕੀ ਹੋ ਗਿਆ ਇਹਦੀ ਅੱਡ ਹਟ ਜਾ ਗੇੜ ਜਾ ਰਿਹਾ ਜਾਂਦਾ ਸਾਲੇ ਦਾ ਇਹਦਾ ਅਲਾਂ ਹੀ ਬਹਿ ਜਾ ਲਓ ਜੀ ਓਏ ਸਾਲੇ ਅੱਜ ਤਾਂ ਵਿਪਤਾ ਸਾਡੇ ਤੇ ਹੋ ਜਾ ਸਟਾਰਟ ਇਹ ਤਾਂ ਨਹੀਂ ਹੁੰਦਾ ਇੱਕ ਮਿੰਟ ਬਸ ਖੜ ਤੂੰ ਹੁਣ ਇਹਨੂੰ ਕਾਹਤੋਂ ਖੋਲ ਕੇ ਖੜ ਗਏ ਤੁਸੀਂ ਓਏ ਖੜ ਜਾ ਉਹ ਦਿੱਕਤ ਆ ਗਈ ਹੁਣੀ ਕੋਈ ਦੇਖੀ ਚੱਲ ਪੂਗਾ ਹੁਣ ਇਹ ਸਵਾਦੀ ਖੇ ਚੱਲ ਪੂ ਮੈਨੂੰ ਪਤਾ ਹੀ ਆ ਆ ਖਚਾੜਾ ਜਾਣਾ ਕਦੇ ਨਾ ਟਾਈਮ ਤੇ ਲੈ ਕੇ ਜਾਵੇ ਆਪਾਂ ਨੂੰ ਆ ਨਾ ਕਰ ਤੂੰ ਕੀ ਨਾ ਕਰਾਂ ਜਲੂਸ ਨਾ ਕੱਢ ਇਹਦਾ ਪਹਿਲੀ ਖੜ ਗਿਆ ਆਹੋ ਜਲੂਸ ਨਾ ਕੱਢਾਂ ਜਦੋਂ ਕਿਤੇ ਜਾਣਾ ਹੋਵੇ ਨਾ ਇਹਦੇ ਸੀ ਆਪਾਂ ਇਹ ਖੜ ਜਾਂਦਾ ਮਿੰਟਾਂ 'ਚ ਓਏ ਤਾਂ ਖੜ ਜਾਂਦਾ ਜਿਹੜਾ ਖੜ ਜਾਂਦਾ ਹੁਣ ਤੂੰ ਤਾਂ ਖੜ ਜਾ ਲੈ ਲੈ 10 ਮਿੰਟ ਸਾਂ ਆਹੋ ਸਾਹ ਲੈ ਲਾ ਭਾਜੀ ਠੀਕ ਹੀ ਕਹਿੰਦੇ ਸੀ ਇਹਨੂੰ ਵੇਚ ਕੇ ਨਾ ਕੋਈ ਗੱਡੀ ਲੈ ਲਓ ਗੱਡੀ ਨਹੀਂ ਕੋਈ ਮੋਟਰਸਾਈਕਲ ਹੀ ਲੈ ਲਓ ਆਹੋ ਕਹਿੰਦਾ ਸੀ ਭਾਜੀ ਤੇਰਾ ਮਕਲਾਬਾ ਕਹਿੰਦਾ ਸੀ ਉਹ ਮੈਨੂੰ ਨਹੀਂ ਲੱਗਦਾ ਇਹ ਸਟਾਰਟ ਹੋ ਇਹ ਤਾਂ ਚੰਗਾ ਤਾਂ ਨਾ ਮੈਂ ਤੁਰ ਕੇ ਵੱਗ ਦੂੰ ਹੋ ਗਿਆ ਹੁਣ ਇਹ ਤੇ ਚਮਗਿਚੀਆਂ ਕਰੀ ਚੱਲੋ ਮੈਂ ਤਾਂ ਤੁਰ ਕੇ ਜਾਨੀ ਆ ਆਣਾ ਹੋਇਆ ਆ ਜਿਓ ਪਿੱਛੇ ਓ ਖੜਤਾ ਜਾ ਕੀ ਖੜ ਜਾ ਓ ਆ ਗਿਆ ਮੈਂ ਆ ਬੈਠ ਤੂੰ ਓ ਖੜਤਾ ਜਾ ਮੇਰੀ ਗੱਲ ਸੁਣਨੀ ਇਹ ਮਕਲਾ ਹੋਵੇਗਾ ਕੱਲੀ ਉਹ ਤੁਰੀਆਂ ਨੇ ਬੋਦੇ ਚ ਮਾਰੂ ਮੈਂ ਚੱਲ ਬੈਠ ਸ਼ਰਾਫਤ ਦਾ ਨਜਾਇਜ਼ ਫਾਇਦਾ ਚੱਕੀ ਜਾਂਦੀ ਹੈ ਜੇ ਮਾਂ ਨਾ ਬਿਮਾਰ ਹੁੰਦੀ ਨਾ ਮੈਂ ਨਹੀਂ ਬੈਠਦੀ ਸੀ ਤੇਰੇ ਪਿੱਛੇ ਆ ਖੜ ਗਿਆ ਫਿਰ ਤੇਰਾ ਕੁਝ ਲੱਗਦਾ ਓਏ ਮੇਰੀ ਗੱਲ ਸੁਣ ਘਾਬਰ ਨਾ ਦੇਖ ਆ ਦੇ ਕੋਕਾ ਕੋਲਾ ਤੇਰੇ ਵਾਸਤੇ ਤਾਂ ਲਿਆ ਸੀ ਆ ਪੀ ਲੈ
ਉਹ ਫਲ ਲੈ ਮੇਰੀ ਗੱਲ ਸੁਣ ਲੈ ਮੇਰੇ ਮੂਰੇ ਨਾ ਹੁਣੇ ਡਰਾਮੇ ਜੇ ਨਾ ਕਰ ਫਲ ਲੈ ਹੋ ਗਿਆ ਹੋ ਗਿਆ ਆਪਣਾ ਕੁੱਕਾ ਬੁਲਾ ਲੈ ਜਾ ਉਹੀ ਗੁੱਸੇ ਹੋਈ ਜਾਂਦੀ ਤੂੰ ਤਾਂ ਇਹਦਾ ਬਹੁਤ ਪਿਆਰ ਹੈ ਆਏ ਉਹ ਮਾਂ ਤਾਂ ਪਈ ਹੈ ਮਾਂ खड़ी हो मणी तू इ ਚੱਕੀ ਹੈਗੀ ਕੰਮ ਦਾ ਡੱਕਾ ਹਲਿਆ ਲਿਆ ਕਰ ਹੱਥ ਉਹ ਜੀਜਾ ਮੈਨੂੰ ਕਾਹਤੋਂ ਕਹੀ ਜਾਂਦੇ ਹੋ ਤੁਸੀਂ ਕਿਧਰੇ ਨੀ ਵਜਨ ਘਟਦਾ ਤੇਰਾ ਜਾ ਚਾਹ ਬਣਾ ਕੇ ਲਿਆ ਚਲ ਬਣਾ ਲਿਆ ਬਣਾ ਲਿਆ ਠੀਕ ਹੋ ਕੇ ਬਈਆ ਪੁੱਤ ਤੂੰ ਬੁਲਾ ਕੇ ਤਾਂ ਮੈਨੂੰ ਉਹਨੇ ਕੋਲੀ ਜੀ ਦਵਾਤੀ ਦੀ ਬਾਕੀ ਤੁਸੀਂ ਚੈੱਕਅਪ ਕਰਾ ਲਿਓ ਕੋਈ ਨਹੀਂ ਹੋਰ ਕੀ ਗੱਲ ਕੋਈ ਮਸਮੋਸੇ ਪੜ ਗਿਆ ਹੋਵੇ ਮੈਂ ਕਿਹਾ ਨਾ ਕੁਝ ਨਹੀਂ ਹੋਇਆ ਇਹ ਤਾਂ ਉਹੀ ਦਰੇਕ ਖਾ ਗਈ ਹੁਣੀ ਚੰਗਾ ਵੀ ਲੜ ਕੇ ਜੇ ਬਾਗੇ ਹੋਰ ਪੁੱਤਾਂ ਇਹ ਤਾਂ ਹੋ ਹੀ ਜਾਂਦਾ ਪਤਾ ਨਹੀਂ ਘਬਰਾਟ ਜੀ ਹੋਈ ਨਾਲੇ ਤੁਹਾਡੇ ਨਾਲ ਇੱਕ ਗੱਲ ਜੀ ਕਰਨੀ ਸੀ ਮੈਨੇ ਹਾਂ ਇਧਰ ਆਇਓ ਮੜਾ ਜਾ ਆ ਗਿਆ ਸਤਿ ਸ੍ਰੀ ਅਕਾਲ ਆ ਜਾ ਕੇਰਾ ਸਤਿ ਸ੍ਰੀ ਅਕਾਲ ਕਿਵੇਂ ਆ ਹਰਮਨ ਠੀਕ ਹੈ ਭੈਣੇ ਸਤਿ ਸ੍ਰੀ ਅਕਾਲ ਆਜੋ ਆਜੋ ਉਹ ਕੀ ਹੋ ਗਿਆ ਬੇਬੇ ਤੈਨੂੰ ਸਤਿ ਸ੍ਰੀ ਅਕਾਲ ਬਾਜੀ ਦੇ ਪੁੱਤ ਸਤਿ ਸ੍ਰੀ ਅਕਾਲ ਜੀ ਬਸ ਉਹੀ ਚੱਕਰ ਜਾ ਆ ਗਿਆ ਠੀਕ ਹੈ ਠੀਕ ਆ ਪੁੱਤ ਹੁਣ ਉਹ ਮੈਨੂੰ ਤਾਂ ਜਦੋਂ ਪਤਾ ਲੱਗਿਆ ਨਾ ਇਹਦਾ ਪੈਰਾਂ ਥੱਲੇ ਅੱਗ ਮਚਾਤੀ ਮੈਂ ਤਾਂ ਡਾਕਟਰ ਵੀ ਨਾਲ ਲੈ ਕੇ ਆਇਆ ਉਹ ਡਾਕਟਰ ਦੀ ਕੀ ਲੋੜ ਸੀ ਬਾਈ ਮੈਂ ਤਾਂ ਗੋਲੀ ਦੇਤੀ ਲਿਆ ਕੇ ਓਏ ਆ ਗੋਲੀਆਂ ਕੁਝ ਨਹੀਂ ਕਰਦੀਆਂ ਇਹ ਤਾਂ ਫੈਮਿਲੀ ਡਾਕਟਰ ਹੀ ਠੀਕ ਕਰਨਗੇ ਹੁਣ ਬਾਈ ਕਰ ਚੈੱਕਅਪ ਗੋਲੀਆਂ ਨਾਲ ਠੀਕ ਹੁੰਦਾ ਹੋਵੇਗਾ ਕਿਤੇ ਥੋੜੀ ਜੀ ਕਰ ਲਓ ਇਹਨਾਂ ਨੇ ਗੋਲੀ ਪਤਾ ਨਹੀਂ ਸਿਰ ਤੋਂ ਕਦੇ ਨਹੀਂ ਦਿੱਤੀ ਹੋਵੇ ਹੋਰ ਇਹਨਾਂ ਨੂੰ ਕਿੱਥੇ ਪਤਾ ਮਤਾ ਜੀ ਖੰਗੋ ਥੋੜਾ ਜਿਹਾ ਫਿਲਹਾਲ ਖੁਰਾਕ ਦਿੰਨੇ ਆ ਠੀਕ ਹੈ ਨਾ ਨਾ ਕੋਈ ਨਾ ਗੱਲ ਬੇਬੇ ਟੈਨਸ਼ਨ ਨਾ ਲੈ ਤੂੰ ਗੋਲੀ ਨਾਲ ਟੱਲੀ ਵਰਗੀ ਹੋ ਜਾਏਗੀ ਟੀਕੇ ਦੀ ਲੋੜ ਹੀ ਨਹੀਂ ਪੈਣ ਦਿੰਦੇ ਆਪਾਂ ਉਹ ਬੇਬੇ ਠੀਕ ਹੈ ਤੂੰ ਕੁਛ ਨਹੀਂ ਹੋਇਆ ਉਹੀ ਨਾ ਬਿਪਤਾ ਚ ਪੈ ਓਏ ਆਪਾਂ ਤਾਂ 60 ਵਜੇ ਤੋਂ ਸਵਾਹ ਦੀ ਚੁੰਡੀ ਨਾਲ ਵੀ ਠੀਕ ਹੋ ਜਾਂਦੇ ਆ ਨਾਲੇ ਮੇਰੀ ਗੱਲ ਸੁਣ ਬਾਈ ਮੈਂ ਉਹੀ ਨਹੀਂ ਫਿਰਦਾ ਉਰੇ ਵੱਡਾ ਪਰਾਣਾ ਮੈਂ ਇਹਨਾਂ ਦਾ ਵੱਡਾ ਪਰਾਣਾ ਸਵਾਹ ਦੀ ਚੁੰਡੀ ਨਾਲ ਠੀਕ ਹੋ ਜਾਂਦੇ ਨੇ ਬਾਈ ਡਾਕਟਰ ਐਵੇਂ ਬਣੇ ਨੇ ਯਾਰ ਓਏ ਮੇਰੀ ਗੱਲ ਸੁਣ ਜਦੋਂ ਨਾ ਸਿਆਣੇ ਕਹਿੰਦੇ ਨੇ ਪਿੰਡਾਂ ਚ ਜਦੋਂ 60 ਵਜੇ ਮਿੱਟੀ ਲਾ ਲਓ ਜਮਾ ਠੀਕ ਹੋ ਜਾਂਦਾ ਜ਼ਖਮ ਠੀਕ ਹੈ ਬਾਜੀ ਹਸਪਤਾਲ ਕਾ ਤਾਂ ਖੁੱਲੇ ਆ ਓ ਚੱਲ ਛੱਡੋ ਤੁਹਾਡੇ ਨਾਲ ਕਿਹੜਾ ਦਿਮਾਗ ਮਾਰੇ ਓਏ ਨਾਲੇ ਫੋਨ ਹੀ ਕਹਿੰਦੀ ਕੋਈ ਗੱਲਬਾਤ ਹੀ ਨਹੀਂ ਹੈਗੀ ਯਾਰ ਬਾਈ ਤਾਂ ਹੀ ਤਾਂ ਦੇਖਣ ਜ ਮੈਨੂੰ ਇਹਨਾਂ ਦਾ ਕੰਮ ਆ ਜਾ ਲੱਗਿਆ ਯਾਰ ਚੱਲ ਕੋਈ ਨਾ ਬੇਬੇ ਮਾਂ ਤੈਨੂੰ ਪਾਓ ਬਾਈ ਤੁਸੀਂ ਆਰਾਮ ਨਾਲ ਪਾਓ ਮਾਂ ਤੈਨੂੰ ਚਾਹ ਚੂ ਲਿਆ ਦੇ ਨਾਲੇ ਕੁਰਸੀ ਲੈ ਗਿਆ ਨਾਲੇ ਬੇਬੇ ਤੇਰਾ ਧਿਆਨ ਕਿੱਥੇ ਹੁੰਦਾ ਤੂੰ ਐਵੇਂ ਡੱਗ ਡੁੱਗ ਪੈਣੀ ਆ ਵੀ ਨਹੀਂ ਪੁੱਤ ਪਤਾ ਹੀ ਨਹੀਂ ਲੱਗਿਆ ਹਾਂ ਪਤਾ ਹੀ ਨਹੀਂ ਲੱਗਾ ਦੇਖ ਤਾਂ ਲੈਂਦੀ ਉੱਥੇ
ਉਹ ਸਾਗ ਤੋੜਨ ਬਾਗੀ ਮੈਂ ਥੋੜਾ ਜਿਹਾ ਤੋੜਿਆ। ਚਲ ਹੁਣ ਠੀਕ ਹੋ ਜਾਏਗੀ ਮਾਤਾ। ਉੱਥੇ ਆਏ ਪਤਾ ਨਹੀਂ ਕੀ ਚੜਿਆ ਉੱਪਰ ਨੂੰ ਉੱਥੇ ਡਿੱਗ ਪਈ। ਉਤਜਾਤ ਜੂ ਬਣ ਗਿਆ। ਕੋਈ ਗੱਲ ਨਹੀਂ ਮਾਤਾ ਤੈਨੂੰ ਕਰਦੇ ਠੀਕ ਆਪਾਂ। ਉਹ ਮਾਤਾ ਹੁਣ ਤੂੰ ਫਿਕਰ ਨਾ ਕਰੀ, ਅਸੀਂ ਉਰੀਆਂਗੇ ਤੈਨੂੰ ਠੀਕ ਕਰਕੇ ਜਾਵਾਂਗੇ। ਬੇ ਪੁੱਤ ਤੁਹਾਡੇ ਸਿਰ ਤੇ ਮੈਨੂੰ ਕਾਹਦਾ ਫਿਕਰ ਹੈ। ਤੂੰ ਹੁਣ ਰੈਸਟ ਕਰ, ਅਸੀਂ ਵੀ ਚਾਹ ਚੂ ਪੀਨੇ ਜਾ ਕੇ। ਆ ਜਾਓ ਬਈ ਪੀ ਲਓ ਪੁੱਤ। ਲੈ ਆ ਹੁੰਦਾ ਧੀਆਂ ਦਾ ਸੁੱਖ, ਲੋਕ ਉਈ ਬੋਝ ਮੰਨੀ ਜਾਂਦੇ ਨੇ। ਧੀਆਂ ਤਾਂ ਕਰਮਾਂ ਵਾਲੇ ਘਰੇ ਹੁੰਦੀਆਂ ਨੇ, ਇੱਕ ਇੱਕ ਤਾਂ ਰੱਬ ਸਭ ਨੂੰ ਦੇਵੇ। ਮੈਂ ਤਾਂ ਵੱਡੇ ਕਰਮਾਂ ਵਾਲੀਆਂ ਮੈਨੂੰ ਦੋ ਦਿੱਤੀਆਂ ਨੇ, ਕੰਡਾ ਲੱਗੇ ਭੱਜਦੀਆਂ ਨੇ। ਜਮਾਈ ਉਦੋਂ ਧੀਆਂ ਉਦੋਂ ਸਭ ਨੂੰ ਦੇਈ ਸੱਚੇ ਪਾਤਸ਼ਾਹ ਇੱਕ ਤਾਂ। ਹੋਰ ਫਿਰ ਸਾਡੂ ਆ ਫਸਲ ਬਾੜੀ ਠੀਕ ਹੈ? ਫਸਲ ਬਾੜੀ ਤਾਂ ਠੀਕ ਹੈ ਬਾਈ, ਪਰ ਆ ਤੁਹਾਡਾ ਡਾਕਟਰ ਜਾਂ ਵਧੀਕ ਕੀ ਕਰ ਗਿਆ ਬਾਈ, ਉਹਨੂੰ ਸਮਝਾ ਕੇ ਰੱਖ ਗਏ ਯਾਰ। ਓਏ ਉਹਨੇ ਕੀ ਵਧੀਕ ਕੀ ਕਰੀ ਆ? ਤੂੰ ਆਪਣੀਆਂ ਛੁਰਲੀਆਂ ਛੱਡੀਆਂ ਦਾ ਤੇ ਉਹਨੇ ਸਹੀ ਇਹ ਗੱਲ ਕਰੀ ਆ? ਤੈਨੂੰ ਜਿਆਦਾ ਪਤਾ ਕਿ ਉਹਨੂੰ ਪਤਾ ਬਾਈ? ਮੈਨੂੰ ਐ ਦੱਸ, ਕਹਿੰਦਾ ਸੀਰੀ ਪਾਲੀ ਵਰਗਾ ਲੱਗਿਆ, ਇਹ ਕੀ ਮਤਲਬ ਹੈ ਯਾਰ? ਮੈਂ ਚੰਗੀ ਆਹ ਕੁੜਤਾ ਪਜਾਮਾ ਪਾਈਂਗਣਾ, ਚੰਗਾ ਮੇਰੇ ਸਵੈਟਰ ਪਾਇਆ, ਚੰਗੀ ਮੇਰੇ ਪੱਗ ਬੰਨੀ ਆ। ਓਏ ਅੱਜ ਕੱਲ ਸੀਰੀ ਪਾਲੀ ਵੀ ਇਹੀ ਕੁਝ ਪਾਈ ਫਿਰਦੇ ਨੇ, ਕੋਈ ਪਰੌਣੇ ਵਾਲੀ ਵੀ ਰੱਖ ਲਿਆ ਕਰ ਮਾੜੀ ਮੋਟੀ। ਉਹ ਨਾਲੇ ਤੀਏ ਦਿਨ ਉਰੇ ਆਇਆ ਰਹਿਣਾ, ਫਸਲ ਬਾੜੀ ਨਾ ਸੁਕਾ ਲਈ ਉੱਥੇ, ਜਿਹੜੀ ਆਮਦਨ ਹੋ ਗਈ ਆ ਸਕੂਟਰ ਦੇ ਤੇਲ 'ਚ ਨਾਲ ਅੜਾ ਦੀ ਕਿਤੇ। ਓਏ ਤਾਂ ਮਰੱਬਿਆਂ ਦੇ ਕੰਮ ਹੁੰਦੇ ਨੇ ਵੀ ਕਿਤੇ ਮਰਜ਼ੀ ਆ ਜਾ ਸਕੀਏ। ਆਹੋ ਬਾਈ ਸਾਡਾ ਕਾਨੂੰਨ ਹੈ ਕੁਛ ਬਾਈ, ਤੁਹਾਡਾ ਹੀ ਹੈ ਸਭ ਕੁਛ। ਉਹ ਚੱਲ ਗੁੱਸਾ ਨਾ ਕਰ, ਮੈਂ ਤਾਂ ਤੈਨੂੰ ਸਵੇ ਕੀ ਕਹਿਤਾ ਯਾਰ। ਉਹ ਸਵੇ ਕੀ ਤਾਂ ਕਹਿਤਾ, ਪਰ ਐਂ ਤਾਂ ਗੱਲ ਹੈਗੀ ਹੈ ਨਾ ਵੀ ਗਰੀਬ ਬੰਦਾ ਨਾ ਚੰਗੇ ਬੁਰੇ 'ਚ ਸਭ ਤੋਂ ਪਹਿਲਾਂ ਆ ਕੇ ਖੜਦਾ, ਦਿਲ ਦਾ ਸਾਫ਼ ਹੁੰਦਾ ਨਾ ਤਾਂ ਕਰਕੇ ਆ ਕੇ ਖੜਦਾ ਹੈ। ਡਾਕਟਰ ਲੈ ਕੇ ਆਇਆ ਮੈਂ, ਜੇ ਇੰਨੀ ਫਿਕਰ ਹੁੰਦੀ ਨਾਲ ਲਿਆਉਂਦਾ ਜਾਂ ਲੈ ਕੇ ਵਗ ਜਾਂਦਾ ਹੁਣ ਨੂੰ। ਚੱਲ ਕੋਈ ਨਹੀਂ ਬਾਈ, ਜਿਵੇਂ ਤੈਨੂੰ ਠੀਕ ਲੱਗਦਾ। ਸੈਟ ਹੈ ਕਹਿੰਦਾ, ਆ ਲੈ ਆ ਚਾਹ ਪੀ। ਆ ਲਓ ਜੀ ਜੇ ਚਾਹ ਪੀ। ਸ਼ੂਗਰ ਕਰਵਾਏਗਾ ਨਾਲੇ ਮੈਨੂੰ ਕਰਵਾਏਗਾ? ਉਹ ਨਹੀਂ ਨਹੀਂ ਅਸੀਂ ਤਾਂ ਯਾਰ ਵਾਧੇ ਪੀਨੇ ਆ ਘਰੇ। ਚਲ ਚੰਗਾ, ਹਾਂ ਦੱਸ ਸੱਚ ਵਿਆਹ ਦਾ ਤਾਂ ਦੱਸ ਤੂੰ। ਉਹ ਕਾਣੂ ਚੀਜ਼ਾਂ ਤੁਸੀਂ ਮੈਨੂੰ ਵਿਆਹ ਦੇ, ਮੇਰੀ ਗੱਲ ਸੁਣ। ਸਾਡੇ ਨਾ ਬਾਈ ਅੱਗੇ ਦੀ ਅੱਗੇ ਇੱਕ ਗਵਾਂਢ ਜੀ ਚੋਂ ਰਿਸ਼ਤੇਦਾਰੀ ਚੋਂ ਆਈ ਸੀ ਪਰਸੋਂ ਕੁੜੀ, ਉਹ ਕਹਿੰਦੀ ਸੀ ਰਿਸ਼ਤੇ ਬਾਰੇ, ਉਮਰ ਤਾਂ ਇੰਨੀ ਕੀ ਹੈ ਉਹਦੀ ਹਨਾ, ਪਰ ਥੋੜੀ ਗੱਦਰ ਜੀ ਹੈ। ਅੱਛਾ, ਉਸ ਨਹੀਂ ਹੁੰਦਾ ਗੱਦਰ ਜੀ ਮਤਲਬ ਮੋਟੀ ਜੀ? ਉਹ ਜੀਜਾ ਤੁਹਾਡੇ ਪਿੰਡ ਪੱਠਾ ਹੈਗਾ? ਹਾਂ ਕਿਉਂ? ਨਾਲੇ ਜੀਜਾ ਤੁਹਾਡੇ, ਹਾਂ ਫਿਰ ਉੱਥੇ ਟਰੈਕਟਰ ਵੀ ਕੰਮ ਕਰਦੇ ਹੋਣੇ? ਹਾਂ ਪੱਠੇ ਤੇ ਤਾਂ ਕਰਦੇ ਨੇ, ਕਰਨਗੇ ਹੁਣ। ਨਾਲੇ ਟਰਾਲੀਆਂ ਵੀ? ਹਾਂ ਨਾਲੇ ਜਦੋਂ ਮਾੜੇ ਟਰੈਕਟਰ ਦੇ ਵਾਂਗ ਟਰਾਲੀ ਨਹੀਂ ਪਾਉਣੀ ਹੁੰਦੀ ਜਿਵੇਂ, ਚੰਗੀ ਟਰਾਲੀ ਪੈ ਜਾਂਦੀ ਹੈ ਸੜਕ ਦੇ ਮੂਹਰੋਂ ਖੜਾ ਹੋ ਕੇ ਫੜ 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 ਤੂੰ ਆਇਆ ਮਾਰਦਾ ਜਾਂਦਾ, ਮੇਰਾ ਤਾਂ ਤੁਸੀਂ ਉਹ ਕੰਮ ਕਰ ਦੋਗੇ। ਐ ਸਾਲਾ ਦੇਖ ਗੱਲਾਂ ਆਉਂਦੀਆਂ ਕਿੱਥੋਂ ਦੇਖੀਆਂ ਨੇ ਓਏ? ਮੈਂ ਉਹੀ ਨਹੀਂ ਦੱਸਦਾ, ਚਲ ਠੀਕ ਹੈ ਤੁਸੀਂ ਧੁੱਪ ਸੇਕੋ, ਮੈਂ ਬੇਬੇ ਨੂੰ ਪਾਣੀ ਪੂਣੀ ਦੇ ਦਾਂ, ਕਰਾ ਲਓ ਵਿਆਹ। ਕਰਾਉਣੀ ਪਊ ਹੁਣ, ਗੱਲ ਤਾਂ ਲੋੜਤੀ ਕੁੜੀ ਤਾਂ ਉਹ ਐ ਜੀ ਆ। ਉਹ ਠੀਕ ਆ ਫਿਰ, ਲੋਟ ਵੀ ਇਹਨੂੰ ਇਹੀ ਰੱਖੂ, ਪੜਦਾ ਕਿਹੜਾ ਹੈਗਾ ਇਹ? ਓਏ ਹਾਂ ਇਹ ਤਾਂ ਹੈ ਗੱਲ। ਚੱਲ ਕੋਈ ਨੀ, ਜਿੰਨੇ ਟਾਈਮ ਮਾਤਾ ਬਿਮਾਰ ਹੈ ਮੈਂ ਤਾਂ ਕਹਿੰਦਾ ਛੇਤੀ ਠੀਕ ਹੋਵੇ, ਆਪਾਂ ਵੀ ਘਰਾਂ ਨੂੰ ਹੋਈਏ ਨਾ। ਹੋ ਜੂ ਠੀਕ, ਡਾਕਟਰ ਤਾਂ ਕਾਹਦੇ ਵਾਸਤੇ ਲੈ ਕੇ ਆਇਆ ਮੈਂ, ਕਰ ਦੂ ਠੀਕ ਉਹ। ਚੰਗਾ ਬਾਈ ਕਰਦੇ, ਚੰਗਾ ਪੀ ਲੈ ਚਾਹ, ਠੰਡੀ ਨਾ ਹੋ ਜੇ। ਨੀ ਛਿੰਦੀ ਏ, ਮਾਂ ਦਾ ਵੀ ਹੁਣ ਔਖਾ ਹੀ ਹੋ ਗਿਆ, ਨੀ ਉਹਨੂੰ ਕੌਣ ਸਾਂਭੂਗਾ ਹੁਣ, ਸਾਡੇ ਘਰ ਦੇ ਤਾਂ ਕੰਮ ਹੀ ਨਹੀਂ ਮੁੱਕਦੇ, ਨੀ ਮੈਂ ਰਹਿ ਜਾਂਦੀ ਉਰੇ। ਹਾਂ ਭੈਣੇ ਔਖਾ ਤਾਂ ਹੈਗਾ, ਰਹਿ ਤਾਂ ਚੱਲ ਮੈਂ ਵੀ ਜਾਂਦੀ, ਤੇ ਮੈਨੂੰ ਤਾਂ ਆਪ ਘਰ ਦੇ ਕੰਮ ਕਾਰ ਬਥੇਰੇ ਆ। ਨੀ ਛਿੰਦੀ ਏ, ਨਾਲੇ ਤਾਂ ਤੂੰ ਕਹਿੰਦੀ ਸੀ ਮੈਂ ਤਾਂ ਕੋਈ ਕੰਮ ਹੀ ਨਹੀਂ ਕਰਦੀ ਘਰੇ, ਫਿਰ ਕਾਹਦੇ ਕੰਮ? ਓਹੋ ਭੈਣੇ, ਵਿਹਲੇ ਰਹਿਣਾ ਵੀ ਨਾ ਇੱਕ ਕਲਾ, ਤੇ ਨਾਲੇ ਨੌਕਰਾਂ ਚਾਕਰਾਂ ਤੋਂ ਕੰਮ ਕਿਤੇ ਐਵੇਂ ਹੀ ਹੋ ਜਾਂਦੇ ਆ, ਕਹਿ ਕਹਿ ਕੇ ਆਰਡਰ ਮਾਰ ਕੇ ਕੰਮ ਕਰਾਉਣੇ ਪੈਂਦੇ ਉਹਨਾਂ ਤੋਂ ਘਰੇ ਰਹਿ ਕੇ, ਫਿਰ ਹੁਣ ਕੀ ਕਰੀਏ। ਵੇ ਆਏ ਬਹਿ ਗਿਆ, ਤੈਨੂੰ ਕੀ ਹੋ ਗਿਆ? ਬਸ ਕੁਛ ਨੀ। ਲੈ ਮੂੰਹ ਕਰ ਇੱਧਰ ਨੂੰ, ਕੀ ਹੋ ਗਿਆ? ਬਸ ਕਾਹਨੂੰ ਪੁੱਛਦੀ ਆ। ਵੇ ਦੱਸ ਦੇ ਕੀ ਗੱਲ ਹੋ ਗਈ? ਤੁਹਾਡੇ ਪਰੌਣੇ ਤੋਂ ਨਾ ਜਮਾ ਬਸ ਰੀਤ ਕਰਦਾ ਕੀ ਜਮਾ ਬਸ ਇਹਦੂ ਅੱਗੇ ਫੁੱਦੂ ਨੇ ਹੈ ਕਿਆ ਲੱਫੜ ਕਾ ਮਾਰਦੀਆਂ ਬਣੇ। ਓਹੋ ਤੇਰੇ ਵਾਲ ਨੂੰ ਕਹਿੰਦਾ ਹੋਣਾ ਮੈਂ ਤਾਂ ਉਹੀ ਮਾਰਦਾ। ਭੈਣੇ ਦੇਖ ਕੇ ਬੋਲਿਆ ਕਰ ਤੂੰ ਵੀ, ਤੇਰੇ ਵਾਲ ਨੂੰ ਵੀ ਕਹਿਣਾ ਵਿੱਚੇ ਸੁਣ ਲੈ। ਪਰ ਗੱਲ ਕੀ ਹੋ ਗਈ ਵੇ?
ਗੱਲ ਕੀ ਹੋਣੀ ਆ ਮੇਰਾ ਵਿਆਹ ਕਰਨ ਨੂੰ ਫਿਰਦੇ ਨੇ ਨਾਲੇ ਤੇਰੇ ਵਾਲਾ ਉਹ ਖੇਤੀ ਸੰਦ ਜਾ ਮੋਟੀ ਜੀ ਲਿਆਉਣ ਨੂੰ ਫਿਰਦਾ ਮੇਰੇ ਵਾਸਤੇ ਤੁਹਾਨੂੰ ਹੱਸਣ ਦੀ ਪਈ ਆ ਪਰ ਮੇਰੀ ਗੱਲ ਸੁਣ ਲਓ ਮੈਂ ਤਾਂ ਆਪਦੇ ਵਰਗੀ ਨਾਲ ਵਿਆਹ ਕਰਾਊਂਗਾ ਜੰਮੀ ਸਲਿਮ ਫਿੱਟ ਨਾਲ ਕਿਤੇ ਮੇਰਾ ਜਲੂਸ ਕਢਾ ਦੋ ਦੇਖ ਲਾ ਦੇਖ ਲਓ ਨਾਲੇ ਪਰ ਮੇਰੀ ਪਸੰਦ ਦੀ ਹੋਊਗੀ ਬਣੇ ਨੇ ਤੈਨੂੰ ਮਿਲ ਜੂਗੀ ਤੇਰੀ ਪਸੰਦ ਦੀ ਜਾਂ ਤਾਂ ਤਰ ਜਾ ਬੜਾ ਗੱਲਾਂ ਨਾ ਮਾਰਨ ਵਾਲੇ ਉਹ ਤੈਨੂੰ ਮਜ਼ਾਕ ਕਰਦੇ ਹੋਣੇ ਆ ਨਾਲੇ ਸਾਡੀ ਜੋੜੀ ਵੀ ਜੱਜੇ ਐਹੇ ਜਾਂਦੀ ਦੀ ਕਿਤੇ ਮੋਹਟੋ ਜੀ ਨਾਲ ਕਢਾ ਦੋ ਜਲੂਸ ਚੱਲ ਚੰਗਾ ਬਣੇ ਇਹ ਤਾਂ ਵੱਡੀ ਆ ਤੂੰ ਵਿਚਾਲੜੀ ਆ ਛੋਟੀ ਆ ਮਾੜਾ ਜਿਹਾ ਹਿਸਾਬ ਨਾਲ ਬੋਲ ਲਿਆ ਕਰ ਹਾਂ ਨਾਲੇ ਜਿਹੜਾ ਤੁਸੀਂ ਉਦੋਂ ਜਲੂਸ ਕੱਢ ਕੇ ਗਏ ਸੀ ਨਾ ਮੇਰਾ ਤਾਂ ਤੁਹਾਨੂੰ ਜਮੀ ਨੀ ਬੁਲਾਉਣ ਨੂੰ ਜੀ ਕਰਦਾ ਨਾਲੇ ਜੇ ਬੇਬੇ ਨਾਲ ਬਿਮਾਰ ਹੁੰਦੀ ਮੈਂ ਤਾਂ ਤੁਹਾਨੂੰ ਦੁਬਾਰੇ ਬੁਲਾਉਣ ਹੀ ਨਹੀਂ ਸੀਗਾ ਨਾਲੇ ਮੈਂ ਤਾਂ ਆਪਦੀ ਸਵੀਟੀ ਭਾਈ ਨੂੰ ਫੋਨ ਕਰਤਾ ਸੀ ਆਉਂਦੀ ਹੋਣੀ ਉਹ ਤਾਂ ਚੰਡੀਗੜ੍ਹ ਆ ਪਿੰਡ ਆਈ ਹੋਈ ਸੀਗੀ ਚਾਹੇ ਉਹ ਮੇਰੀ ਭੂਆ ਦੀ ਕੁੜੀ ਆ ਪਰ ਮੋਹ ਤਾਂ ਤੁਹਾਡੇ ਨਾਲੋਂ ਵੱਧੇ ਕਰਦੀ ਆ ਮੇਰਾ ਅੱਛਾ ਨੀ ਸਿੱਟੇ ਨੂੰ ਇਹਦਾ ਮੋਹ ਕਰਦੀ ਆ ਉਹ ਤਾਂ ਅਸੀਂ ਤਾਂ ਕਾਣੂ ਕਰਦੇ ਨਹੀਂ ਤੇਰਾ ਕਰਦਾ ਆਏ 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 ਗੱਲ ਤਾਂ ਸੱਚੀ ਦੀ ਬਈ ਉਹ ਤੇਰੀ ਲੈ ਬਈ ਤੁਸੀਂ ਇੱਥੇ ਬੈਠੇ ਹੋ ਮੈਂ ਤੁਹਾਨੂੰ ਛਾਤੀ ਦੇਖ ਕੇ ਆਇਆ ਉਹ ਨਾਲੇ ਡਾਕਟਰ ਸਾਹਿਬ ਇਹਨੂੰ ਤੂੰ ਵੀ ਅੱਜ ਜ਼ਿਆਦਾ ਬੋਲ ਗਿਆ ਤੇ ਗੁੱਸਾ ਕਰ ਗਿਆ ਹੁਣ ਤਾਂ ਖੈਰ ਸੀਲ ਆ ਇਹ ਕੋਈ ਗੱਲ ਨਹੀਂ ਬਾਈ ਮੈਂ ਤੈਨੂੰ ਕੁਛ ਜ਼ਿਆਦਾ ਬੋਲ ਗਿਆ ਸੀਗਾ ਅੱਗੇ ਤੋਂ ਮੈਂ ਧਿਆਨ ਰੱਖੂ ਬਾਈ ਓ ਨਾਲੇ ਤੇਰਾ ਯਾਰ ਫਿਰਦਾ ਸੀ ਅੱਜ ਕਿਹੜਾ ਬਾਈ ਓਏ ਉਹੀ ਸੇਮੀ ਸੇਮੀ ਕਿਹੜਾ ਸੇਮ ਬਾਈ ਓਏ ਜਿਹੜਾ ਆਪਾਂ ਨੂੰ ਰਾਹ 'ਚ ਮਿਲਿਆ ਸੀ ਯਾਰ ਸਿਰਜਾ ਨਹੀਂ ਹਿਲਾਉਂਦਾ ਸੀਗਾ ਮੈਂ ਪਰਾਂ ਮੂੰਹ ਕਰ ਲਿਆ ਸੀ ਦੇਖ ਕੇ ਅੱਛਾ ਉਹ ਸਾਈਕਲ ਜਿਹੜਾ ਓਏ ਆਹੋ ਠੀਕ ਹੈ ਉਹ ਬਾਈ ਅੱਜ ਆ ਗਿਆ ਸੀਗਾ ਯਾਰ ਮੈਂ ਘਰੇ ਉਹਨੂੰ ਕਿਵੇਂ ਵੜਨ ਦਿੱਤਾ ਇੰਨੀ ਬੇਇੱਜ਼ਤੀ ਕਰਾ ਕੇ ਉਹ ਮੈਂ ਹੁੰਦਾ ਉਹਦੀ ਲਾਹ ਪਾ ਕਰਦਾ ਕੀ ਹੋ ਗਿਆ ਸੀ ਬਾਈ ਓਏ ਸੁਣ ਲੈ ਵੀ ਫਿਰ ਉਹ ਬਾਈ ਪੁਰਾਣੀਆਂ ਗੱਲਾਂ ਨੇ ਕੀ ਹੋਇਆ ਲੋੜ ਯਾਰ ਛੇੜਨ ਦੀ ਨਾ ਨਾ ਦੱਸ ਬਾਈ ਲੋੜ ਕਿਉਂ ਨਹੀਂ ਹੈਗੀ ਇੱਥੇ ਤਾਂ ਪਤਾ ਲੱਗਦਾ ਯਾਰ ਮੈਂ ਇਹਨਾਂ ਦੇ ਘਰੇ ਗਿਆ ਠੀਕ ਆ ਇਹ ਉਦੋਂ ਪੈਸੇ ਫੜ ਲਿਆ ਇਹਦੇ ਲਈ ਚੱਲ ਨਹੀਂ ਹੋਣਗੇ ਉਹ ਉਹਨੇ ਘਰੇ ਆ ਕੇ ਇੰਨੀ ਬੇਇੱਜ਼ਤੀ ਕਰੀ ਨਾਲੇ ਸਕੂਟਰ ਦੀਆਂ ਚਾਬੀਆਂ ਲੈ ਕੇ ਜਾਂਦਾ ਸੀ ਉਹ ਤਾਂ ਫਿਰ ਮੈਂ ਮਾਰੇ ਮੂੰਹ ਤੇ ਭਗਾ ਕੇ ਪੈਸੇ ਉਹਦੇ ਚੱਲ ਹੁਣ ਹੀ ਨਹੀਂ ਇਹਦੇ ਲਵੇ ਵਿਚਾਰੇ ਲਵੇ ਪਰ ਆਪਾਂ ਦਿੱਤੇ ਪੈਸੇ ਨੂੰ ਅੱਛਾ ਹਾਂ ਉਹ ਫੇਰ ਵੀ ਉਰੇ ਫਿਰਦਾ ਉਹ ਨਾਲੇ ਯਾਰੀ ਹੋਵੇ ਆਪਣੇ ਵਰਗੀ ਅੱਧੇ ਬੋਲ ਤੇ ਹਾਜ਼ਰ ਹੋ ਗਿਆ ਇਹ ਤਾਂ ਹੈ ਬਾਈ ਯਾਰੀ ਵੀ ਫਿਰ ਬੰਦਾ ਕਮੰਦਾ ਵੇਖ ਕੇ ਲਈ ਜਾਂਦੀ ਹੈ ਇਹ ਤਾਂ ਹੈ ਹੁਣ ਆਉਣ ਦੇ ਉਹਨੂੰ ਫਿਰ ਹਾਂ ਬਾਈ ਦੇਖ ਲਿਓ ਬਾਈ ਜਿਵੇਂ ਠੀਕ ਲੱਗਿਆ ਤੁਸੀਂ ਕਰ ਲਿਓ ਜਿਵੇਂ ਮੈਨੂੰ ਠੀਕ ਲੱਗਦਾ ਬਾਈ ਮੈਂ ਕਰੀ ਜਾਂਦਾ ਠੀਕ ਹੈ ਠੀਕ ਹੈ ਇਹਨੂੰ ਕੀ ਹੋ ਗਿਆ ਹੁਣ ਤੈਨੂੰ ਵਧੀਆ ਫਿਰ ਜੋ ਵੀ ਗੱਲ ਕਹੀ ਹੈ ਨਾ ਸੱਟ ਤਾਂ ਲੱਗਦੀ ਹੈ ਥੱਲੀ ਰੱਖੀ ਇਹਨੂੰ ਫਿਰ ਥੱਲੀ ਹੈ ਆਪਣੇ ਓਏ ਮੈਂ ਉੱਠਣ ਥੋੜੀ ਦਿੰਦਾ ਇਹਨੂੰ ਓਏ ਨਾਲੇ ਪੈਸੇ ਮੈਂ ਇਹਦੇ ਕਰਕੇ ਥੋੜੀ ਦਿੱਤੇ ਤੇ ਹਾਂ ਉਹ ਮੇਰਾ ਕਿਹੜਾ ਜੀ ਕਰਦਾ ਸੀ ਉਹਨੂੰ ਪੈਸੇ ਦੇਣ ਨੂੰ ਮੈਂ ਵੀ ਤਾਂ ਜੁੱਤੀ ਥੱਲੇ ਰੱਖਣ ਵਾਸਤੇ ਪੈਸੇ ਦਿੱਤੇ ਤੇ ਵੀ ਸਾਰੀ ਉਮਰ ਨਹੀਂ ਕੰਨ ਚੱਕ ਸਕੂ ਵਾ ਠੀਕ ਹੈ ਬਾਈ ਆਪਾਂ ਹੁਣ ਚੱਕਣ ਵੀ ਨਹੀਂ ਦੇਣੇ ਆਏ ਅੱਜ ਮੈਂ ਹੁਣ ਮੂੰਹ ਪੁਸਿਆ ਜਾ ਕਰਕੇ ਗਿਆ ਨਾ ਐਂ ਕਰਦਾ ਰਹਿਣਾ ਇਹਦੇ ਨਾਲ ਬਸ ਨਾਲੇ ਸਾਡੂ ਸੁਟੂ ਦਾ ਥੱਲੇ ਲਾ ਕੇ ਰੱਖੀਦਾ ਹਾਂ ਚਾਹੇ ਵੱਡਾ ਚਾਹੇ ਛੋਟਾ ਛੋਟਾ ਟਾਵਰ ਤਾਂ ਫਿਰ ਟਾਵਰ ਹੀ ਹੁੰਦੀ ਹੈ ਓ ਮਾਈ ਗੋਡ ਟੂ ਮੱਚ ਡਸਟ ਡਿਸਗਸਟਿੰਗ ਹਰਮਨ ਤਾਂ ਕਹਿੰਦਾ ਸੀ ਆਪਣੇ ਘਰ ਕਿਉਂ ਆਉਂਦਾ ਨਹੀਂ ਇਹ ਤਾਂ ਕਿੱਡੀ ਖੜੀ ਹੈ ਪੁੱਛਦੀ ਹਾਂ ਜਾ ਕੇ ਅੰਦਰ ਓ ਬੱਲੇ ਬੱਲੇ ਸਾਲੀ ਸਾਹਿਬਾ ਲੰਗਿਆ ਕੀ ਦੇਖਦੀ ਹੈ ਸਤਿ ਸ਼੍ਰੀ ਅਕਾਲ ਮੰਮੀ ਜੀ ਸਤਿ ਸ਼੍ਰੀ ਅਕਾਲ ਪੁੱਤ ਸਤਿ ਸ਼੍ਰੀ ਅਕਾਲ ਉਸ ਤਾਂ ਕਾਦੇ ਡਿੱਕੀ ਜਾਂਦੇ ਸੀ ਤੈਨੂੰ ਵਾਓ ਜੀਜਾ ਜੀ ਆਏ ਬੈਠੇ ਨੇ ਹੋਰ ਜੀਜਾ ਜੀ ਕੱਲੀ ਆਏ ਹੋ ਜਾਂ ਭੈਣ ਹੋਰੀ ਵੀ ਆਏ ਨੇ ਕੋ ਜੇ ਮੈਨੂੰ ਪਤਾ ਹੁੰਦਾ ਨਾ ਵੀ ਤੈਂ ਆਉਣਾ ਮੈਂ ਤਾਂ ਕੱਲੇ ਹੀ ਆ ਜਾਣਾ ਨਾਲ ਕਾਹਨੂੰ ਲੈ ਕੇ ਆਉਂਦਾ ਆਮ ਸੋ ਟਾਈਟ ਜੀਜੂ ਜੀ ਹਰਮਨ ਤਾਂ ਤੈਨੂੰ ਕਾਦਾ ਡਿੱਕੀ ਜਾਂਦਾ ਵੀ ਦੀਦੀ ਨੇ ਆਉਣਾ ਹੈ ਆ ਸਸੀ ਕਾਲ ਬੜੇ ਓਹੋ ਨਾ ਵੀ ਲਿਆ ਕਰ ਕੱਪੜੇ ਵੀ ਗੰਦੇ ਕਰਤੇ ਓਏ ਉਹਨੂੰ ਬੁਲਾ ਸਿੰਦੀ ਨੂੰ ਸਿੰਦੀ ਪੜੇ ਓ ਕੀ ਹੋ ਗਿਆ ਓਏ ਆ ਜਾ ਸਵੀਟੀ ਆਈ ਐ ਮੇਰੀ ਭੈਣ ਆਈ ਆ ਲੈ ਮੇਰੀ ਭੈਣ ਆਈ ਆ ਹਾਏ ਕਿਵੇਂ ਆ ਸਵੀਟੀ ਠੀਕ ਹੈ ਦੀਦੀ ਤੁਸੀਂ ਨਾਲ ਮੇਰੇ ਹਾਂ ਦੀ ਤਾਂ ਇਹੀ ਸੀ ਤੂੰ ਤਾਂ ਮੈਨੂੰ ਛੱਡ ਕੇ ਜਾ ਵੜੀ ਆ ਗਈ ਮੇਰੀ ਭੈਣ ਹਾਏ ਹੋਰ ਚੰਡੀਗੜ੍ਹ ਵਾਲਿਓ ਕੀ ਹਾਲ ਆ ਤੁਹਾਡੇ ਠੀਕ ਹੈ ਵਧੀਆ ਤੁਸੀਂ ਦੱਸੋ ਵਧੀਆ ਵਧੀਆ ਨੀ ਬੜੀ ਨਿਖਰੀ ਫਿਰਦੀ ਆ ਤੂੰ ਤੂੰ ਵੀ ਮੋਟੀ ਹੋ ਗਈ ਅੱਗੇ ਨਾਲੋਂ ਕੀ ਕਰਾਂ ਨੀ ਚਾਹ ਘੱਟ ਪੀਆ ਕਰ ਹੁਣ ਗੱਲਾਂ ਹੀ ਮਾਰੀ ਜਾਵਾਂਗੇ ਇਹਨੂੰ ਚਾਹ ਪਾਣੀ ਵੀ ਪਿਆਉ ਹਾਂ ਹਾਂ ਨੋ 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 ਚਾਹ ਮੈਨੂੰ ਸਿਰਫ ਗ੍ਰੀਨ ਟੀ ਦਿਓ
चिट्टे बूटा तो पीले होए पहने पता लगता है। बस कर जीजा तेरे स्कूटर ते नहीं बहना मैं तो जीजू की गड्डी च बैठूंगी। गड्डी च बैठूंगी आ मेकअप देखी करनी ना ला लो चाहे सीमेंट वांगू ही थप रखे ओ चल साली नाल ता मजाक होंदे ने। चलो चाह पानी पियो इनू इदा चलदी रहनगे हुण आ गई नाले जी लग जू चंगी वाली भी दाली है साडी दूध च पत्ती पा दन्ने आ ग्रीन टी हुण ओए खानू ग्रीन टी पत्ती थोड़ी जी घट पा दियो ग्रीन टी बन गई हुण हरमन कित्थों लभदा फिरूगा ग्रीन ए नहीं पता रंग देख के छड्या वे जीजा मेरी भैण ਬਾਲਾ ਨਾ ਬੋਲੋ ਮੇਰੀ ਗੱਲ ਸੁਣ ਪੁੱਤ ਤੇਰੀਆਂ ਉਹ ਗ੍ਰੀਨ ਗਰੁੰਟੀਆਂ ਕੀ ਹੁੰਦੀਆਂ ਨੇ ਅਸੀਂ ਕੀ ਜਾਣਦੇ ਆ ਆਪਣੇ ਤੇ ਇੱਥੇ ਚਾਹ ਹੈ ਜਾਂ ਦੁੱਧ ਪੱਤੀ ਹੈ ਜੇ ਦੁੱਧ ਪੱਤੀ ਨਹੀਂ ਤਾਂ ਦੁੱਧ ਸਾਡਾ ਤੂੰ ਸਾਡੇ ਨਾਲ ਚੱਲੀ ਤੇ ਅਸੀਂ ਪਿਆਵਾਂਗੇ ਤੈਨੂੰ ਗ੍ਰੀਨ ਟੀ ਇਹਨਾਂ ਨੂੰ ਦੇਸੀਆਂ ਨੂੰ ਬੜਾ ਪਤਾ ਉਹ ਲੈ ਜਾ ਉਸ ਬੀਟੀ ਨੂੰ ਕਾ ਇੱਥੇ ਗੱਲਾਂ 'ਚ ਮਸਾਲਾ ਫੂਕ ਦੋਗੇ ਵਗ ਜਾ ਜ਼ਿਆਦਾ ਗ੍ਰੀਨ ਟੀਆਂ ਨਾ ਮੰਗ ਉਹ ਅਸੀਂ ਪਿੰਡ ਵਾਲੇ ਹੁੰਦੇ ਆ ਉਵੇਂ ਨਾ ਹਰਾ ਰੰਗ ਪਿਆ ਦਈਏ ਤੈਨੂੰ ਚੱਲ ਆ ਜਾ ਭੈਣੇ सोनी साली दा चा की नू नी हुंदा तेनू तां खास मैनू तां जा रिहा थोड़ा जा पुराना हो गया लै पुराना कादा पुत्त जिन्ने चिर मैं बैठी उन्ने चिर कोई पुराने नी है मैनू तां तुसी नित नवे होंगे नाले उरी रहिंदी हुंदी ते छोटी हुंदी जो हुण चंडीगढ़ गई है उदों दी घट गई तेरा जी लग जू माता हुण ओए नाले माता हुण तू छेती ठीक हो जाएगी हुण तां तिन जणियां हो गईआं तेरी सेवा करन वालियां आहो ठीक तां आप ही हो जूगी डाक्टर जो लियांदा होया है ओदी दवाई नाल ना आ देख बैठी है ना हुण कल नूं देखी ते भज्जी फिरूगी ओ एदा टीका नहीं लाया हैगा उहने गोलियां दित्ती है ओ नाले थोड़ा दी गोली नाल लिटी पई थी पता नहीं केड़ी गोली दित्ती थी ਇਹਦੇ ਡਾਕਟਰ ਨੂੰ ਲੈ ਲੈ ਜਦੋਂ ਗੱਲ ਛਿੜੂ ਉਹਦੀ ਗਈ ਡਾਕਟਰ ਇਹ ਡਾਕਟਰ ਹੋ ਕੋਈ ਨਹੀਂ ਦੇਖਦੇ ਆ ਤੇਰੇ ਡਾਕਟਰ ਨੂੰ ਨਹੀਂ ਉੱਤੇ ਤੇਰਾ ਕੱਲੀ ਦਾ ਜੀ ਲੱਗ ਜਾਂਦਾ ਕੱਲੀ ਕਿਉਂ ਭੈਣੇ ਅਸੀਂ ਸਾਰੇ ਫਰੈਂਡਸ ਇਕੱਠੇ ਰਹਿੰਦੇ ਆ ਸਾਰੇ ਫਰੈਂਡਸ ਮਤਲਬ ਚਾਰ ਮੁੰਡੇ ਆ ਚਾਰ ਕੁੜੀਆਂ ਇਕੱਠੇ ਰਹਿੰਦੇ ਆਗੇ ਜੀ ਆ ਤਾਂ ਆਪੇ ਲੱਗਣਾਗਾ ਨਹੀਂ ਮੁੰਡੇ ਵੀ ਨਾਲ ਹੀ ਰਹਿੰਦੇ ਨੇ ਜੇ ਤੇਰੇ ਘਰੇ ਪਤਾ ਲੱਗ ਗਿਆ ਜੁੱਤੀਆਂ ਪੈਣਗੀਆਂ ਤੇਰੇ रही ना छोटी सोच ओही छोटा दिमाग मेन तो लगता तू सुधर गई होएंगी हजे तक नहीं सुधरी एने कादा सुधरना इदी तो सोरे ने मत मारती क्यों भेने एहजा की है एक इन्होंने घरे गां रख रखी आ वाड़े च तीन चार मझां रखियां बस गोहा चक लिया सुट लिया भांडे चक ले धोले इदो उत्थे ही घूमी जांदी आ बस कर भेने तू तो ही मगर पई रहनी है मेरे चल चंगा भेने मेरी गल सुनो ਤੁਸੀਂ ਵੀ ਨਾ ਥੋੜੇ ਮਾਡਰਨ ਬਣ ਕੇ ਰਿਹਾ ਕਰੋ ਦੇਖੀ ਕਿਵੇਂ ਸੂਟ ਜੇ ਪਾ ਕੇ ਫਿਰਦੀਆਂ ਰਹਿੰਦੀ ਹੋਗੀਆਂ ਨਹੀਂ ਮਾਡਰਨ ਬਣ ਕੇ ਅਸੀਂ ਕਿੱਥੇ ਜਾਣਾ ਘਰਾਂ 'ਚ ਤਾਂ ਸੂਟ ਹੀ ਪਾਉਣੇ ਪੈਂਦੇ ਆ ਹੁਣ ਤੂੰ ਤਾਂ ਉੱਧਰ ਰਹਿੰਦੀ ਆ ਤੇਰੇ ਤਾਂ ਚੱਲ ਜਾਂਦਾ ਦੇਖ ਮੇਰੇ ਜੀਨਸ ਤੇਰੇ ਤਾਂ ਆਜੂਗੀ ਪਰ ਇਹਦੇ ਨਹੀਂ ਵਸਣੀ ਇਹ ਤਾਂ ਹੈਗੀ ਮੋਟੀ ਹੈਗੀ ਨਾਲੇ ਜੀਜੇ ਨੇ ਤੈਨੂੰ ਜੀਨ ਪਾਉਣ ਵੀ ਨਹੀਂ ਦੇਣੀ ਹੈਗੀ ਇਹਦੇ ਲਈ ਤਾਂ ਨਵੀਂ ਜ਼ਮਾਨੀ ਪੈਣੀ ਹੈ ਉਹ ਬਸ ਕਰ ਭੈਣੇ ਆ ਸੁੱਟਾਂ ਤੇ ਟਿੱਪਣੀ ਕਰਨ ਦੀ ਬਾਲੀ ਲੋੜ ਨਹੀਂ ਹੈਗੀ ਮੇਰੇ ਘਰ ਵਾਲੇ ਨੂੰ ਤਾਂ ਮੈਂ ਸੁੱਟਾਂ 'ਚ ਹੀ ਪਸੰਦ ਆ ਰਹੀ ਗੱਲ ਤੇਰੀ ਨੀ ਤੇਰੇ ਵਾਲਾ ਪਾਣ ਦੇ ਦੋ ਤੈਨੂੰ ਜਿੰਨਾ ਜਾਣਦੀ ਆ ਮੈਂ ਜੇ ਵੀ ਖਰਚਾ ਨਾ ਮੈਂ ਖੁਸ਼ ਆ ਤੂੰ ਆਪਦੇ ਜੀਜੇ ਦਾ ਸੁਭਾਅ ਤਾਂ ਦੇਖ ਹੀ ਲਿਆ ਇਹਦੇ ਵਾਲ ਨਾਲ ਤਾਂ ਥੋੜਾ ਜਿਹਾ ਉੱਪਰ ਹੀ ਆ ਅੱਛਾ ਚੱਲ ਤੂੰ ਇਹ ਦੱਸ ਖਾਣਾ ਪੀਣਾ ਕੁਛ ਓਹੋ ਆਏ ਤਾਂ ਮੈਂ ਵੀ ਆਪਦੇ ਪਰਸ 'ਚ ਨਾ ਡਰਾਈ ਫਰੂਟ ਜਿਹੀ ਰੱਖਦੀ ਹੁੰਦੀ ਆ ਆ ਜਾ ਤੈਨੂੰ ਖਵਾਵਾਂ ਚੱਲ ਫਿਰ ਚੱਲਦੇ ਆ ਤੂੰ ਤਾਂ ਚਾਹ ਬਣਾ ਲਾ ਇੱਥੇ ਚਾਉ ਚੜਾ ਹੀ ਫਿਰਦੀ ਹੈ ਤਾਂ ਚੜਨਾ ਹੀ ਆ ਕਾ ਤੂੰ ਭੈਣ ਆਈ ਹੈ ਮੇਰੀ ਹਾਂ ਭੈਣ ਮਖਿਆ ਆਉਂਦੀ ਨਹੀਂ ਤਾਂ ਤੇਰੀ ਲੱਸੀ ਕਰਤੀ ਉਹਨੇ ਕਹਿੰਦੀ ਮੋਟੀ ਹੋ ਰਹੀ ਹੈ ਚਲ ਬਸ ਕਰੋ ਜੀ ਤੁਸੀਂ ਵੀ ਹੁਣ ਕਿਉਂ ਤੁਸੀਂ ਵੀ ਦਾ ਮਤਲਬ ਕੀ ਦੱਸਾ ਜੀ ਪਹਿਲਾਂ ਤਾਂ ਕੱਲੀ ਛਿੰਦੀ ਬੋਲਦੀ ਸੀ ਮੈਨੂੰ ਅੱਜ ਤਾਂ ਆ ਵੀ ਆ ਕੇ ਨਾ ਬਸ ਮੈਨੂੰ ਤਾਨੇ ਜੇ ਮਾਰਨ ਲੱਗ ਗਈ ਤਾਨੇ ਮਾਰਨ ਲੱਗ ਗਈ ਤਾਨੇ ਕਾਦੇ ਬਸ ਮੇਰੇ ਕੱਪੜਿਆਂ ਤੇ ਟਿੱਪਣੀਆਂ ਜੇ ਕਰਨ ਲੱਗੇ ਤੂੰ ਸੂਟ ਪਾਨੀ ਆ ਜੀ ਤੁਸੀਂ ਕਹੋ ਮੈਨੂੰ ਵੀ ਇੱਕ ਜੀਨ ਦਵਾ ਦਿਓ ਮੈਂ ਵੀ ਪਾ ਕੇ ਦੇਖਣੀ ਆ
हाँ जीन पाके गोहा डेग लग रही, मैं तो की कहना। चल करे नहीं बाहर अंदर तो पाई सकती हैं जो है का तो कर दो। यार मैं कह दो कहना जिड़ी आप पा लिया कर जीन है ना। पक्का? हाँ हाँ पक्का। दबा ले होंगे मैंने फिर। बस पौनी हो दो जो तो बाहर अंदर जाए करेंगी। हाँ हाँ पिंडो बार बार जो इत्थे आ करो इत्थे पा लिया करूंगी। बस फिर बाहरली रूड़ी तो बाहर ही है भर के बठल जो रूड़ी ते जाए करेंगी फिर क्या करेंगे ब्याह देखो सरदारा दी नूह आउंदी है तुरी जीन पाके बठल चक्की मजाला लत डोल जे लत भी ए ए ए ए तरिया करे बस करो तुसी तो पा लिया कर जीन लफेड़े ना खानी मेथों तू बस करो बाली चांबड़ चढ़ाई जानी है कोई जीन जून नहीं पानी पहला तुसी कहंदे पा ली वो तो देखता जी मैं किन्ना कलाचड़ दी है बस ए जवे ना मैं ऐसे छप्पड़ च बढ़ के ए करती हुंदी है ते ए लटकी कदे पूछ ए मार ली वो कम थी तेरा कट ले दंद नाले गल सुन ए कहना मैं ये आपा स्वीटी दा रिश्ता ना करा दिए स्वीटी दा रिश्ता कीनू मैं करवा दूं दूजा आहो ओ मजाक मजाक करदा मैं कहना स्वीट दा रिश्ता आपा करवाने आ सेमी नू हाँ मुंडा भी साऊ है नाले मुंडा साऊ है नाले चंगा घर बार है आ शहर शूर दी हैगी है फिर की हुंदा पिंड चढ़ जैस तां आप ही कर लूं मुंडा भी पढ़िया लिखिया है तो हैगे फिर करिए गल कर देना ओदे ओदे कर देना कितों गल करांगे हले पहला आपा स्वीटी नू पुछांगे हौली हौली है ना रिश्ता तां आपे ही करवावांगे ओदा ओ हां हां आपे ही देखांगे हां चलो मैं थोड़ा से चल लिया मां सरदार जी मेरी गल सुनो हां जी उठ के सुनो ओ दस दे मसा दा पया थी सुबह ते पए हो काम भी की कीता हां सॉरी काम करना वा स्वीटी ता ना मेरे पैर च पैर धर दिया फिर असी अंदर गल्लां करदियां सी ਕਹਿੰਦੀ ਵੀ ਤੇਰਾ ਤਾਂ ਕਹਿੰਦੀ ਵਾਵਾ ਫਰਕ ਆ ਵੱਡੀ ਨਾਲੋਂ ਕਹਿੰਦੀ ਉਹ ਤਾਂ ਐਵੇਂ ਪਿੰਡੂ ਜੀ ਬਣ ਕੇ ਰਹਿੰਦੀ ਆ ਉਹਨੂੰ ਕਹਿੰਦੀ ਤੇ ਉਹ ਐਂ ਕਹਿੰਦੀ ਸੀ ਕਹਿੰਦੀ ਤੇਰੇ ਤਾਂ ਜੀਨ ਪਾਈ ਵੀ ਸੋਹਣੀ ਲੱਗੂਗੀ ਅੱਛਾ ਤੇ ਮੈਂ ਵੀ ਤੁਹਾਨੂੰ ਇਹੀ ਕਹਿੰਦੀ ਸੀ ਵੀ ਮੈਨੂੰ ਜੀਨ ਬਾਨ ਦੇ ਦਿਆ ਕਰੋ ਮਸਲਾ ਸਾਰਾ ਸਾਰਾ ਜੀਨ ਦਾ ਹੈ ਗੱਲ ਘਮਾ ਕੇ ਸਾਰੀ ਦੱਸੀ ਇਹਦੇ ਜੀਨ ਪਿੱਛੇ ਹੈ ਦੇਖ ਆਪਣਾ ਕੋਰਾ ਜਵਾਬ ਹੈ ਕੋਈ ਜੀਨ ਜੂਨ ਨਹੀਂ ਪਾਉਣੀ ਠੀਕ ਹੈ ਤੇ ਮੈਂ ਨਾਲੇ ਮੇਰੀ ਗੱਲ ਸੁਣੋ ਹੁਣ ਸਵੀਟੀ ਤੋਂ ਗੱਲ ਯਾਦ ਆਈ ਸਵੀਟੀ ਦਾ ਰਿਸ਼ਤਾ ਨਾ ਕਰਾ ਦਈਏ ਆਪਾਂ ਕਿਹਨੂੰ ਉਹ ਮੇਰੇ ਯਾਰ ਡਾਕਟਰ ਨੂੰ ਨਾਲੇ ਪੜਿਆ ਲਿਖਿਆ ਹੈਗਾ ਹਾਂ ਹਨਾ ਜੋੜੀ ਵੀ ਸੋਹਣੀ ਲੱਗੂਗੀ ਇਹਨਾਂ ਦੀ ਨਾਲੇ ਆਪਣੀ ਚੜਾਈ ਹੋ ਜੂ ਹਾਂ ਨਾਲੇ ਦੋਵੇਂ ਪੜੇ ਲਿਖੇ ਆ ਨਾਲੇ ਸਵੀਟੀ ਨੇ ਤਾਂ ਆਪਣੀ ਗੱਲ ਮੰਨ ਨਹੀਂ ਲੈਣੀ ਆ ਕੋਈ ਉਹਨੂੰ ਪੜਿਆ ਲਿਖਿਆ ਮੁੰਡਾ ਚਾਹੀਦਾ ਸ਼ਹਿਰ 'ਚ ਰਹਿੰਦੀ ਹੈਗੀ ਨਾਲੇ ਡਾਕਟਰੀ ਕਰਦਾ ਹੈਗਾ ਹੋਰ ਕੀ ਚਾਹੀਦਾ ਉਹਨੂੰ ਨਾਲੇ ਆਪਣੀ ਸਾਰੇ ਨਾਲ ਤਾਂ ਰਿਸ਼ਤੇਦਾਰੀ 'ਚ ਭੂਆ ਹਰਾਂ ਕੋਲੇ ਆਪਣੀ ਬੁੱਕ ਤੋਂ ਜੂ ਹਾਂ ਆ ਵੱਡੇ ਦੀ ਦੇਖੀ ਤੇ ਲੱਸੀ ਹੁੰਦੀ ਫਿਰ ਹੈ ਸਹੀ ਗੱਲ ਆ ਚੱਲ ਕਰਦੇ ਆਪਾਂ ਸਵੀਟੀ ਨਾਲ ਗੱਲ ਹਾਂ ਸਵੀਟੀ ਨਾਲ ਕਰ ਗੱਲ ਤੂੰ ਹਾਂ ਪੁੱਛਦੀ ਆ ਮੈਂ ਉਹਨੂੰ ਆਹੋ ਸੇਮਿਆ ਉਦੋਂ ਤੂੰ ਮਾਂ ਨੂੰ ਬਚਾ ਕੇ ਨਾ ਸਾਡੇ ਤੇ ਇਹਸਾਨ ਹੀ ਕਰਤਾ ਪਹਿਲਾਂ ਜ਼ਰੂਰ ਤੇਰੇ ਤੇ ਗੁੱਸਾ ਸੀ ਥੋੜਾ ਜਿਹਾ ਮੈਨੂੰ ਉਹ ਚੱਲ ਬਈ ਕਿਉਂ ਹੁਣ ਉਜੜੀਆਂ ਖੱਡਾਂ 'ਚ ਪਾਣੀ ਪਾਉਣੀ ਹੈ ਉਹ ਜਿਹੜਾ ਕੁਛ ਹੋ ਗਿਆ ਉਹ ਨਿਬੜ ਗਿਆ ਰਹੀ ਗੱਲ ਬੇਬੇ ਦੀ ਉਹ ਖੇਤ ਡਿੱਗੀ ਉਹ ਤਾਂ ਮੇਰਾ ਫਰਜ਼ ਬਣਦਾ ਸੀ ਨਾ ਉਹਦੀ ਸਾਂਭ ਸੰਭਾਲ ਕਰਕੇ ਘਰੇ ਭਜਾਉਣਾ ਚੱਲ ਵੇ ਤੇਰਾ ਤਾਂ ਸਾਨੂੰ ਰੱਬ ਜਿੰਨਾ ਸਹਾਰਾ ਨਾਲੇ ਐ ਦੱਸ ਤੇਰਾ ਵਿਆਹ ਵੀ ਕਰਨ ਦਾ ਇਰਾਦਾ ਹੈਗਾ ਜਾਂ ਨਹੀਂ ਕਰਾਈਏ ਤੇਰਾ ਰਿਸ਼ਤਾ ਫਿਰ ਉਹ ਮੇਰੇ ਕਿਹੜੇ ਵਿਆਹ ਬਣੇ ਹੈ ਅਜੋ ਦੇ ਬੇਬੇ ਬਾਪੂ ਮਰੇ ਨੇ ਬਸ ਉਹ ਤਾਂ ਉਮੀਦ ਹੀ ਟੁੱਟ ਗਈ ਵੀ ਹੁਣ ਇਕੱਲਾ ਕਹਿ ਰਿਹਾ ਮੈਂ ਰਹਿਣਾਗਾ ਆ ਖੇਤੀ ਪੱਤੀ ਕਰਕੇ ਉਰੇ ਗੁਜ਼ਾਰਾ ਕਰੀ ਜਾਂਦਾ ਹੁਣ ਕਿਹੜਾ ਦੇਊਗਾ ਮੈਨੂੰ ਡੋਲਾ ਉਰੇ ਵੇ ਕਿਉਂ ਮਨ ਛੋਟਾ ਕਰਦਾ ਜੇ ਮੈਂ ਕਰਾਵਾਂ ਤੇ ਰਿਸ਼ਤਾ ਫੇਰ ਦੱਸ ਕਰਾਏਗਾ ਤੂੰ ਵੇ ਹਾਂ ਉਹ ਤੂੰ ਕਿੱਥੇ ਕਰਾਉਣੀ ਹੈ ਭੈਣੇ ਹੈ ਲੈ ਮੈਂ ਤਾਂ ਤੇਰੇ ਵਾਸਤੇ ਕੁੜੀ ਦੇਖੀ ਵੀ ਬੈਠੀ ਆ ਮੇਰੇ ਵਾਸਤੇ ਬਸ ਤੇਰੀ ਹਾਮੀ ਦੀ ਦੇਰ ਹੈ ਔਰ ਛੱਡ ਪਰੇ ਉਹੀ ਮਜ਼ਾਕ ਕਰੀ ਜਾਂਦੀ ਐ ਵੇ ਕਾਣੂ ਮਜ਼ਾਕ ਕਰਦੀ ਆ ਮੇਰੀ ਭੈਣ ਨਹੀਂ ਹੈਗੀ ਸਵੀਟੀ ਉਹ ਸ਼ਹਿਰੋਂ ਆਈ ਆ ਜਿਹੜੀ ਉਹ ਜਿਹੜੀ ਉਹ ਟੈਰੀ ਫੇਰੀ ਜੀ ਖਾਸੀ ਲਾਈ ਕਰਦੀ ਹੁੰਦੀ ਐ ਵੇ ਹਾਂ ਪਸੰਦ ਆ ਤੈਨੂੰ ਛੇੜੀਏ ਫੇਰ ਰਿਸ਼ਤੇ ਦੀ ਗੱਲ ਪਸੰਦ ਤਾਂ ਹੈਗੀ ਐ ਉਹ ਸ਼ਹਿਰ ਨੂੰ ਕੁੜੀ ਤੇ ਮੈਂ ਦੇਸੀ ਜਾ ਇੱਥੇ ਨਾ ਭਲਾ ਮੇਰੇ ਨਾਲ ਕਿਵੇਂ ਗੱਲ ਕਰੂ ਉਹ ਨਾਲੇ ਮੇਰੇ ਕਿੱਥੇ ਬਸੂ ਭਲਾ ਹੋਏ ਮੈਂ ਵੇ ਇੰਨੀ ਟੈਨਸ਼ਨ ਕਾਹਨੂੰ ਲੈਣਾ ਵੈਸੇ ਵੀ ਸ਼ਹਿਰ ਵਾਲੀ ਕੁੜੀਆਂ ਨੂੰ ਨਾ ਆ ਜੱਟ ਹੀ ਪਸੰਦ ਆਉਂਦੇ ਨੇ ਉਹਦੇ ਪਿੱਛੇ ਤੈਨੂੰ ਬਦਲਣ ਦੀ ਕੋਈ ਲੋੜ ਨਹੀਂ ਹੈਗੀ ਦੇਖ ਲੈ ਬਾਈ ਕਦੇ ਉਹੀ ਗੱਲ ਨਾ ਹੋਵੇ ਮੈਂ ਉਹਦੇ ਨਾਲ ਜਾਵਾਂ ਵੀ ਕਦੇ ਕਹਦੇ ਵੀ ਆ ਕਿਹੜਾ ਆ ਗਿਆ ਮੇਰੇ ਮੂਹਰੇ ਪਿੰਡੂ ਜਾ ਮੈਨੂੰ ਪਛਾੜ ਦੀ ਕਰਦੇ ਵੇ ਨਾ ਨਾ ਮੈਂ ਚਲਾਉਂ ਤੇ ਰਿਸ਼ਤੇ ਦੀ ਗੱਲ ਬਸ ਹੁਣ ਤੂੰ ਤਿਆਰੀ ਖਿੱਚ ਲੈ ਮੇਰੀ ਤਾਂ ਤਿਆਰੀ ਨੇ ਜੇ ਹੋ ਸਕੇ ਥੱਕ ਦੇਖੇ ਦੋ ਤੇ ਆ ਜਿਓ ਸਾਸ ਸੁਹਾ ਨੇ ਨਾਲੇ ਮੈਂ ਟ੍ਰਾਈ ਟੂ ਵੀ ਲਾ ਲਈ ਗਾ ਤੇ ਚਲ ਚੰਗਾ ਮਿਲਦੇ ਆ ਫਿਰ ਆਪਾਂ ਐ ਕਰੀ ਭਣੇ
तू खेत लेके आ जी है, मैं थोड़े नाल पालक पुलक तड़ा के दे दूंगा, ट्राई टू ला लो मैं चंगा बस कर जानी है, करूंगी गल तेरे बारे। ठीक है भाई कर ली, ले भी मित्रा तेर तो होगी रोटी पक दी, पहले तो उम्मीद ही नहीं सी भी अपना ही ब्याह हो जाऊ, चल हूं तो भैने करू कृपा। वे देवरा मैं तेनू ऐ पुछदी हां भी तेनू रिश्ता कराइए? रिश्ता भाभी? हां करा दे भाभी। कीदा वी कीदा की आ जड़ी कुड़ी आई है स्वीटी? हां हां कीदा ले हस्सी जे जाना दस कराइए। मेरे नाल किथे करो भाभी ओ ले मैं पिंडा डॉक्टर ओ चंडीगढ़ रहंदी है पढ़दी है हैं वे डॉक्टर ता हैगा ना नाले तू भी पढ़ के डॉक्टर बनया ਇਹ ਤਾਂ ਹੈ ਭਾਬੀ ਤੇ ਹੋਰ ਸ਼ਹਿਰ ਚ ਤੂੰ ਪੜਿਆ ਸ਼ਹਿਰ ਚ ਹੁਣ ਉਹ ਪੜਦੀ ਆ ਇਹ ਫਿਰ ਪਿੰਡ ਚ ਮੇਰੀ ਤਾਂ ਇੱਕ ਦੁਕਾਨ ਜੂ ਆ ਐਂ ਤਾਂ ਪਿੰਡ ਚ ਚਾਰ ਦੁਕਾਨਾਂ ਹੋਰ ਨੇ ਐਂ ਥੋੜੀ ਸ਼ਹਿਰ ਵਾਲੇ ਨੂੰ ਵਿਆਹ ਕਰ ਜਾਣਗੇ ਉਹ ਪਿੰਡ ਵਾਲੇ ਨੂੰ ਸ਼ਹਿਰ ਵਾਲੇ ਓਹੋ ਤੂੰ ਮੈਨੂੰ ਦੱਸ ਵੀ ਤੂੰ ਰਿਸ਼ਤੇ ਨੂੰ ਹਾਂ ਕਰਨੀ ਆ ਕਰ ਲਾਂਗੇ ਕੋਈ ਨਹੀਂ ਆਪਾਂ ਹਾਂ ਤਾਂ ਕਰ ਲਾਂਗੇ ਭਾਬੀ ਤੇ ਤੈਨੂੰ ਕੁੜੀ ਪਸੰਦ ਆ ਕੁੜੀ ਤਾਂ ਪਸੰਦ ਆ ਕੁੜੀ ਤਾਂ ਸੋਹਣੀ ਆ ਅੱਛਾ ਨਹੀਂ ਦੇਖ ਹੱਸਦਾ ਲੈ ਚੱਲ ਫਿਰ ਕੋਈ ਨੀ ਕਰਾਂਗੇ ਗੱਲ ਤੇਰੇ ਰਿਸ਼ਤੇ ਦੀ ਤੇ ਵੀਰੇ ਨੇ ਤਾਂ ਮੇਰੇ ਨਾਲ ਕੋਈ ਗੱਲ ਕਰਨੀ ਹੈਗੀ ਫਿਰ ਓਹੋ ਕਮਲਿਆ ਇਹੋ ਜਿਹੀਆਂ ਗੱਲਾਂ ਤਾਂ ਰਿਸ਼ਤੇ ਰੁਸ਼ਤੇ ਵਾਲੀਆਂ ਭਰਜਾਈਆਂ ਹੀ ਕਰਦੀਆਂ ਹੁੰਦੀਆਂ ਤਾਂ ਹੀ ਤਾਂ ਮੈਂ ਕੀਤੀ ਆ ਅੱਛਾ ਤੇ ਬਾਕੀ ਨਾ ਤੂੰ ਆਪਦੀ ਵੀ ਜੁਗਤ ਲਾ ਕੇ ਦੇਖ ਲਾ ਹਾਂ ਜੁਗਤ ਤਾਂ ਲਾਉਣੀ ਪਊ ਫਿਰ ਕੋਈ ਹਾਂ ਉੱਤੇ ਟ੍ਰਾਈ ਟੂ ਹੀ ਮਾਰ ਕੇ ਦੇਖ ਲਾ ਨਾਲੇ ਕੀ ਪਤਾ ਅਗਲੀ ਦਿਲੋਂ ਤੈਨੂੰ ਵੀ ਪਸੰਦ ਕਰਦੀ ਹੋਵੇ ਹਾਂ ਐਂ ਤਾਂ ਹੋ ਸਕਦਾ ਭਾਬੀ ਹਾਂ ਭਾਬੀ ਕੁਛ ਕਹਿੰਦੀ ਤਾਂ ਨਹੀਂ ਆ ਫਿਰ ਉਹ ਲੈ ਉਹਨੇ ਤੈਨੂੰ ਕੀ ਕਹਿਣਾ ਉਹ ਤਾਂ ਚੰਡੀਗੜ੍ਹ ਦੇ ਕਹਿੰਦੇ ਖੁੱਲੇ ਸੁਭਾਅ ਦੀ ਹੁੰਦੀਆਂ ਨੇ ਤੇ ਹੋਰ ਤੂੰ ਨਾ ਲੰਘਦਾ ਟੱਪਦਾ ਉਹਨੂੰ ਬੁਲਾ ਬਲੂ ਲਿਆ ਕਰ ਗੱਲਾਂ ਬਾਤਾਂ ਮਾਰਿਆ ਕਰ ਟ੍ਰਾਈ ਟੂ ਵੀ ਮਾਰਿਆ ਕਰ ਉਹਦੇ ਤੇ ਖੋਰੇ ਇੰਪ੍ਰੈਸ ਹੀ ਹੋ ਜੇ ਮੈਂ ਤਾਂ ਭਾਬੀ ਥੋੜੇ ਹੀ ਡਰਦਾ ਸੀਗਾ ਮੈਂ ਤਾਂ ਉਹ ਬਾਲੀ ਪਸੰਦ ਆ ਹਾਏ ਹਾਏ ਸਾਡੇ ਤੋਂ ਕਿਉਂ ਡਰਦਾ ਸੀ ਮੇਰੇ ਵੱਲੋਂ ਤਾਂ ਖੁੱਲੀ ਛੁੱਟੀ ਆ ਹਰੀ ਝੰਡੀ ਸਾਡੇ ਵੱਲੋਂ ਤੈਨੂੰ ਬਸ ਭਾਬੀ ਤੁਸੀਂ ਹਰੀ ਝੰਡੀ ਦਿੱਤੀ ਹੁਣ ਬਾਕੀ ਮੇਰਾ ਕੰਮ ਹੈ ਚੱਲ ਠੀਕ ਆ ਚੰਗਾ ਲੈ ਵੀ ਮਿੱਤਰਾ ਭਾਬੀ ਦਾ ਹਰੀ ਝੰਡੀ ਦੇ ਗਈ ਰਹਿ ਗਿਆ ਹੁਣ ਤੇਰਾ ਕੰਮ ਹੁਣ ਤਾਂ ਚਾਹੇ ਫਾਟਕ ਲੱਗੇ ਹੁਣ ਗੱਡੀ ਉੱਪਰ ਦੀ ਟੱਪ ਜੂ ਆ ਰੋਟੀ ਪੱਕਦੀ ਕਰਤੀ ਨੀ ਭਾਬੀ ਦਾ ਹੋਰ ਕੁਵਾਰੇ ਦੀ ਪੱਕਦੀ ਕਰਤੀ ਨੀ ਭਾਬੀ ਦਾ ਹੋਰ ਕੁਵਾਰੇ ਨਹੀਂ ਰੁੱਸ ਗਿਆ ਪ੍ਰਾਹੁਣਾ ਸਾਰੇ ਪਿੰਡ ਤੋਂ ਉੱਠਣੀ ਆਹ ਵੀ ਭਗਵਾਨ ਨੇ ਕੀ ਕਹਿੰਦਾ ਡਾਕਟਰ ਡਾਕਟਰ ਨੇ ਕੀ ਕਹਿਣਾ ਉਹ ਤਾਂ ਕਹਿੰਦਾ ਛੇਤੀ ਕਰਾਓ ਮੈਨੂੰ ਰਿਸ਼ਤਾ ਅੱਛਾ ਇੰਨੀ ਸਾਲੇ ਨੂੰ ਕਾਲੀ ਹੈ ਹੋਰ ਮੰਨਿਆ ਪਿਆ ਉਹ ਤਾਂ ਫੇਰ ਤਾਂ ਕਰੀਏ ਗੱਲ ਅੱਛਾ ਮੈਂ ਤਾਂ ਇਹ ਸੋਚੀ ਜਾਂਦੀ ਹਾਂ ਕਿ ਵੀ ਜੇ ਵੱਡੇ ਜੀਜੇ ਨੂੰ ਪਤਾ ਲੱਗ ਗਿਆ ਵੀ ਆਪਾਂ ਸਵੀਟੀ ਦੇ ਰਿਸ਼ਤੇ ਦੀ ਗੱਲ ਕਰਦੇ ਹਾਂ ਕਿਤੇ ਉਹ ਨਾ ਵਿੱਚ ਟੰਗ ਡਾਲਣ ਓਏ ਉਹ ਕਿਵੇਂ ਡਾਲੂ ਟੰਗ ਓਏ ਉਹ ਕਿਵੇਂ ਰਿਸ਼ਤਾ ਲੈ ਕੇ ਆਜੂ ਤੇਰੇ ਯਾਦ ਨਹੀਂ ਕੀ ਓਏ ਆਪਾਂ ਤਾਂ ਉਹਦੇ ਆਸਾਨ ਕੀਤਾ ਹੋਇਆ ਹੈ ਉਹ ਤਾਂ ਪਰਮਾਤ ਤੇ ਸਮਝਦਾ ਹੋਊਗਾ ਆਉਣ ਦੇ ਤਾਂ ਸਹੀ ਰਿਸ਼ਤਾ ਲੈ ਕੇ ਇਹੋ ਜਿਹਾ ਆਪਾਂ ਇਤਰਾ ਮਾਰੂ ਨਾ ਆਪਣੀ ਦਾ ਜੁੱਤੀ ਥੱਲੇ ਆਹੋ ਝੱਗ ਵਾਂਗੂ ਬਿਠਾ ਦੂੰ ਕਿਹੜਾ ਪੈਂਤਰਾ ਓਏ ਯਾਰ ਜਦੋਂ ਉਹਦੇ ਘਰੇ ਪੈਸੇ ਦਿੱਤੇ ਸੀਗੇ ਠੰਡ ਲੱਗੂਗੀ ਤੈਨੂੰ ਧੁੱਪੇ ਬਹਿਨੇ ਤਰੀਕਾ ਤਾਂ ਆਹੀ ਠੀਕ ਰਹੂਗਾ ਉਰੇ ਖੜੇ ਕੀ ਸੋਚੀ ਇੰਨੇ ਹੁਣ ਤੁਸੀਂ ਉਹ ਸੋਚੀ ਜਾਂਦਾ ਸੀ ਵੀ ਹੁਣ ਕਿਹੜਾ ਪੈਂਤਰਾ ਮਾਰਾਂ ਇਹ ਜਾ ਵੀ ਜਿਹਦੇ ਨਾਲ ਸਵੀਟੀ ਪੱਟ ਦੇਣੇ ਮੰਨ ਜੇ ਤੇ ਆਪਣੇ ਸੇਮੇ ਦਾ ਵਿਆਹ ਹੋ ਜੇ ਹੁਣ ਨਹੀਂ ਤੁਹਾਡਾ ਕੋਈ ਪੈਂਤਰਾ ਚੱਲਣਾ ਕਿਉਂ ਕਿਉਂ ਨਹੀਂ ਚੱਲਣਾ ਤੁਹਾਡੇ ਸਾਡੂ ਕਰਕੇ ਸਾਡੂ ਕਰਕੇ ਉਹ ਸਾਡੂ ਤਾਂ ਮੇਰੇ ਨਾਲ ਠੀਕ ਹੈ ਹੁਣ ਕਿਹੜਾ ਠੀਕ ਹੈ ਹਾਂ ਕੋਈ ਠੀਕ ਨਹੀਂ ਹੈਗਾ ਉਹ ਹੁਣੀ ਮੈਂ ਮਨੂ ਤੇ ਨਾ ਵੀਰ ਜੀ ਦੀ ਗੱਲਾਂ ਸੁਣ ਕੇ ਆਈ ਆ ਗੱਲਾਂ ਸੁਣ ਕੇ ਆਈ ਆ ਕੀ ਕਹਿੰਦੇ ਸੀ ਉਹ ਐ ਕਹਿੰਦੇ ਸੀ ਵੀ ਡਾਕਟਰ ਨੂੰ ਰਿਸ਼ਤਾ ਕਰਾਣਾ ਸਵੀਟੀ ਦਾ ਵੀ ਜੇ ਤੁਸੀਂ ਕੁਝ ਬੋਲੋਗੇ ਵਿੱਚ ਹਾਂ ਜਿਹੜੇ ਤੁਹਾਨੂੰ ਉਹਨਾਂ ਨੇ ਪੈਸੇ ਦਿੱਤੇ ਨੇ ਨਾ ਹਾਂ ਤੁਹਾਨੂੰ ਮੇਣਾ ਮਾਰਨਗੇ ਯਾਰ ਤੈਨੂੰ ਹੀ ਲੱਗਿਆ ਮੇਣਾ ਮੂਣਾ ਥੋੜੀ ਮਾਰਨਗੇ ਓਏ ਮੇਰੀ ਗੱਲ ਸੁਣ ਇੰਨੇ ਔਖੇ ਟਾਈਮ ਤੇ ਆ ਕੇ ਮੇਰੀ ਮਦਦ ਕਰੀ ਸੀ ਉਹਨਾਂ ਨੇ ਮਦਦ ਕਰੀ ਸੀ ਮੇਣਾ ਦੱਸ ਕਾ ਤੂੰ ਮਾਰਨਗੇ ਉਹਨਾਂ ਨੇ ਤੁਹਾਡੀ ਕੋਈ ਮਦਦ ਨਹੀਂ ਕੀਤੀ ਉਹ ਕਹਿੰਦੇ ਸੀ
ਤੁਹਾਨੂੰ ਪੈਸੇ ਉਹਨਾਂ ਨੇ ਤਾਂ ਦਿੱਤੇ ਨੇ ਵੀ ਤੁਹਾਨੂੰ ਉਹਨਾਂ ਦੀ ਜੁੱਤੀ ਥੱਲੇ ਰੱਖ ਸਕਣ। ਨਹੀਂ ਨਹੀਂ, ਕਿਉਂ ਨਹੀਂ ਵਿਸ਼ਵਾਸ ਹੁੰਦਾ ਤੁਹਾਨੂੰ? ਮੈਂ ਉਹਦੀ ਕੰਨੀ ਸੁਣ ਕੇ ਆਈ ਆ। ਤੁਹਾਨੂੰ ਉਦੋਂ ਹੀ ਪਤਾ ਚੱਲੂਗਾ ਜਦੋਂ ਤੁਸੀਂ ਰਿਸ਼ਤੇ ਦੀ ਗੱਲ ਚਲਾਈ ਨਾ, ਫਿਰ ਦੇਣਗੇ ਜਵਾਬ ਤੁਹਾਨੂੰ ਉਹ। ਅੱਛਾ, ਫਿਰ ਸਾਡੂ ਮੇਰਾ ਮੈਨੂੰ ਸੇਰ ਹੋ ਕੇ ਮਿਲੂਗਾ। ਕੋਈ ਨੀ, ਗੱਲ ਤਾਂ ਹੁਣ ਮੈਂ ਤੋਰ ਕੇ ਹਟੂੰਗਾ। ਮਿਲਣ ਦੇ ਸਾਡੂ ਨੂੰ ਸੇਰ ਹੋ ਕੇ, ਉਹਨੂੰ ਸਵਾ ਸੇਰ ਹੋ ਕੇ ਵੀ ਮੈਂ ਹੀ ਮਿਲੂੰਗਾ। ਮਿਲਣ ਦੇ ਤਾਂ ਸਹੀ ਹੁਣ। ਤੇ ਤਾਂ ਸਵੀਟੀ ਜਮੀ ਹੱਦ ਹੀ ਕਰਤੀ ਪੁੱਤ, ਛੋਟੀ ਹੁੰਦੀ ਉਰੀ ਖੇਡਦੀ ਹੁੰਦੀ, ਮੇਰੇ ਕੋਲ ਹੀ ਰਹਿੰਦੀ ਸੀ। ਹੁਣ ਤੈਨੂੰ ਇਹੋ ਜਿਹਾ ਕੀ ਗੁੱਸਾ ਹੋ ਗਿਆ? ਤੈਂ ਤਾਂ ਮੁੜ ਕੇ ਗੇੜਾ ਹੀ ਨਹੀਂ ਮਾਰਿਆ। ਗੁੱਸਾ ਗੁੱਸਾ ਕੋਈ ਨੀ ਮੰਮੀ ਜੀ, ਤੁਹਾਨੂੰ ਪਤਾ ਹੀ ਹੈ ਮੇਰੀ ਪੜ੍ਹਾਈ ਚੱਲਦੀ ਹੈਗੀ, ਔਖਾ ਹੋ ਜਾਂਦਾ ਹੈਗਾ ਆਉਣਾ। ਲੈ ਦੱਸ, ਜੇ ਮੈਂ ਨਾ ਡਿੱਗਦੀ ਤੂੰ ਤਾਂ ਨੀ ਗੇੜਾ ਮਾਰਦੀ ਸੀ? ਮਾਮੀ ਜੀ, ਰਿਸ਼ਤੇਦਾਰਾਂ 'ਚ ਆਉਣਾ ਜਾਣਾ ਤਾਂ ਚੱਲਦਾ ਹੀ ਰਹਿੰਦਾ ਹੈਗਾ। ਓਏ ਹੁਣ ਨਹੀਂ ਜਾਣ ਦਿੰਦੇ ਇਹਨੂੰ ਮਾਤਾ। ਕੀ ਗੱਲ ਪੁੱਤ? ਓਏ ਹੁਣ ਤੈਨੂੰ ਪੱਕੀ ਰੱਖ ਲਾਂਗੇ ਉਰੇ। ਪੱਕਾ? ਲੈ ਦੱਸ, ਇਹਨੂੰ ਪੱਕਾ ਰੱਖ ਕੇ ਉਹ ਮੇਰੀ ਧੀ ਕਿੱਧਰ ਜਾਊਗੀ? ਓਏ ਓਹੋ, ਤੂੰ ਵੀ ਜ਼ਿਆਦਾ ਐਡਵਾਂਸ ਹੋ ਗਈ ਮਾਤਾ। ਉਹ ਮੈਂ ਆਪਦੇ ਰਿਸ਼ਤੇ ਦੀ ਗੱਲ ਥੋੜੀ ਕਰਦਾ, ਨਾਲੇ ਮੈਨੂੰ ਗਲਤ ਤੋਂ ਨਹੀਂ ਫੜ ਲੂ ਤੇਰੀ ਧੀ। ਮੈਂ ਤਾਂ ਇਹਦੇ ਰਿਸ਼ਤੇ ਦੀ ਗੱਲ ਕਰਦਾ। ਉਹੀ ਤਾਂ ਮੈਂ ਕਹਿੰਦੀ ਆ, ਉਹ ਕਹਾ ਹਾਂ ਬੱਕੀ ਰੱਖੂ ਇਹਨੂੰ। ਲੈ, ਮੈਨੂੰ ਵੀ ਲੱਗੀ ਜਾਂਦਾ ਸੀ ਜੀਜਾ ਮਖੌਲ ਕਰਦਾ ਹੈਗਾ। ਕੋਈ ਮਖੌਲ ਨਹੀਂ ਹੈਗਾ, ਤੇਰਾ ਰਿਸ਼ਤਾ ਕਰਾਉਣਾ ਹੁਣ। ਦੇਖ ਲਓ ਮਾਮੀ ਜੀ, ਜੀਜਾ ਜੀ ਕਿਵੇਂ ਮਜ਼ਾਕ ਕਰੀ ਜਾਂਦੇ ਆ। ਨਾ ਪੁੱਤ, ਰਿਸ਼ਤਾ ਕਰਾਉਣ ਵਾਲਾ ਕਿਹੜਾ ਮਜ਼ਾਕ ਹੁੰਦਾ ਹੈ? ਹੁਣ ਜੇ ਕੋਈ ਨਿਗਾਹ 'ਚ ਹੁੰਦਾ ਹੈ ਤਾਂ ਕਹਿ ਤਾਂ ਹੋਊਗਾ। ਉਹ ਚੱਲ, ਬਾਕੀ ਦੀਆਂ ਗੱਲਾਂ ਫੇਰ ਕਰਾਂਗੇ, ਤੂੰ ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ। ਜੇ ਲਿਆ ਪਾਣੀ। ਲੈ ਹੁਣ ਮਾਤਾ, ਐਂ ਦੱਸ, ਮੈਂ ਕਿਹੜਾ ਗਲਤ ਕਿਹਾ ਕੁਛ? ਨਾ ਪੁੱਤ, ਇਹ ਕੀ ਗਲਤ ਹੈਗਾ? ਮੈਂ ਤਾਂ ਇਹ ਕਹਿਣਾ, ਉਹ ਮੇਰੇ ਮਿੱਤਰ ਨਹੀਂ ਹੈਗਾ ਡਾਕਟਰ, ਹਾਂ ਉਹਦੇ ਨਾਲ ਰਿਸ਼ਤਾ ਕਰਾ ਦੇਣੇ ਇਹਦਾ। ਲੈ, ਉਹਦੇ ਨਾਲ ਤਾਂ ਵਧੀਆ ਜੋੜੀ ਬਣੂ ਇਹਦੀ, ਨਾਲੇ ਪੜਿਆ ਲਿਖਿਆ ਉਹ ਹੈਗਾ। ਹੋਰ ਡਾਕਟਰੀ ਵੀ ਕਰਦਾ ਨਾਲੇ, ਮੇਰਾ ਮਿੱਤਰ ਖਾਸ, ਕੋਈ ਖਾਂਦਾ ਨਹੀਂ ਪੀਂਦਾ ਨਹੀਂ। ਫੇਰ ਤੈਨੂੰ ਵੱਧ ਜਾਣਕਾਰੀ ਹੈ ਉਹਦੇ ਬਾਰੇ, ਮੁੰਡੇ ਬਾਰੇ। ਉਹ ਮੈਂ ਹੀ ਕਹਿਣਾ ਵੀ ਆਪਾਂ ਇਹਦਾ ਰਿਸ਼ਤਾ ਕਰਾਏ ਦੇਵਾਂਗੇ। ਬਸ ਆਹ ਤਾਂ ਵਾਲੀ ਵਧੀਆ ਠੀਕ ਹੈ ਕੰਮ, ਕਰਾ ਦੇ। ਰੋਜ਼ ਨਾਲੋਂ ਵੱਧ ਮਿੱਠਾ ਲੱਗਦਾ ਹੈ। ਮੇਰੀ ਗੱਲ ਸੁਣ, ਪਾਣੀ ਪੂਣੀ ਤਾਂ ਬਣਾਉਣਾ ਸਿੱਖ ਗਈ, ਰੋਟੀ ਰੋਟੀ ਵੀ ਲਾ ਲੈਣੀ ਹੈ ਕਿ ਨਾ? ਤੁਹਾਨੂੰ ਕੀ ਲੱਗਦਾ ਮੈਨੂੰ ਰੋਟੀ ਨਹੀਂ ਲਾਉਣੀ ਆਉਂਦੀ? ਮਤਲਬ ਆਉਂਦੀ ਹੈ? ਹਾਂ ਬਿਲਕੁਲ ਆਉਂਦੀ ਹੈ। ਕਿੰਨੇ ਬੰਦਿਆਂ ਦੀ ਲਾ ਦੇਣੀ ਹੈ? ਤੁਹਾਡੇ ਯੋਗੀ ਤਾਂ ਲਾ ਹੀ ਦੇਵਾਂਗੀ। ਤਿੰਨ ਚਾਰ ਬੰਦਿਆਂ ਦੀ ਲਾ ਲੈਣੀ ਹੈ? ਹਾਂ ਲਾ ਲੈਣੀ ਆ। ਬਣੀ ਨਾ ਗੱਲ, ਬਸ ਮੈਨੂੰ ਮਾਨਤੀ, ਚੱਲ ਤੇਰਾ ਰਿਸ਼ਤਾ ਕਰਾਈਏ। ਫਿਰ ਫਿਰ ਆ ਉਂਗਲ ਚ ਪਾਉਂਗਾ ਸ਼ਾਂਪ, ਇਹਨੂੰ ਲਾ ਕੇ ਦੂਜੀ ਪਾਉਂ ਨਾਗ ਵਾਲੀ। ਆ ਜਾਓ ਆ ਜਾਓ, ਤੁਸੀਂ ਪਵਾ ਲਓ ਸ਼ਾਂਪ। ਆ ਜਾਓ ਆ ਜਾਓ, ਪਵਾ ਲਓ। ਕੱਟ ਕਰ ਲਓ, ਪੂਆ ਨਾਲ ਗੱਲ ਕਰ ਲਈ ਇੱਕ ਵਾਰੀ ਮਾਤਾ। ਕੋਈ ਨਾ ਪੁੱਤ, ਉਹ ਤਾਂ ਮੈਂ ਆਪ ਹੀ ਕਰ ਲੂੰਗੀ ਗੱਲ। ਸਾਲੀ ਦੇ ਹੱਥ ਦਾ ਕੱਲਾ ਕੱਲਾ ਮਿੱਠਾ ਪਾਣੀ ਪੀ ਜਾਂਦਾ, ਘੁੱਟ ਮੈਂ ਤਾਂ ਪਹਿਲੀ ਭਰ ਲਈ। ਓ ਚੱਲ, ਫੇਰ ਕੀ ਹੋ ਗਿਆ? ਓ ਮਾਂ, ਹਾਂ ਪੁੱਤ, ਇੱਕ ਗੱਲ ਕਹਿਣਾ ਤੈਨੂੰ। ਇੱਧਰ ਨੂੰ ਹੋ ਲੈ। ਲੈ ਦੱਸ ਪੁੱਤ ਕੀ ਗੱਲ ਕਹਿਣਾ, ਤੂੰ ਸੁਣਾ ਹੁਣ। ਮੈਂ ਆਏ ਹਾਏ ਹਾਏ ਹਾਏ, ਮੇਰੀ ਗੱਲ ਸੁਣ। ਹਾਂ, ਹੁਣ ਤਾਂ ਟਾਈਮ ਆ ਗਿਆ ਵਿਚੋਲਾ ਬਣਨ ਦਾ। ਸੌਂਗਾ? ਹਾਂ, ਕਿਹਦਾ ਵਿਚੋਲਾ ਬਣਨ ਦਾ ਪੁੱਤ ਤੂੰ? ਆ ਵੇ ਆਪਣੀ ਸਵੀਟੀ ਦਾ। ਸੱਚੀ? ਹਾਂ, ਓਏ ਮੁੰਡਾ ਬੜਾ ਸਾਊ ਹੈ। ਅੱਛਾ, ਤੇ ਨਾਲੇ ਮੇਰੀ ਗੱਲ ਸੁਣ, 4-5 ਕਿੱਲੇ ਜ਼ਮੀਨ ਹੈ। ਅੱਛਾ, ਹਾਂ ਵਧੀਆ ਕਾਰੋਬਾਰ ਹੈ, ਨਾਲੇ ਨਸ਼ਾ ਪੱਤਾ ਜਮਾ ਨਹੀਂ ਕਰਦਾ ਤੇਰਾ, ਦੇਖਿਆ ਪੇਖਿਆ ਨਾਲੇ। ਪਤਾ ਕੌਣ ਆ? ਕਿਹਦੇ ਬਾਰੇ? ਪਹਿਲਾਂ ਬੁੱਝ। ਮੈਂ ਤਾਂ ਤੈਨੂੰ ਪੁੱਛਿਆ ਵੀ ਗੱਲ ਦੱਸ। ਨਾ ਨਾ, ਪਹਿਲਾਂ ਬੁੱਝ। ਓਏ ਹੋਊਗਾ ਇੱਥੇ ਕੋਈ ਦਿਹਾੜੀਆ ਬੱਪਾ? ਲੈ ਦੱਸ। ਦਿਹਾੜੀਆ ਦੱਪਾ ਨਹੀਂ, ਮੈਂ ਤਾਂ ਆਪਣੇ ਸੇਮੇ ਦੀ ਗੱਲ ਕਰਦਾ। ਅੱਛਾ, ਸੇਮਾ ਵੀ ਦੇਖਿਆ ਭਾਲਿਆ ਤੇ ਉਹ ਸਾਡੂਆ ਗੁੱਲੀ ਮਾਰੀ, ਇਹ ਕਹੀ ਜਾਂਦਾ। ਓਏ ਮੁੰਡੇ ਦਾ ਰਿਸ਼ਤਾ ਤਾਂ ਮੈਂ ਕਰਾਊ ਇਹਨੂੰ। ਓਏ ਨਾਲੇ ਆਪਦੀ ਦੁਕਾਨ ਆ, ਡਾਕਟਰੀ ਕਰਦਾ, 7 ਕਿੱਲੇ ਜ਼ਮੀਨ ਹੈ। ਆ 4-5 ਕਿੱਲੇ ਨਾਲ ਕੀ ਹੁੰਦਾ ਅੱਜ ਕੱਲ? ਤੁਸੀਂ ਐ ਕਰੋ ਪੁੱਤ, ਜਿੱਥੇ ਦੇ ਸਹਿਯੋਗ ਹੋਏ ਉੱਥੇ ਬਣ ਜਾਊ, ਬਾਕੀ ਤੁਸੀਂ ਕਿਹੜਾ ਇਹਦਾ ਮਾੜਾ ਚਾਹੋਗੇ? ਹੈ ਕੋਈ ਨਾ, ਤੁਸੀਂ ਕਰ ਲਓ ਸਲਾਹ। ਚੱਲ ਸਵੀਟੀ, ਆਪਾਂ ਚੱਲੀਏ। ਸਲਾਹ ਤਾਂ ਬਸ ਉਹ ਹੀ ਹੈ ਬਈਆ। ਉਹ ਗੱਲ ਸੁਣ ਲਿਆ ਬਾਈ, ਸੁਣਾ। ਸਾਰੀਆਂ ਗੱਲਾਂ ਮੰਨ ਲਈਆਂ, ਬਥੇਰੀ ਤਾਂ ਮੇਰੀ ਬੇਇੱਜ਼ਤੀ ਕਰ ਲਈ,
ਠੀਕ ਹੈ ਕਦੇ ਹਾਰ ਪਾਏ ਨੇ ਉਹ ਜੈਸੀ ਨੂੰ ਤੈਸਾ ਤਾਂ ਅਸੀਂ ਕਰਦੇ ਹੁੰਦੇ ਹਾਂ ਜੋ ਸਾਹਮਣੇ ਮਿਲੂਗਾ ਉਹੀ ਵਾਪਸ ਮਿਲੂਗਾ ਸਮਝ ਗਿਆ ਤੇ ਰਹੀ ਗੱਲ ਸਵੀਟੀ ਦੇ ਰਿਸ਼ਤੇ ਦੀ ਰਿਸ਼ਤਾ ਤਾਂ ਦੇਖ ਮੈਂ ਹੀ ਕਰਾਊਂਗਾ ਹੁਣ ਉਹ ਲੰਘਦਾ ਉਹ ਅੱਗੇ ਸਿਆਣਿਆਂ ਦੀ ਉਹ ਗੱਲ ਸੱਚੀ ਹੈ ਜੁੱਤੀ ਤੰਗ ਜਮਾਈ ਨੰਗ ਰੱਬ ਕਿਸੇ ਨੂੰ ਨਾ ਦੇਵੇ ਗਾਹਾਂ ਨੰਗ ਦੇ ਰਿਸ਼ਤਾ ਲਿਆ ਆ ਓਏ ਬਾਈ ਦੇਖ ਓਏ ਜੁੱਤੀ ਦਾ ਕੰਮ ਹੁੰਦਾ ਸਿਰਫ ਪੈਰ ਢੱਕਣਾ ਜੇ ਜੁੱਤੀ ਹੱਥ 'ਚ ਆ ਜਾਏ ਨਾ ਫਿਰ ਵਾਲ ਵੀ ਚੱਕ ਦਿੰਦੀ ਹੁੰਦੀ ਹੈ ਅੱਛਾ ਹਾਂ ਤੇ ਗੱਲ ਨੰਗ ਨੁੰਗ ਵਾਲੀ ਤਾਂ ਤੂੰ ਆਪਦੇ ਮੂੰਹ 'ਚ ਹੀ ਰੱਖ ਜਾਣਦਾ ਮੈਂ ਤੇਰੀ ਸਰਮਾਏਦਾਰੀ ਨੂੰ ਮੈਂ ਵੀ ਜਾਣਦਾ ਤੇਰੀ ਸਰਮਾਏਦਾਰੀ ਨੂੰ ਦੇਖੀ ਤੀ ਤੇਰੀ ਬੱਦਲ ਬਾਈ ਮੈਂ ਤੈਨੂੰ ਵੀ ਵੱਧ ਪਤਾ ਕੋਈ ਨੀ ਫਿਰ ਇਹ ਤਾਂ ਬਖਤੀ ਦੱਸੂ ਜੇ ਹੁਣ ਸਵੀਟੀ ਦੀ ਡੋਲੀ ਉੱਠੂ ਤਾਂ ਉਹਦੇ ਚ ਵਿਚੋਲਾ ਮੈਂ ਹੀ ਹੂੰ ਕੋਈ ਛੱਜ ਤਾਂ ਬੋਲੇ ਪਰ ਖਿਆਲ ਨੀ ਬੇਚਾਰੀ ਕੀ ਬੋਲੇ ਰਿਸ਼ਤਾ ਹੈ ਆਹ ਜਿਹੜੇ ਵਿਹਣੇ ਜੇ ਮਾਰਦੇ ਨਾ ਵਕਤ ਆਉਣ ਦੇ ਜਵਾਬ ਤੈਨੂੰ ਇਹਦਾ ਵੀ ਮਿਲੂ ਤੈਨੂੰ ਬਸ ਐਂ ਲੱਗਦਾ ਵੀ ਕੰਚ ਵਾਲੀਆਂ ਗੋਲੀਆਂ ਨਾਲ ਤਾਂ ਮੈਂ ਹੀ ਖੇਡਦਾ ਪਰ ਪਤੰਦਰਾ ਤੈਨੂੰ ਇਹ ਨਹੀਂ ਪਤਾ ਕੱਚੀਆਂ ਗੋਲੀਆਂ ਮੈਂ ਵੀ ਨਹੀਂ ਖੇਡਿਆ ਹਾਂਜੀ ਕਿਵੇਂ ਹੋ ਕੀ ਦੱਸਾਂ ਯਾਰ ਮੈਂ ਤਾਂ ਆਪ ਬਾਂਦਰਾਂ ਦੇ ਝੁੰਡ 'ਚ ਫਸੀ ਹੋਈ ਹਾਂ ਗੀ ਸੋਚਿਆ ਸੀ ਇੱਥੇ ਆ ਕੇ ਥੋੜ੍ਹੀ ਰੈਸਟ ਕਰੂੰਗੀ ਪਰ ਕੀ ਫਾਇਦਾ ਇਹਨਾਂ ਨੇ ਤਾਂ ਆਪਦਾ ਹੀ ਪੰਗਾ ਪਾ ਲਿਆ ਹੋਰ ਪੰਗਾ ਰਿਸ਼ਤਾ ਕਰਵਾ ਰਹੇ ਨੇ ਮੇਰਾ ਦੋਨੇ ਜੀਜੇ ਆਏ ਬੈਠੇ ਨੇ ਉਹ ਮੇਰਾ ਵੱਡਾ ਜੀਜਾ ਕਹਿੰਦਾ ਤੇਰਾ ਰਿਸ਼ਤਾ ਮੈਂ ਕਰਾਊਂਗਾ ਉਹ ਆਪਦੇ ਵਰਗਾ ਦੇਸੀਆ ਲੱਭੀ ਬੈਠਾ ਹੈਗਾ ਤੇ ਆ ਮੇਰਾ ਛੋਟਾ ਜੀਜਾ ਕਿਸੇ ਸੋ ਕੋਲ ਡਾਕਟਰ ਨਾਲ ਮੇਰਾ ਰਿਸ਼ਤਾ ਕਰਾਉਣ ਨੂੰ ਫਿਰਦਾ ਹੈਗਾ ਹਾਂ ਡਾਕਟਰ ਉਹਦੇ ਪਿੰਡਾਂ 'ਚ ਹੁੰਦੇ ਨੇ ਝੋਲਾ ਛਾਪ ਜੇ ਬੈਠਾ ਹੋਊ ਕਿਸੇ ਪਿੰਡ 'ਚ ਦੁਕਾਨ ਕਰੀ ਮੈਂ ਤਾਂ ਨਿਕਲਦੀ ਹਾਂ ਬਸ ਇੱਥੋਂ ਹਾਂ ਲਵ ਯੂ ਕਿਉਂ ਜੀ ਪਸੰਦ ਨਹੀਂ ਆਇਆ ਚਲੋ ਮੈਂ ਹੋਰ ਤਰੀਕੇ ਨਾਲ ਆਉਂਦਾ ਮੈਨੂੰ ਤਾਂ ਸੰਗ ਜੀ ਲੱਗਦੀ ਹੈ ਆਈ ਲਵ ਯੂ ਜੀ ਮੈਂ ਤੁਹਾਨੂੰ ਲਾਈਕ ਕਰਦਾ ਕੀ ਗੱਲ ਜੀ ਐਵੇਂ ਵੀ ਪਸੰਦ ਨਹੀਂ ਆਇਆ ਬਸ ਸਿੱਧਾ ਕਰਕੇ ਪਾ ਦਿੰਦਾ ਮੂੰਹ 'ਚ ਦੇਖੋ ਆਹ ਕੀ ਤਰੀਕਾ ਹੈਗਾ ਕੀ ਗੱਲ ਜੀ ਮੈਂ ਤਾਂ ਤੁਹਾਨੂੰ ਪ੍ਰਪੋਜ਼ਲ ਆਇਆ ਜੀ ਜੇ ਪਸੰਦ ਨਹੀਂ ਆਇਆ ਤਾਂ ਹੋਰ ਤਰੀਕੇ ਨਾਲ ਲਾਵਾਂ ਕੋਈ ਗੱਲ ਨਹੀਂ ਮੈਨੂੰ ਕੋਈ ਪਸੰਦ ਨਹੀਂ ਆਇਆ ਤੇਰਾ ਤਰੀਕਾ ਚਲੋ ਤਰੀਕੇ ਤੋਂ ਆਪਣੇ ਕੀ ਲੈਣਾ ਜੀ ਪਰ ਇੱਕ ਗੱਲ ਹੈ ਜੀ ਮੈਂ ਨਾ ਕਿਉਂ ਇਹ ਦੱਸਾਂ ਜੀ ਤੁਹਾਨੂੰ ਹੁਣ ਵੀ ਤੁਹਾਨੂੰ ਪਿਆਰ ਕਰਦਾ ਜੀ ਪਰ ਮੈਂ ਨਹੀਂ ਨਾ ਕਰਦੀ ਹੈਗੀ ਲਓ ਜੀ ਤੁਸੀਂ ਨਹੀਂ ਕਿਉਂ ਕਰਦੇ ਜੀ ਸੁੱਖ ਨਾਲ ਬਥੇਰੇ ਸੋਹਣੇ ਜੀ ਹੈ ਪਿਆਰ ਪੂਰ ਤਾਂ ਜੀ ਨਾਲੇ ਮੈਂ ਤੁਹਾਨੂੰ ਦੱਸਦਾ ਜੀ ਅੱਜ ਤਾਂ ਨਾ ਦੇਸੀ ਜਿਹੇ ਬੰਦੇ ਹੁੰਦੇ ਜੀ ਅਸੀਂ ਪ੍ਰਪੋਜ਼ ਲਾਉਣੇ ਹੁੰਦੇ ਹੈਗੇ ਪੱਕਾ ਪਿਆਰ ਕਰਕੇ ਤਾਂ ਦੇਖੋ ਜੀ ਮੇਰੇ ਨਾਲ ਤੁਹਾਨੂੰ ਨਜ਼ਾਰਾ ਲਿਆ ਦੂੰ ਆਹ ਦੇਖੋ ਜੀ ਸਰੋਂ ਸਰੋਂ ਲਾਰ ਗਈ ਹੈ ਸਰੋਂ ਦੇ ਤੇਲ ਦੇ ਵਿੱਚ ਕਦੇ ਤੁਹਾਨੂੰ ਉਹ ਬਣਾ ਕੇ ਖਵਾਇਆ ਕਰੂ ਕਿ ਕਿਸੇ ਨੂੰ ਤੁਸੀਂ ਫਿੰਗਰ ਆਲੂ ਤਲ ਤਲ ਦਿਆ ਕਰੂ ਜੀ ਤੁਹਾਨੂੰ ਫਿੰਗਰ ਫ੍ਰਾਈਜ਼ ਹੁੰਦੇ ਨੇ ਉਹ ਫ੍ਰੈਂਚ ਫ੍ਰਾਈਜ਼ ਉਹ ਕੋਈ ਗੱਲ ਨਹੀਂ ਜੀ ਕੁਝ ਵੀ ਹੁੰਦਾ ਜੀ ਹਨਾ ਜਦੋਂ ਆਪਣਾ ਵਿਆਹ ਹੋ ਗਿਆ ਨਾ ਨਾਲੇ ਫਿਰ ਤੁਹਾਨੂੰ ਉਹ ਵੀ ਜਿਹੜਾ ਮੋਮਬੱਤੀ ਜਲਾ ਕੇ ਖਾਂਦੇ ਹੁੰਦੇ ਨੇ ਇਹ ਕੈਂਡਲ ਕੈਂਡਲ ਲਾਈਟ ਡਿਨਰ ਹੁੰਦਾ ਚਲੋ ਕੁਝ ਵੀ ਹੁੰਦਾ ਜੀ ਹੁਣ ਕਰਦੇ ਹੋ ਜੀ ਮੈਨੂੰ ਪਸੰਦ ਦੇਖੋ ਮੈਂ ਮੈਨੂੰ ਥੋੜਾ ਟਾਈਮ ਦਿਓ ਸੋਚਣ ਦਾ ਮੈਂ ਫਿਰ ਦੱਸ ਦੂੰਗੀ ਹੈ ਸੋਚ ਲਓ ਜੀ ਸਾਰੀ ਰਾਤ ਤੁਹਾਡੇ ਲਵੀ ਹੈ ਹਾਂ ਇਹ ਡਾਈ ਮਤਰਾ ਬਣ ਕੀ ਗੱਲ ਹੁਣ ਆਉਣ ਯਾਰਾ ਦੇਖੀ ਹਾਏ ਰੱਬਾ ਕਿਹਾ ਜਿਹਾ ਇਨਸਾਨ ਸੀਗਾ ਲੈ ਕੋਈ ਸਰੋਂ ਦੇ ਫੁੱਲਾਂ ਨਾਲ ਪ੍ਰਪੋਜ਼ ਕਰਦਾ ਹੁੰਦਾ ਗਾ ਬਦਤਮੀਜ਼ ਜਿਹਾ ਮੇਰੇ ਤਾਂ ਹਾਰਟ ਬੀਟ ਘਟਾ ਕੇ ਰੱਖਤੀ ਹਾਏ ਘਟ ਗਿਆ ਤੁਸੀਂ ਕੌਣ ਹੋ ਜੀ ਹੁਣ ਮਾੜਾ ਜਿਹਾ ਬਲੱਡ ਪ੍ਰੈਸ਼ਰ ਵਧਾਇਆ ਜੀ ਮੇਰਾ ਮਾੜਾ ਘਟ ਗਿਆ ਤੁਹਾਨੂੰ ਕਿਹਨੇ ਕਿਹਾ ਇਦਾਂ ਬਲੱਡ ਪ੍ਰੈਸ਼ਰ ਵੱਧਦਾ ਮਾਰ ਤਾਂ ਸੀ ਮਾੜੀ ਮੇਰਾ ਉਹ ਦੱਬਣ ਜੇ ਵਾਲਾ ਖਰਾਬ ਆ ਜੀ ਮੇਰਾ ਮਾਰਿਓ ਇਹਦੇ ਨਾਲ ਕਿਵੇਂ ਵਧੂਗਾ ਤੁਸੀਂ ਇਧਰੋਂ ਫੂਕ ਮਾਰੋ ਜੀ ਇਧਰੋਂ ਮੈਨੂੰ ਸਿਗਨਲ ਆ ਜਾਊਗਾ ਲੈ ਮਾਰਿਓ ਮਾੜਾ ਜਿਹਾ ਐ ਚੈੱਕ ਹੋ ਜੂ ਹੋ ਜਾਂਦਾ ਜੀ ਹੋ ਜਾਂਦਾ ਸਾਡੇ ਪਿੰਡਾਂ 'ਚ ਹੋ ਜਾਂਦਾ ਹਾਏ ਵੱਧ ਗਿਆ ਇੱਕ ਵਾਰੀ ਹੋਰ ਮਾਰੋ ਜੀ ਹੋਰ ਮਾਰੋ ਵੱਧ ਗਿਆ ਹੁਣ ਵੱਧ ਗਿਆ ਮੈਨੂੰ ਲੱਗਦਾ ਹਨਾ ਚਪੇੜਾ ਕਾਹਤੋਂ ਮਾਰੇ ਜੀ ਬਦਤਮੀਜ਼ ਜਿਹਾ ਮੈਂ ਤੁਹਾਡੇ ਪਿੰਡਾਂ 'ਚ ਆਹੀ ਰੂਲ ਹੈਗਾ
ਚਪੇੜਾ ਥੋੜੀ ਮਾਰੀ ਹੁੰਦਾ ਜੀ, ਇਹਦਾ ਇਹਦੇ ਨਾਲ ਵਧਾਉਣਾ ਸੀਗਾ। ਮੈਂ ਤਾਂ ਜਦੋਂ ਦਾ ਤੁਹਾਨੂੰ ਦੇਖਿਆ ਨਾ, ਮੈਂ ਤਾਂ ਹਾਰਟ ਦਾ ਮਰੀਜ਼ ਹੋ ਗਿਆ। ਕਦੇ ਮੇਰਾ ਦਿਲ ਘੱਟ ਜਾਂਦਾ, ਕਦੇ ਵੱਧ ਜਾਂਦਾ, ਕਦੇ ਵੱਧ ਜਾਂਦਾ, ਕਦੇ ਘੱਟ ਜਾਂਦਾ। ਓ ਅੱਛਾ ਜੀ, ਫਿਰ ਮੈਂ ਕੀ ਕਰਾਂ ਹੁਣ? ਮੈਂ ਕੀ ਕਰ ਸਕਦੀ ਆ ਇਹਦੇ ਵਿੱਚ? ਕਰਨਾ ਕੀ ਹੈ ਜੀ, ਮੈਂ ਤੁਹਾਨੂੰ ਸੱਚਾ ਪਿਆਰ ਕਰਦਾ ਤੇ ਤੁਸੀਂ ਵੀ ਮੈਨੂੰ ਕਰੋ ਤੇ ਫਿਰ ਆਪਾਂ ਵਿਆਹ ਕਰਾਵਾਂਗੇ। ਸੱਚਾ ਪਿਆਰ ਕਰਦੇ ਹੋ ਨਾ? ਹਾਂਜੀ ਹਾਂਜੀ। ਦੇਖੋ ਤੁਹਾਡੀ ਤਬੀਅਤ ਠੀਕ ਨਹੀਂ ਹੈਗੀ, ਤੁਸੀਂ ਐਂ ਕਰੋ ਜੇ ਮੈਨੂੰ ਪਿਆਰ ਕਰਦੇ ਹੋ ਨਾ, ਅੰਦਰ ਜਾ ਕੇ ਆਰਾਮ ਕਰ ਲਓ, ਤੁਹਾਡਾ ਬੀਪੀ ਵੀ ਠੀਕ ਹੋ ਜਾਊਗਾ। ਠੀਕ ਹੈ ਜੀ, ਹੈ ਨਾ? ਤੁਸੀਂ ਮੈਨੂੰ ਪਿਆਰ ਕਰੋਗੇ ਫਿਰ? ਹਾਂ ਹਾਂ ਮੈਂ ਕਰੂੰਗੀ, ਮੈਂ ਸੋਚ ਕੇ ਦੱਸੂੰਗੀ। ਠੀਕ ਹੈ ਠੀਕ ਹੈ ਜੀ। ਕਿੱਥੇ ਫਸ ਗਈ ਤੂੰ? ਮੈਨੂੰ ਲੱਗਦਾ ਇਹਨਾਂ ਨੂੰ ਭੇਜਣ ਦੀ ਬਜਾਏ ਮੈਨੂੰ ਖੁਦ ਹੀ ਜਾਣਾ ਚਾਹੀਦਾ। ਸਰਦਾਰ ਜੀ ਬਾਹਰ ਆਓ। ਆਹੋ ਅਸੀਂ ਕੀ ਤੇਰੇ ਸਰਦਾਰ ਤੋਂ ਡਰਦੇ ਆ? ਮੇਰਾ ਵੀ ਆਉਂਦਾ ਜੀ, ਸੁਣਦੇ ਹੋ? ਇੱਥੇ ਆਇਓ। ਕਹਿੰਦੇ ਅਸੀਂ ਰਿਸ਼ਤਾ ਕਰਾਵਾਂਗੇ। ਐ ਕਿਵੇਂ ਕਰਾਣਗੇ ਇਹ? ਕੋਈ ਗੱਲ ਸੁਣ ਲੈ, ਅਸੀਂ ਆ ਵੱਡੇ ਥੰਮੇ, ਅਸੀਂ ਕਰਾਵਾਂਗੇ ਰਿਸ਼ਤਾ, ਤੁਸੀਂ ਕਿਵੇਂ ਕਰਵਾਓਗੇ ਬਾਈ? ਦੇਖ ਸਵੀਟੀ, ਪਹਿਲਾਂ ਗੱਲ ਆਪਾਂ ਖੋਲੀਏ ਨਾ। ਹਾਂ ਖੋਲੀਏ ਅਸੀਂ ਗੱਲ। ਓਏ ਤੇਰੇ ਨਾਲ ਪਹਿਲਾਂ ਅਸੀਂ ਗੱਲ ਕਰੀ ਬੈਠਿਆ, ਮਾਤਾ ਨਾਲ ਵੀ ਮੈਂ ਗੱਲ ਕਰੀ ਆਈ ਨਾ। ਵੱਡੇ ਥੰਮੇ ਦਾ ਕੋਈ ਮਤਲਬ ਨਹੀਂ ਯਾਰ, ਹੋਵੇਗਾ ਵੱਡਾ ਨੰਗ। ਇਹ ਆਏ ਨਹੀਂ ਚੁੱਪ ਕਰਦੇ ਜੀ, ਮੈਂ ਚੁੱਪ ਕਰਾਉਣੀ ਇਹਨਾਂ ਨੂੰ। ਵੱਡੇ ਥੰਮੇ ਹੋਰਾਂ ਦੇ ਜੀ ਜੇ ਲੰਮ ਸਲੰਮੇ, ਹੋਰਾਂ ਦੇ ਜੀ ਜੇ ਲੰਮ ਸਲੰਮੇ, ਮੇਰਾ ਜੀ ਜਾ ਗਿੱਠ ਮੁਠੀਆ, ਜਿਵੇਂ ਛੜਕਾਂ ਤੇ ਚੱਲਦਾ ਪਿੱਟ ਪਿੱਟਿਆ, ਜਿਵੇਂ ਛੜਕਾਂ ਤੇ ਚੱਲਦਾ ਪਿੱਟ ਪਿੱਟਿਆ, ਜਿਵੇਂ ਛੜਕਾਂ ਤੇ ਚੱਲਦਾ ਸੱਟ ਪਿੱਟਿਆ। ਉਹ ਖੜ ਜਾ ਹੁਣ ਤੁਸੀਂ, ਮੈਂ ਦੱਸਦੀ ਹਾਂ ਚੀਜ਼ਾਂ ਤੈਨੂੰ। ਹੋਰਾਂ ਦੇ ਜੀ ਜੇ ਲੰਬ ਸਲੰਬੇ, ਹੋਰਾਂ ਦੇ ਜੀ ਜੇ ਲੰਬ ਸਲੰਬੇ, ਮੇਰਾ ਜੀਜਾ ਮੇਚਦਾਨ, ਡਿੱਟੀ ਰੋਡ ਤੇ ਪਕੌੜੇ ਵੇਚਦਾਨ, ਡਿੱਟੀ ਰੋਡ ਤੇ ਪਕੌੜੇ। ਹੈਲੋ ਜਿੱਤ ਗਿਆ ਸੀ ਬੋਲੀਆਂ ਕੋਈ ਹੈ? ਲੈ ਵੀ ਅਸੀਂ ਜਿੱਤ ਗਏ। ਹੋਰ ਸੁਣਾ ਦੇ। ਕਰ ਜਾ ਜੀ ਕਰ ਜਾ ਸੁਣਾਉਣੀ ਆ। ਤੂੰ ਸਾਲਾ ਜੇ ਨੱਚੇ ਨਾ, ਤੂੰ ਆਪਦੇ ਆਪ ਨੂੰ ਸੋਚੀ ਜਿੱਤਗੇ ਹੁਣ ਤਾਂ ਅਸੀਂ। ਜਿੱਤਗੇ ਰਿਸ਼ਤਾ ਵੀ ਹੁਣ ਮੈਂ ਹੀ ਕਰਾਉਂਗਾ। ਕਰਦੇ ਚਾਹੁੰਦੇ? ਬੋਲਦੀਆਂ ਜੀ ਬੋਲਦੀਆਂ। ਜਦ ਕੁੜੀਏ ਤੂੰ ਬੋਲੀ ਪਾਈ, ਜਦ ਕੁੜੀਏ ਤੂੰ ਬੋਲੀ ਪਾਈ, ਮੇਰੇ ਉੱਡ ਗਏ ਹੋਸ਼ ਜੀਜਾ ਤੇਰੇ ਮੂੰਹ ਵਰਗਾ, ਸਾਡੀ ਮਹਿਤ ਦਾ ਫੋਤ ਜੀਜਾ ਤੇਰੇ ਮੂੰਹ ਵਰਗਾ, ਸਾਡੀ ਮਹਿਤ ਦਾ ਫੋਤ ਜੀਜਾ ਤੇਰੇ ਮੂੰਹ ਵਰਗਾ, ਸਾਡੀ ਮਹਿਤ ਦਾ ਫੋਤ। ਤੂੰ ਕਰ ਲੈ ਕੁਛ ਹੁਣ, ਹੁਣ ਤਾਂ ਲਾਣੇ ਤੱਕ ਵਗ ਗਿਆ ਅਗਲਾ, ਤੂੰ ਬਾਅਦ ਚ ਜਾਏਗੀ। ਪਾਨੀਆ ਜੀ ਬੋਲੀ ਮੈਂ, ਹਾਂ ਫਿਰ। ਪੈਰ ਮਸਲ ਕੇ ਆਇਆ ਜੀਜਾ, ਪੈਰ ਮਸਲ ਕੇ ਆਇਆ ਜੀਜਾ, ਪੱਟੇ ਉਹਦੇ ਬੁੱਟ ਜੀਜਾ, ਤੇਰੀ ਮੁੱਛਾ ਜੋ ਕੁੱਤੇ ਦੀ ਪੁੱਛ, ਜੀਜਾ ਤੇਰੀ ਮੁੱਛਾ ਜੋ ਕੁੱਤੇ ਦੀ ਪੁੱਛ, ਜੀਜਾ ਤੇਰੀ ਮੁੱਛਾ ਜੋ ਕੁੱਤੇ ਦੀ ਪੁੱਛ। ਖੜ ਜਾਣੀ ਤੂੰ ਮੁੱਛਾ ਤੇ ਕਿਵੇਂ ਟਿੱਪਣੀ ਕੀਤੀ? ਨਹੀਂ ਫਿਰ ਤੂੰ ਮੈਨੂੰ ਕਿਵੇਂ ਹੱਥ ਬੰਨਿਆ? ਤੂੰ ਖੜ ਜਾ, ਤੂੰ ਮੇਰੇ ਸਰਦਾਰ ਨੂੰ ਬੋਲਦੀ ਨਾ, ਖੜ ਤੂੰ, ਛੱਡੋ ਜੀ ਮੈਨੂੰ, ਖੜ ਜਾ। ਆਏ ਕਿਵੇਂ? ਚਲੋ ਜੋ ਤਮਾਸ਼ਾ ਕਰਦੇ ਹੋ, ਮੈਂ ਚੱਲੀ। ਆ ਬੰਨੇ ਹੱਥ। ਓ ਕਿੱਧਰ ਚੱਲੀ ਤੂੰ? ਤੇਰੇ ਕਰਕੇ ਤਾਂ ਤਮਾਸ਼ਾ ਹੋ ਰਿਹਾ ਹੈ। ਤਮਾਸ਼ਾ ਹੋ ਰਿਹਾ? ਤੁਸੀਂ ਆਪ ਕਰ ਦਿਓਗੇ, ਮੈਂ ਨਹੀਂ ਤੁਹਾਡੇ ਚ ਰਹਿ ਸਕਦੀ ਹੈਗੀ। ਤੂੰ ਤਾਂ ਸਰਕਸ ਨਾਲ ਵੱਡੇ ਜੋਕ ਕਰਾਉਂਗੇ। ਓ ਤੇਰਾ ਰਿਸ਼ਤਾ ਕਰਾਵਾਂਗੇ ਅਸੀਂ। ਹਾਂ ਰਿਸ਼ਤੇ ਦੀ ਗੱਲ ਸੁਣੋ ਜੀਜਾ ਜੀ, ਜਿਹਨਾਂ ਤੁਸੀਂ ਰਿਸ਼ਤਾ ਕਰਾਉਣਾਂਗੇ ਉਹ ਸਰੋਂ ਦਾ ਫੁੱਲ ਪਾ ਕੇ ਮੈਨੂੰ ਬਰਾਤ ਚ ਪ੍ਰਪੋਜ਼ ਕਰਦਾ ਫਿਰਦਾਗਾ। ਕੀ? ਔਰ ਜਿਹਦੇ ਨਾਲ ਤੁਸੀਂ ਕਰਾਉਣਾਂਗੇ ਉਹ ਬੀਪੀ ਕਢਾਈ ਫਿਰਦਾਗਾ। ਆਪਦੇ ਰਿਸ਼ਤੇ ਆਪ ਹੀ ਸਾਂਭੋ, ਨਾਲੇ ਮੈਂ ਚੰਡੀਗੜ੍ਹ ਦੀ ਹੈਗੀ, ਆ ਦੇਸੀ ਨਾਲ ਰਿਸ਼ਤੇ ਕਰਾਉਂਗੀ ਮੈਂ।
ਮੁੱਛਾਲਾ ਹੱਥੀ ਬੜਾ ਚੱਕ ਤੇਰਾ 10,000 ਅਸੀਂ ਫੁੱਦੂ ਤੁਰੇ ਫਿਰਦੇ ਆ ਸਾਲਾ 10,000 ਦਾ ਦਿੱਤੇ ਦੀ ਉੱਤੇ ਕਿਹਾ ਜਾ ਮੂੰਹ ਤੀ ਐ ਐਡਾ ਕਿ ਮੂੰਹ ਹੋ ਰਿਆ ਸੀ ਉੱਤੇ ਤਾਂ ਨਿਕਲੇ ਨਹੀਂ ਹੁਣ ਬੜਾ ਹੋ ਗਿਆ ਕਿ ਦੇਣੇ ਆ ਗਏ ਪੈਸੇ ਓਏ ਬੱਸ ਕਰ ਉਹੀ ਯਾਰਤੀ ਤੇਰਾ ਯਾਰ ਤਾਂ ਜਿਹੜਾ ਹੈਗਾ ਸੀ ਤੈਨੂੰ ਪਤਾ ਤੂੰ ਤਾਂ ਮੈਨੂੰ ਜੁੱਤੀ ਥੱਲੇ ਰੱਖਣ ਵਾਸਤੇ ਪੈਸੇ ਦਿੱਤੇ ਸੀ ਤੇ ਉਹ ਯਾਰ ਨੇ ਪਤਾ ਕੀ ਕੀਤਾ ਜਿੱਦੇ ਮੈਂ ਉਰੇ ਆਇਆ ਪਤਾ ਮੈਨੂੰ ਕੀ ਕਹਿੰਦਾ ਲੈ ਸੁਣ ਫਿਰ ਹਾਂ ਦੱਸ ਕੀ ਕੰਮ ਉਹ ਬਈ ਯਾਰ ਮੈਂ ਤਾਂ ਉਹਦੇ ਲਈ ਗੱਲ ਸੋਚ ਕੇ ਨਾ ਸ਼ਰਮ ਬਹੁਤ ਆਈ ਯਾਰ ਆਉਣੀ ਵੀ ਚਾਹੀਦੀ ਹੈ ਬਾਈ ਤੈਨੂੰ ਸ਼ਰਮ ਵਾਲੀ ਉਹ ਗੱਲ ਸੀ ਉਹ ਨਾਲੇ ਨਾ ਜਿਹੜੇ ਬੰਦੇ ਤੋਂ ਆਪਾਂ ਨੂੰ ਚੰਗੇ ਦੀ ਆਸ ਹੋਵੇ ਜਦੋਂ ਉਹ ਮੰਦਾ ਕਰਦੇ ਨਾ ਫਿਰ ਕਰਨ ਵਾਲੇ ਵੀ ਸ਼ਰਮ ਤਾਂ ਚਾਹੀਦੀ ਵੀ ਹੈ ਉਹ ਤਾਂ ਬਈ ਤੇਰਾ ਹੱਕ ਹੈ ਯਾਰ ਹੁਣ ਬੋਲਣ ਦਾ ਹੱਕ ਹੈ ਪਰ ਨਾਲੇ ਕਹਿੰਦਾ ਇੱਕ ਗੱਲ ਤਾਂ ਹੈਗੀ ਆ ਬਈ ਮੈਂ ਤੇਰੇ ਪਰਿਵਾਰ ਤੇ ਆਪਦੇ ਪਰਿਵਾਰ 'ਚ ਕਦੇ ਫਰਕ ਨਹੀਂ ਸਮਝਿਆ ਉਹ ਬਸ ਯਾਰ ਆਹ ਫਰਕ ਵਾਲੀਆਂ ਗੱਲਾਂ ਤਾਂ ਤੂੰ ਨਾ ਹੀ ਕਰ ਨਾਲੇ ਉਹ ਗਲਤੀ ਸਾਰੀ ਮੇਰੀ ਨਹੀਂ ਸੀ ਉਹ ਬਸ ਉਹ ਅੱਗੋਂ ਮੈਨੂੰ ਜਿੱਥੋਂ ਪੈਸੇ ਫੜੇ ਤੇ ਮੈਨੂੰ ਕਹੀ ਗਿਆ ਮੈਂ ਉਵੇਂ ਤੱਤਾ ਹੋਇਆ ਆ ਕੇ ਤੇਰੇ 'ਤੇ ਚੜ ਗਿਆ ਵੀ ਪੈਸੇ ਦੇ ਮੇਰੀ ਗੱਲ 'ਤੇ ਵੀ ਮੈਂ ਤੇਰੇ ਸਕੂਟਰ ਦੀਆਂ ਚਾਬੀਆਂ ਵੀ ਫੜੀਆਂ ਅਤੇ ਨਾਲੇ ਮੈਨੂੰ ਵੀ ਹੋਇਆ ਵੀ ਤੈਨੂੰ ਉਹ ਬੰਦੇ ਮੂਹਰੇ ਝੁਕਣਾ ਪਿਆ ਤੇਰੇ ਸਾਡੂ ਮੂਹਰੇ ਹੈ ਨਾ ਇੰਨੀਆਂ ਜੀ ਕੋਈ ਗੱਲ ਨਹੀਂ ਬਈ ਪੈਸੇ ਟਕੇ ਦਾ ਨਾ ਆਪਾਂ ਨੂੰ ਮੋਹ ਰਿਹਾ ਨਾ ਕਦੇ ਰਹਿਣਾ ਆਪਣੇ ਨਾਲ ਤਾਂ ਤੇਰਾ ਭਾਈ ਵਾਲਾ ਪਿਆਰ ਹੈ ਫਿਰ ਮੈਂ ਕਿਵੇਂ ਭੁੱਲ ਸਕਦਾ ਭੁੱਲ ਸਕਦਾ ਨਾਲੇ ਪੈਸੇ ਪਿੱਛੇ ਥੋੜ੍ਹੀ ਫਿੱਕ ਪਾਉਣੀ ਹੈ ਉਹਨੇ ਕਾਹਤੋਂ ਕੱਢੀ ਜਾਂਦੇ ਉਹ ਯਾਰ ਤੈਨੂੰ ਉਹਨੇ ਤੈਨੂੰ ਪੈਸੇ ਨਹੀਂ ਦਿੱਤੇ ਤੇ ਉਹਦੇ ਹਾਲੇ ਫੜ ਕਾਲੂ ਬਾਈ ਉਹਦੀ ਜੁੱਤੀ ਥੱਲੇ ਰਹਿਣਾ ਯਾਰ ਤੂੰ ਆਹ ਦੇ ਦੀ ਉਹਦੇ ਜਿਹੜੇ ਪੈਸੇ ਹੈਗੇ ਨੇ ਅਤੇ ਨਿਬੇੜ ਪਰਾਂ ਉਹਦਾ ਵੀ ਨਾਲੇ ਹੁਣ ਤਾਂ ਮੈਨੂੰ ਲੋੜ ਵੀ ਨਹੀਂ ਹੈਗੀ ਜਦੋਂ ਮਰਜ਼ੀ ਦੇ ਦੀ ਸਾਲ ਦੋ ਸਾਲ ਬਾਅਦ ਚੱਲ ਮੇਰੀ ਗੱਲ ਸੁਣ ਨਾਲੇ ਤੈਂ ਮਾਂ ਦੀ ਜਾਨ ਬਚਾ ਕੇ ਬਾਹਲਾ ਅਹਿਸਾਨ ਕਰਤਾ ਨਾ ਨਾ ਬਾਈ ਅਹਿਸਾਨ ਕਾਹਦਾ ਹਰਮਨ ਦਾ ਪਰਿਵਾਰ ਹੋਇਆ ਜਾਂ ਮੇਰਾ ਹੈ ਨਾਲੇ ਮੇਰੀ ਗੱਲ ਸੁਣ ਇੱਥੇ ਦੋ ਚਾਰ ਦਿਨ ਹੈਗਾ ਮੈਂ ਆ ਜਾ ਕਰ ਠੀਕ ਆ ਜੇ ਪਹਿਲਾਂ ਪੁੱਲਾ ਮਿਲਣਾ ਹੋਵੇ ਖੇਤ ਤੇ ਹੁੰਦਾ ਮੈਂ ਕੋਈ ਮਰਜ਼ੀ ਕਿਹੜਾ ਚੰਗਾ ਠੀਕ ਆ ਬਾਈ ਅੱਛਾ ਜੀ ਹਾਂ ਨਾਲੇ ਤੂੰ ਹੀ ਤਾਂ ਸੁਣ ਕੇ ਆਈ ਸੀ ਵੀ ਹੈਲਪ ਨਹੀਂ ਕਰੀ ਸੀ ਆਪਣੀ ਕੋਈ ਮਦਦ ਵਾਲੇ ਬੰਦੇ ਨਹੀਂ ਹੈਗੇ ਇਹ ਤਾਂ ਮੈਨੂੰ ਜੁੱਤੀ ਥੱਲੇ ਰੱਖਣ ਵਾਸਤੇ ਕੀਤਾ ਸੀ ਸੁਣਿਆ ਸੀ ਨਾ ਤੈਂ ਦੱਸ ਕੀ ਸੁਣਿਆ ਸੀ ਫਿਰ ਮੈਂ ਖੁਦ ਸੁਣਿਆ ਸੀ ਇਹਨੇ ਐ ਕਹਿੰਦੇ ਸੀ ਵੀ ਸ਼ਿਵ ਨੂੰ ਆਪਾਂ ਨੇ ਪੈਸੇ ਦੇ ਕੇ ਆਪਦੀ ਜੁੱਤੀ ਥੱਲੇ ਰੱਖ ਲਿਆ ਜੁੱਤੀ ਥੱਲੇ ਰੱਖਦੇ ਹੋ ਤੁਸੀਂ ਵੱਡੇ ਨੰਗੌਰੀ ਮੈਨੂੰ ਓਏ ਉਹਦੇ ਮਾਫੀਆ ਮੰਗਦਾ ਫਿਰਦਾ ਸੀ ਸਰਦਾਰਾ ਅੱਜ ਤੈਨੂੰ ਬੋਲਣਾ ਆ ਗਿਆ ਆ ਵਿੱਦਿਆ ਭਾਈ ਅੱਜ ਤਾਂ ਜ਼ਬਾਨ ਦੋਵਾਂ ਦੀ ਬਹੁਤ ਨਿਕਲਦੀ ਆ ਉਹਦੇ ਤਾਂ ਮਣ ਮਣ ਕਰਦੇ ਸੀ ਅੰਦਰ ਚ ਵੜ ਕੇ ਗੱਲ ਸੁਣ ਮੈਂ ਹੁਣ ਬੋਲਦਾ ਤੈਨੂੰ ਚੰਗਾ ਨਹੀਂ ਲੱਗਦਾ ਆ ਸੀ ਨਾ ਬਣਾਵਟੀ ਰਿਸ਼ਤੇ ਨਹੀਂ ਬਣਾਏ ਆ ਤੁਸੀਂ ਦਿਖਾਵੇ ਵਾਸਤੇ ਕਰਦੇ ਹੋ ਜਿਹੜਾ ਕੁਝ ਕਰਦੇ ਹੋ ਓਏ ਹੁਣ ਤੂੰ ਵੀ ਮੇਰੀ ਗੱਲ ਸੁਣ ਲੈ ਉਦੋਂ ਤਾਂ ਤੁਸੀਂ ਦੋਨੇ ਵੱਧ ਚੜ ਕੇ ਬੋਲ ਗਏ ਹੁਣ ਬੋਲ ਕੇ ਦਿਖਾਓ ਓਏ ਨਾ ਫੇਰ ਕੀ ਕਰ ਲਈ ਛੱਡ ਦੇ ਮੈਨੂੰ ਛੱਡ ਦੇ ਉਦੋਂ ਤੂੰ ਓਏ ਜੀ ਜੱਟ ਟਿਕਾ ਜਾਓ ਫੇਰ ਪਾਲੀ ਤੁਸੀਂ ਨੇ ਟਾਈ ਪਾਲੀ ਬੋਲਣਾ ਜਾਣਦਾ ਓਏ ਉਹੀ ਚਾਂਬੜਾ ਫਿਰਦਾ ਪੁੱਤ ਮਾੜੀ ਮੋਟੀ ਮੰਨ ਲਿਆ ਕਰੋ ਓ ਕੀ ਮਖਲਾਵਾ ਮੰਨ ਲਈਏ ਬੇਬੇ ਹੋਰ ਕੀ ਹੈ ਮੰਨ ਲਈਏ ਮੰਨ ਵੀ ਜੇ ਕੀ ਮੰਨ ਲਾ ਮੈਂ ਹੁਣ ਥੱਲੇ ਨਾ ਪੈ ਜਾ ਮੈਂ ਤੂੰ ਪੁੱਤ ਸਿਆਣਾ ਹੈ ਵੱਡਾ ਹੈ ਤੂੰ ਫੇਰ ਵੀ ਸਿਆਣਾ ਕਹਿ ਕੇ ਮੇਰੇ ਸੁਣਾ ਜਾਏਗਾ ਕਰ ਦੋ ਮੇਰੇ ਸਿਆਣਾ ਸੁਣਾ ਕਿੱਥੇ ਆ ਤੂੰ ਤੁਸੀਂ ਨਹੀਂ ਸੁਧਰ ਸਕਦੇ ਕਦੇ ਬੇਬੇ ਇਹਨਾਂ ਪਿੰਡਗਾਂ ਨੂੰ ਅਕਲ ਨਾ ਆਊਗੀ ਆਹ ਵੱਡੀ ਸ਼ਹਿਰ ਪਾਲੀ ਅਕਲੇ ਮਾੜੇ ਮੁੱਟੇ ਕੋਈ ਨਾ ਮੇਰੇ ਪੁੱਤ ਤੇਰੇ ਮੂਰੇ ਹੱਥ ਮੰਨ ਲਿਆ ਚੁੱਪ ਕਰ ਜਾ ਮੇਰਾ ਪੁੱਤ ਨਾ ਜਲੂਸ ਕੱਢੋ ਮੇਰਾ ਤੇਰੇ ਘਰ ਕੀ ਚੁੱਪ ਕਰਦਾ ਬੇਬੇ ਮੈਂ ਬੇਬੇ ਸਾਡੇ ਅੱਗੇ ਕੀ ਹੱਥ ਜੋੜਦੇ ਇਹਨਾਂ ਨੂੰ ਸਮਝਾਣਾ ਕੁਛ ਅਣਪੜ ਟੋਲਾ ਜਿਹੜਾ ਆ ਕੇ ਇੱਥੇ ਜਲੂਸ ਕੱਢਦਾ ਤੂੰ ਮਾੜਾ ਮਟਾਏ ਮੰਨ ਲੈ ਛੋਟੀ ਐ ਤੂੰ ਤੂੰ ਉੱਤੇ ਤੋਂ ਵੱਡੇ ਨੇ ਪੁੱਤ ਚੁੱਪ ਕਰ ਜਾ ਕਰੋ ਛੋਟੀ ਨੂੰ ਛਿੱਤਰ ਖਾ ਲੈ ਇਹਨਾਂ ਤੋਂ ਓ ਨਹੀਂ ਬੋਲ ਤੂੰ ਨਾ ਬੋਲ ਇਹਨੂੰ ਕਰਾ ਦੇ ਚੁੱਪ ਨਹੀਂ ਚੁੱਪ ਕਰ ਜਾ ਗੁੱਤਨੀ ਘੁਮਾ ਦੂੰ ਤੇਰੀ ਚੁੱਪ ਕਰ ਫੇਰ ਕੀ ਕਰ ਦੇਗਾ ਤੂੰ ਹਾਂ ਮੈਂ ਦੱਸਾਂਗੇ ਮੈਂ ਲੱਗਰੀਆਂ ਨੇ ਟੈ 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 ਸ਼ਰਮੇ ਨਹੀਂ ਮੰਨਦੀਆਂ ਜਮੀ ਮਾੜਾ ਮਟਾ ਸਾਨੂੰ ਰੱਖਣੀ ਵੀ ਆਉਂਦੀ ਆ ਕਿਸੇ ਦੀ ਵੱਡੇ ਛੋਟੇ ਦੀ ਇੱਧਰ ਹੋ ਤੂੰ ਉਰੇ ਆਵੇ ਪੁੱਤ ਮੇਰੀ ਗੱਲ ਸੁਣ ਤੂੰ ਵੀ ਉਰੇ ਆ ਪੁੱਤ ਗੱਲ ਸੁਣ ਰਹਾ ਹੋ ਮੇਰੀ ਮੈਂ ਤੁਹਾਨੂੰ ਮੈਨੂੰ ਐ ਦੱਸ ਤੁਹਾਨੂੰ ਮਿਲ ਜੁੜ ਕੇ ਰਹਿਣਾ ਨਹੀਂ ਹੁੰਦਾ ਤੁਸੀਂ ਵੀ ਇਹਨਾਂ ਭੂਤਨੀਆਂ ਦੇ ਮਾਗਰ ਲੱਗ ਰਹੇ ਹੋ ਇਹ ਤਾਂ ਜੰਜੀਆਂ ਹੈਗੀਆਂ ਹੈਗੀਆਂ ਓਏ ਇਹੀ ਸਿਰ ਚੜਦਾ ਬੇਬੇ ਕਾਹ ਨੂੰ ਚੜਦਾ ਪੁੱਤ ਐ ਕਰ ਮੇਰੀ ਗੱਲ ਸੁਣ ਆ ਮੈਨੂੰ ਤੋੜ ਕੇ ਦਿਖਾਈ ਓਏ ਇਹ ਚ ਕੀ ਆ ਤੋੜਨ ਨੂੰ ਤੋੜਤਾ ਸਹੀ ਤੂੰ ਤੋੜਤਾ ਲੈ ਪੁੱਤ ਐਨ ਤੋੜ ਕੇ ਦਿਖਾਈ ਮੈਨੂੰ ਓਏ ਇੱਥੇ ਗਰਦਨਾ ਤੋੜਨ ਤੱਕ ਗੱਲ ਜਾ ਰਹੀ ਆ ਬੇਬੇ ਤੂੰ ਧਾਗਿਆਂ ਦੀ ਗੱਲ ਕਰੀ ਜਾਂਦੀ ਤੋੜਦਾ ਸਹੀ ਲੈ ਇਹਦੀ ਵੱਡੀ ਕੀ ਗੱਲ ਆ ਆ ਚੱਕ ਤੁੜਾ ਲੋ ਧਾਗੇ ਦੱਸ ਲੋ ਤੂੰ ਗੱਲ ਤਾਂ ਸੁਣ ਲਿਆ ਕਰੋ ਗੱਲ ਸੁਣੋ ਮੇਰੀ ਲੈ ਹੁਣ ਤੋੜੇ ਉਹ ਕਰਾਉਣਾ ਕੀ ਆ ਤੈਂ ਪੁੱਤ ਮੈਂ ਤੈਨੂੰ ਇਹੀ ਸਮਝਾਉਣਾ ਤੂੰ ਤੋੜ ਹਾਂ
ਓਏ ਹੋਰਾ ਫੜਾ ਤੇਰੇ ਬਾਜ ਦੀ ਗੱਲ ਨਹੀਂ ਹੈਗੀ ਟੁੱਟਿਆ ਨਹੀਂ ਨਾ ਲੈਕਿਨ ਤੋੜ ਦੇ ਤੋੜ ਦੇ ਹੁੰਦਾ ਤਾਂ ਮੇਰੀ ਗੱਲ ਸੁਣ ਐ ਤੋਂ ਕੁਝ ਸਿੱਖਿਆ ਲਓ ਤੁਹਾਨੂੰ ਪਤਾ ਪੁੱਤ ਇਹ ਕਿਉਂ ਨਹੀਂ ਟੁੱਟੇ ਇਹ ਤੋਂ ਕੁਝ ਸਿੱਖਿਆ ਲਓ ਕਿਉਂਕਿ ਹੁਣ ਇਹ ਇਕੱਠੇ ਨੇ ਜਦੋਂ ਇਹ ਇਕੱਲੀ ਇਕੱਲੀ ਰੱਸੀ ਹੈ ਤੁਸੀਂ ਤੋੜਤੀ ਹੁਣ ਇਹ ਇਕੱਠੇ ਨੇ ਹੁਣ ਤੁਸੀਂ ਦੋਨੇ ਰਲ ਕੇ ਵੀ ਨਹੀਂ ਤੋੜ ਸਕਦੇ ਏਕੇ ਚ ਪੁੱਤ ਇੰਨਾ ਬਲ ਹੁੰਦਾ ਹੈ ਮਰ ਜਾ ਮਿਲ ਕੇ ਰਿਹਾ ਕਰ ਮੇਰਾ ਪੁੱਤ ਸਾਡੂ ਸਾਡੂ ਤਾਂ ਭਾਈਆਂ ਬਰਾਬਰ ਹੁੰਦੇ ਨੇ ਸਕੇ ਭਾਈਆਂ ਤੋਂ ਵੀ ਵੱਧ ਕੇ ਹੁੰਦੇ ਨੇ ਜਦੋਂ ਸਕੇ ਭਾਈਆਂ ਵਾਂਗੂ ਹੋ ਗਏ ਤੁਹਾਡੇ ਕਨੀ ਕੋਈ ਦੂਜਾ ਝਾਕ ਨਹੀਂ ਸਕਦਾ ਦੇਖ ਪੁੱਤ ਮੜ ਜਾ ਨੌ ਫਸਾਉਣ ਨੂੰ ਬਿਰਲ ਚਾਹੀਦੀ ਹੈ ਹੱਥ ਤਾਂ ਲੋਕ ਆਪ ਹੀ ਫਸਾ ਲੈਂਦੇ ਨੇ ਮੇਰਾ ਪੁੱਤ ਰਲ ਕੇ ਰਿਹਾ ਕਰਦੇ ਨੇ ਸਾਡੂ ਸਾਡੂ ਤਾਂ ਸਕੇ ਭਾਈਆਂ ਵਾਂਗੂ ਹੁੰਦੇ ਨੇ ਨਾ ਤੁਸੀਂ ਨੀ ਉਰਿਆ ਮੇਰੀ ਗੱਲ ਸੁਣ ਉਰਿਆ ਨੀ ਕੁੜੀਏ ਮੈਨੂੰ ਐਂ ਦੱਸ ਸੋਨੂੰ ਮਾੜੀ ਮੋਟੀ ਅਕਲ ਨੀ ਤੁਸੀਂ ਉਰੇ ਰਲ ਕੇ ਰਹੀਆਂ ਰਲ ਕੇ ਖੇਡੀਆਂ ਹੈ ਇੱਕ ਘਰੇ ਤੇ ਹੁਣ ਤੁਸੀਂ ਸਿੰਘ ਫਸਾ ਕੇ ਰੱਖਦੇ ਹੋ ਹੁਣ ਤੁਸੀਂ 2 ਦਿਨ ਆਉਂਦੇ ਹੋ 2 ਦਿਨਾਂ ਚ ਐਂ ਹੁੰਦੇ ਹੋ ਕਿਉਂ ਮੈਨੂੰ ਤਪਾਉਂਦੇ ਹੋ ਤੁਸੀਂ ਕਦੇ ਤਾਂ ਹੱਸ ਕੇ ਦਿਖਾ ਦਿਆ ਕਰੋ ਕਦੇ ਮਾਂ ਬਣੇਗੀ ਤੂੰ ਵੀ ਬਣੇਗੀ ਇਹ ਵੀ ਬਣੂ ਦਾਦੀਆਂ ਵੀ ਬਣੋਗੀਆਂ ਨਾਨੀਆਂ ਵੀ ਬਣੋਗੀਆਂ ਤੁਸੀਂ ਕੀ ਪਰਿਵਾਰਾਂ ਨੂੰ ਜੋੜ ਕੇ ਰੱਖ ਲਓਗੀਆਂ ਜਦ ਆਪ ਚ ਭੈਣਾਂ ਨੀ ਜੁੜ ਕੇ ਰਹਿ ਸਕਦੀਆਂ ਆਪਦੇ ਪਰਿਵਾਰ ਨੂੰ ਕੀ ਜੋੜ ਲਓਗੀਆਂ ਤੁਸੀਂ ਬੇਬੇ ਗਲਤੀ ਹੋ ਗਈ ਹਾਂ ਨਹੀਂ ਅਸੀਂ ਦੋਵੇਂ ਭੈਣਾਂ ਕਦੇ ਵੀ ਲੜਦੀਆਂ ਨਾਲੇ ਬੇਬੇ ਪਤਾ ਕੀ ਗੱਲ ਹੈ ਮੈਂ ਤਾਂ ਉਹਨੂੰ ਕਦੇ ਨਾ ਆਪਦਾ ਸਾਡੂ ਸਮਝੀ ਨਹੀਂ ਮੈਂ ਤਾਂ ਭਾਈ ਸਮਝਿਆ ਬਸ ਉਹੀ ਸਾਰਾ ਦਿਨ ਮੈਨੂੰ ਆਈ ਕਹੀ ਜਾਊਗਾ ਤੇਰਾ ਖਾਨਦਾਨ ਗਰੀਬ ਤੂੰ ਗਰੀਬ ਤੂੰ ਗਰੀਬ ਇਹ ਕੋਈ ਗੱਲ ਥੋੜੀ ਬਣਦੀ ਹੈ ਫਿਰ ਦੇਖ ਪੁੱਤ ਮੇਰੀ ਗੱਲ ਸੁਣ ਅਮੀਰੀਆਂ ਗਰੀਬੀਆਂ ਤਾਂ ਸ਼ੁਰੂ ਤੇ ਚੱਲੀਆਂ ਆਈਆਂ ਨੇ ਐਂ ਨਹੀਂ ਪਤਾ ਅੱਜ ਜੋਤੇ ਹੈ ਕੱਲ ਨੂੰ ਕੀਤੇ ਪਰਮਾਤਮਾ ਨਾ ਕਰੇ ਕੋਈ ਇਹੋ ਜਿਹਾ ਟਾਈਮ ਆ ਜੇ ਤੇਰੇ ਨਾਲ ਇਹੀ ਖੜੂਗਾ ਚਾਹੇ ਵੱਡਾ ਭਾਈ ਬਣ ਕੇ ਖੜ ਜੇ ਇਹ ਛੋਟਾ ਬਣ ਕੇ ਖੜ ਜੇ ਬੇਬੇ ਬੇਬੇ ਮੇਰੀ ਗੱਲ ਸੁਣ ਐ ਪੁੱਛਣ ਵਾਲੀ ਹੈ ਗੱਲ ਇਹ ਵੀ ਜਿਹੜੇ ਆ ਅਮੀਰ ਕਹੀ ਜਾਂਦੇ ਨੇ ਵੀ ਗਰੀਬ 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 ਵੀ ਗਰੀਬੀ ਕਣਕ ਦੀ ਰੋਟੀ ਖਾਂਦੇ ਨੇ ਵੀ ਤੁਸੀਂ ਤੇ ਅਮੀਰ ਦੱਸ ਕੀ ਸੋਨੇ ਦੀ ਰੋਟੀ ਖਾਂਦੇ ਹੋ ਉਹੀ ਤਾਂ ਗੱਲ ਹੈ ਪੁੱਤ ਸਿਉਨੇ ਦਾ ਤਵਾ ਕਿਹਦੇ ਚੜਦਾ ਹਰੇਕ ਦੇ ਲੋਹੇ ਦਾ ਤਵਾ ਹੈਨਾ ਲੋਹੇ ਦਾ ਤਵਾ ਹੈ ਮਿੱਟੀ ਦੇ ਚੁੱਲ੍ਹੇ ਨੇ ਸਭ ਦੇ ਕਿਸੇ ਦੇ ਨਹੀਂ ਸਿਉਨੇ ਦਾ ਚੁੱਲ੍ਹਾ ਸਿਉਨੇ ਦਾ ਤਵਾ ਨਹੀਂ ਲੈ ਵੀ ਸਾਡੂਆ ਮੈਂ ਮਾਫੀ ਮੰਗਦਾ ਅੱਜ ਤੋਂ ਮੈਂ ਤੇਰਾ ਛੋਟਾ ਭਾਈ ਤੂੰ ਮੇਰਾ ਵੱਡਾ ਭਾਈ ਓਏ ਦੇਖ ਨਾ ਨਾ ਹੱਥ ਨਾ ਜੋੜ ਨਾ ਹੱਥ ਨਹੀਂ ਜੋੜਦੇ ਤੂੰ ਜੱਫੀ ਪਾ ਲੈ ਹੁਣ ਤਾਂ ਖੁਸ਼ ਆ ਬੇਬੇ ਖੁਸ਼ ਆ ਪੁੱਤ ਜਦੋਂ 30 ਪੁੱਤ ਰਲ ਕੇ ਰਹਿੰਦੇ ਨੇ ਨਾ ਨਾਲੇ ਮਾਂ ਪਿਓ ਦੀ 2-4 ਸਾਲ ਉਮਰ ਹੋਰ ਵੱਧ ਜਾਂਦੀ ਹੈ ਨਾਲੇ ਬਾਈ ਤੁਸੀਂ ਵੀ ਸੁਣ ਲਓ ਇਹ ਜਿਹੜੀਆਂ ਪਰਿਵਾਰਕ ਲੜਾਈਆਂ ਹੁੰਦੀਆਂ ਨੇ ਨਾ ਇਹ ਪਾਣੀ ਝੁੱਠੇ ਬੁਲਬਲੇ ਵਰਗੀਆਂ ਹੁੰਦੀਆਂ ਨੇ ਪਹਿਲਾਂ ਤਾਂ ਜਦੋਂ ਪਾਣੀ ਤੋਂ ਉੱਪਰ ਉੱਡਦਾ ਉਦੋਂ ਤਾਂ ਉਹ ਬੁਲਬਲਾ ਲੱਗਦਾ ਪਰ ਜਦੋਂ ਫੁੱਟ ਜਾਂਦਾ ਫੇਰ ਕੀ ਪਾਣੀ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਨਾਲੇ ਲਵ ਯੂ ਲਵ ਯੂ